Thank you so much, Dr. Pankaj and Dr. Tipa, for such a nice introduction. And such introduction always जो है वो प्रेशर बन जाता है आप पे कि वो ऐसा परफॉर्म करना है. तो ऑल आई वुड लाइक टू एक्सटेंड माय ग्रेटिट्यूड टू द ऑर्गेनाइजिंग कमेटी ऑफ दिस एफडीपी फॉर गिविंग मी दिस अपॉर्चुनिटी. एंड indeed it is a really a special event, special thing for me, because what I am feeling is that as if I am talking to 50 different sir, Dr. Pankaj, as you said that all participants are from this Punjabi language, so कोई ऐसा तो नहीं है जो पंजाबी नहीं समझ पाएगा या नो इस सर, लेवल नो लेकर सर, आई थिंक यू कैन स्पीक इन पंजाबी और यू कैन आई आई थिंक द पार्टिसिपेंट्स विल प्रेफर पंजाबी एंड दैट वुड बी गुड. वेर एवर द टेक्निकल टर्म्स आर रिक्वायर्ड यू कैन यूज इंग्लिश और हिंदी, दैट इज एज पर योर कन्वीनियंस सर. द डिस्क्रिशन इज ऑल योर सर. Sorry, I could not hear you properly, just my. सर द पार्टिसिपेंट्स विल प्रेफर यू टू स्पीक इन पंजाबी. Okay, all right, या no या worries. थैंक यू सो No मच. worries. So I'll speak in Punjabi only. ਇਹ ਤੇ ਮੈਂ ਇਹ ਡਿਸਕਸ ਕਰ ਰਿਹਾ ਸੀਗਾ ਕਿ ਇਹ ਜਿਹੜਾ ਇਦਾਂ ਦਾ ਇਵੈਂਟ ਹੁੰਦਾ ਹੈ ਜਿਹਦੇ ਵਿੱਚ ਟੀਚਰਸ ਵੱਖ-ਵੱਖ ਸਕੂਲ ਦੇ ਟੀਚਰਸ ਨਾਲ ਗੱਲ ਕਰ ਰਹੇ ਆ, ਤਾਂ ਇੱਕ ਸਪੈਸ਼ਲ ਇਵੈਂਟ ਬਣ ਜਾਂਦਾ ਹੈ, ਕਿਉਂਕਿ ਸਾਨੂੰ ਇਹ ਮੈਨੂੰ ਇਹ ਲੱਗ ਰਿਹਾ ਹੈ ਕਿ ਮੈਂ 50 ਸਕੂਲਸ ਦੇ ਨਾਲ ਗੱਲ ਕਰ ਰਿਹਾ ਹਾਂ, ਤੇ ਜੋ ਮੈਸੇਜ ਮੈਂ ਇਸ ਟੌਪ ਦੇ ਥਰੂ ਦੇਣਾ ਚਾਹੁੰਦਾ ਹਾਂ ਉਹ 50 ਸਕੂਲ ਤੱਕ ਪਹੁੰਚੇਗਾ. ਆਈ ਹੋਪ, ਮੈਂ ਪਹਿਲਾਂ ਹੀ ਅਸਿਊਮ ਕਰ ਰਿਹਾ ਹਾਂ ਕਿ ਇਹ ਸ਼ੇਅਰ ਕਰਨ ਯੋਗ ਮੈਸੇਜ ਹੋਏਗਾ. ਆਈ ਹੋਪ ਕਿ ਇਹ ਸ਼ੇਅਰ ਕਰਨ ਯੋਗ ਮੈਸੇਜ ਹੋਏ, ਕਿ ਤੁਹਾਨੂੰ ਇਹ ਇੰਟਰੈਕਸ਼ਨ ਜਿਹੜੀ ਹੈ ਸਭ ਦੇ ਲਈ ਫਰੂਟਫੁਲ ਸਾਬਿਤ ਹੋਏ. ओके ओके गॉट गॉट इट हरमीत कौर जी. गल करन लगे हाँ क्लासरूम मैनेजमेंट की, तो मैं पहला स्क्रीन शेयर कर दिना हाँ. स्क्रीन है वो इंग्लिश विच ही है, तो उस विच कुछ समझने विच कोई दिक्कत नहीं आनी चाहिए. आई होप माई स्क्रीन इज विजिबल. डॉक्टर यस सर, पंकज, इज इट विजिबल? यस सर, यस सर. हेलो, दिख रहा है सर हेलो स्क्रीन सर. आपके सर? कुछ थोड़ी थोड़ी देर बाद ना फ्रीज हो जाती है स्क्रीन. ओके सर इफ यू विश यू कैन सेंड ओवर योर स्लाइड टू मी. आई कैन इमीडिएटली शेयर इट टू माय टेक्निकल टीम, दे कैन रन इट फॉर यू. यू कैन जस्ट से नेक्स्ट नेक्स्ट. नो, इट्स फाइन. इट इज फाइन, बट समथिंग आई थिंक देयर इज सम इंटरनेट इशू फ्रॉम इट मे बी फ्रॉम माय साइड आल्सो. ओके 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 सर, ओके ओके सर. इज माय स्क्रीन विजिबल राइट? यस, इट्स वेरी मच विजिबल सर. ओके. थैंक यू. जिवें आप सब नूं पहलां भी शेयर किया गया है कि ये जिहड़ा टॉपिक है क्लासरूम मैनेजमेंट दे नाल रिलेटेड होएगा, ते क्लासरूम मैनेजमेंट जिहड़ा टॉपिक है थीम बहुत वड्डा थीम है ना. असीं एक एक घंटे सवा घंटे दे विच सारियां गल्लां नूं कवर नहीं कर पावांगे. इस आस्पेक्ट नूं ध्यान च रखदे हुए क्लासरूम मैनेजमेंट दे एक स्पैशल थीम नूं केंद्र बनाया गया है, वो है साइकोलॉजिकल प्रोस्पेक्टिव राइट. वो मैं दसना है कि वो साइकोलॉजिकल प्रोस्पेक्टिव क्यों और किदां की उहदे विच असीं डिस्कस करांगे. जो भी कंटेंट है इस टॉप का उसनूं मैं इस लाइन ऑफ थॉट दे नाल सिंक कीता है. तो क्लासरूम मैनेजमेंट साडा मेन थीम है. क्लासरूम मैनेजमेंट ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਉਹ ਸ਼ਾਮਿਲ ਹੁੰਦੀਆਂ ਹਨ. ਜਿਵੇਂ ਕਿ ਜੇ ਮੈਂ ਹੁਣ ਤੁਹਾਨੂੰ ਪੁੱਛਾਂ ਕਿ ਕਲਾਸਰੂਮ ਮੈਨੇਜਮੈਂਟ ਤੋਂ ਤੁਸੀਂ ਕੀ ਸਮਝਦੇ ਹੋ, ਹੈ ਨਾ, ਤਾਂ ਬਹੁਤ ਸਾਰੀਆਂ ਚੀਜ਼ਾਂ ਦਿਮਾਗ ਵਿੱਚ ਆਉਂਦੀਆਂ ਹੈ. ਤੇ ਜੇ ਸਭ ਤੋਂ ਜ਼ਿਆਦਾ ਸਾਨੂੰ ਸਾਰੇ ਦਿਮਾਗ ਵਿੱਚ ਆਉਂਦੀ ਹੈ ਉਹ ਹੁੰਦੀ ਹੈ ਡਿਸਿਪਲਿਨ.
कि डिसिप्लिन किदा मेंटेन करना है, इतना करना है। बट मैं इतने एक कहना चाहूंगा कि क्लासरूम मैनेजमेंट सिर्फ डिसिप्लिन नहीं है, है ना, आप सब जानते ही होंगे, ये सिर्फ डिसिप्लिन नहीं है। डिसिप्लिन एक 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 मीडियम हो सकता है, बट गोल जो है क्लासरूम मैनेजमेंट का वो कुछ होर है, राइट। तो बहुत सारी क्लासरूम मैनेजमेंट के बीच करने वाली, बट उन्होंने विचों एक गल पे असी जो फोकस करांगे वो होएगा इफेक्टिव लर्निंग कंडीशंस, राइट। हुन इफेक्टिव लर्निंग कंडीशन भी कोई एक चीज नहीं है, वो विच भी बहुत सारिया चीजा मिल के कंडीशंस नूं बनाउंदियां हन, इफेक्टिव लर्निंग कंडीशंस नूं बनाउंदियां हन, राइट। जिवें कि तुहाडा टीचिंग मैथड की है, जिवें कि टीचर और स्टूडेंट का रिलेशन की है, आप सब इन्हां चीजां बारे जानते हो। इन्हां दे विचों एक चीज जिहड़ी आपां गल करांगे इत्थे इस टॉप दे विच, उह है मोटिवेशन। मोटिवेशन दे रोल तो कोई भी ना वाकिफ नहीं होएगा, है ना। मोटिवेशन सानूं पता है कि मोटिवेशन दी इंपोर्टेंस किन्नी हुंदी है। हुण मोटिवेशन दे विच भी बहुत सारियां चीजां, बहुत सारे फैक्टर हैं जिहड़े उहनां नूं डिटरमिन करते हैं। उहनां दे विचों एक चीज जिस बारे असीं गल करांगे वो है साडी साउंड मैंटल, साडी वैलबींग, आई मीन स्टूडेंट दी वैलबींग, स्टूडेंट दी मैंटल हैल्थ। हुण मैंटल हैल्थ दे विच की कीता जा सकदा है तां कि मोटिवेशन वधाई जा सके। मोटिवेशन वधेगी तां इफेक्टिव लर्निंग कंडीशन इंप्रूव होणगियां, जो कि क्लासरूम मैनेजमेंट दे विच फैसिलिटेट करनगियां। वैलबींग अते मैंटल हैल्थ, साउंड मैंटल हैल्थ दे विच एक खास टॉपिक जिहड़ा मैं लास्ट दे विच डिस्कस करांगा, वो एक परमा मॉडल है साइकोलॉजी दे विच, के जो कि पॉजिटिव साइकोलॉजी दा पार्ट है। आई होप साइकोलॉजी बारे तुसी सारे ने पढ़िया होएगा, तुहाडे जिहड़े टीचर ट्रेनिंग कोर्सेज हुंदे आ उहदे विच एजुकेशनल साइकोलॉजी पढ़ाई जाती है। तो मैं ये अज्यूम करके चल रहा हाँ कि साइकोलॉजी की करदी, साइकोलॉजिस्ट की काम कर रहे हैं, उन्हां दा विशा की है, ये सब बारे आप जाणू होंगे। सो ये मेरा एक लाइन ऑफ थॉट है कि ये चीज़ों पर असी गल करनी है, ठीक है। एक ऑर्गनाइजेशन मैं इदा की बनाई है कि आप इन टॉपिक्स से गल करा। आई होप जो स्ट्रक्चर है टॉक का वो आप जी ने क्लीयर हो गया है, राइट। सो सारा कुछ जो जो असी करने वाले हाँ और जो जो नहीं भी करने वाले वो मैं इस टॉक विच इस स्लाइड विच पेश करने की कोशिश की है। गल करते हैं क्लासरूम मैनेजमेंट की। जिवें मैं पहला आप जी ने दसिया कि क्लासरूम मैनेजमेंट जो है वह डिसिप्लिन का सिनोनिम्स मनिया जाता है। मतलब जो किसी को पूछो तो क्लासरूम मैनेजमेंट की है तो वह कहते हैं कि डिसिप्लिन जिहड़ा है वह कैसे मेनटेन रखना है, वह मेन पार्ट है। होर भी गल्लां सामने आउंदी हैं, बट मोस्ट ऑफ द टीचर्स व्हेन आई आस्क देम व्हाट इज क्लासरूम मैनेजमेंट दे से ओके इट्स अबाउट डिसिप्लिन, राइट। डिसिप्लिन एजुए कि मैं पहला दसिया एक मीडियम हो सकता है, एक कॉम्पोनेंट हो सकता है क्लासरूम मैनेजमेंट का, बट एक गोल नहीं है, गोल कुछ होर है। बाकी जिहड़ियां चीज़ां क्लासरूम मैनेजमेंट दे विच आउंदियां हन वो तुसी ऑलरेडी मेरे तो शायद बहुत चंगी तरह वध मेरे तो वध चंगी तरह तुसी जानते होवोगे, है ना। टाइम मैनेजमेंट किवें है क्लासरूम मैनेजमेंट दे विच, सिटिंग अरेजमेंट किदां होना चाहिए आ ताकि लर्निंग फैसिलिटेट हो सके, है ना। डिस्ट्रप्टिव बिहेवियर मैनेजमेंट किवें है, कुछ बच्चे जिहड़े डीवीएट नॉर्म्स तो हट के बिहेव करते हैं, टीचर ट्रेनिंग का पार्ट हुंदा है, ते तुसी सारा कुछ चंगी तरह जानते होंगे। सो ए वाली सारिया चीजा डिस्ट्रप्टिव बिहेवियर मैनेजमेंट, इंटरप्शन, टीचिंग स्टाइल, ए अज का विशा नहीं है। अज के विषय के लिए मैं कि इसनों लैके चल रहा हाँ, मेरी डेफिनेशन की है क्लासरूम मैनेजमेंट की, जिसनों मैं फोकस बनाया है वह है कि क्लासरूम मैनेजमेंट इज अबाउट टर्निंग द क्लासरूम्स इनटू प्लेसेस where learning and teaching can take place in the best possible manner, right? So classroom management mere liye hai ke assi sab ne milke students de layi ek ehja environment create karna hai jithe learning vi vadhiya tarike naal ho sake te teaching vi vadhiya tarike naal ho sake, right? Both teaching vadhiya hovegi tan obviously learning hi hovegi, learning jada hai oh sada ultimate goal hai jive ke aap sab jante ho, hai na. Tusi dekho ke जो भी एफर्ट्स किए जा रहे हैं, ये FDPs करवाइया जा रही हैं, है ना, बाकी जिन्हें भी एजुकेशन डिपार्टमेंट जिहड़ा है वह लगा हुआ है, साडा अल्टीमेट गोल, साडा एम जिहड़ा है वह लर्निंग नूं ही फैसिलिटेट करना है,
ਨਾ ਬਟ ਸਮ ਟਾਈਮ ਕੁਛ ਕੁਛ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕੁਛ ਇਸ ਤਰ੍ਹਾਂ ਦੇ ਸਟਰਕਚਰ ਬਣਦੇ ਨੇ ਕਿ ਸਾਨੂੰ ਉਹਨਾਂ ਤੇ ਜ਼ਿਆਦਾ ਫੋਕਸ ਕਰਨਾ ਪੈਂਦਾ ਹੈ, ਜਿਹਦੇ ਕਰਕੇ ਲਰਨਿੰਗ ਜਿਹੜੀ ਹੈ ਉਹ ਕੰਪਰੋਮਾਈਜ਼ ਹੋ ਰਹੀ ਹੈ। ਆਪ ਸਭ ਦਾ ਫਸਟ ਹੈਂਡ ਐਕਸਪੀਰੀਅੰਸ ਆਪ ਜੀ ਨੂੰ ਹੋਵੇਗਾ। ਬਟ ਮੇਰਾ ਇੱਥੇ ਹੁਣ ਫਸਟ ਥਿੰਗ ਜਿਹੜੀ ਅਸੀਂ ਮਾਈਂਡ ਦੇ ਵਿੱਚ ਰੱਖਣੀ ਹੈ ਇਸ ਟਾਕ ਨੂੰ ਸੁਣਨ ਤੋਂ ਪਹਿਲਾਂ ਕਿ ਲਰਨਿੰਗ ਨੂੰ ਫੈਸਿਲਿਟੇਟ ਕਿੱਦਾਂ ਕਰਨਾ ਹੈ, ਰਾਈਟ? ਸੋ ਇੱਕ ਤਾਂ ਇਸ ਐਜੂਕੇਸ਼ਨ ਦੇ ਗੋਲ ਨੂੰ ਪੱਖ ਵਿੱਚ ਧਿਆਨ ਵਿੱਚ ਰੱਖ ਕੇ ਕਿ ਐਜੂਕੇਸ਼ਨ ਦਾ ਗੋਲ ਜਿਹੜਾ ਹੈ ਉਹ ਲਰਨਿੰਗ ਨੂੰ ਫੈਸਿਲਿਟੇਟ ਕਰਨਾ ਹੈ। ਦੂਸਰੇ ਪਾਸੋਂ ਅਸੀਂ ਇਹ ਵੀ ਦੇਖਣਾ ਹੈ ਕਿ ਇਹ ਲਰਨਿੰਗ ਸਿਰਫ ਐਜੂਕੇਸ਼ਨ ਦਾ ਗੋਲ ਸਿਰਫ ਉਸ ਸਿਸਟਮ ਨੂੰ ਨੂੰ ਪ੍ਰਮੋਟ ਕਰਨ ਦੇ ਲਈ ਲਈ ਨਹੀਂ ਹੈ। ਲਰਨਿੰਗ ਜੋ ਹੈ ਉਹ ਉਸ ਇੱਕ ਇਨਸਾਨ ਨੂੰ, ਇੱਕ ਵਿਦਿਆਰਥੀ ਨੂੰ ਫੁੱਲੀ ਫੰਕਸ਼ਨਲ ਇੰਡੀਵਿਜੁਅਲ ਬਣਾਉਣ ਦੇ ਵਿੱਚ ਨੂੰ ਫੈਸਿਲਿਟੇਟ ਕਰਦੀ ਹੈ, ਰਾਈਟ? ਸੋ ਜਦੋਂ ਅਸੀਂ ਲਰਨਿੰਗ ਦੀ ਗੱਲ ਕਰ ਰਹੇ ਹਾਂ ਤਾਂ ਮੈਂ ਇਹ ਗੱਲ ਕਰ ਰਿਹਾ ਕਿ ਲਰਨਿੰਗ ਮੀਨਸ ਵਿਲ ਹੈਲਪ ਦੋਜ਼ ਪਰਸਨਸ ਟੂ ਬੀ ਫੁੱਲੀ ਫੰਕਸ਼ਨਲ। ਫੁੱਲੀ ਫੰਕਸ਼ਨਲ ਮੀਨਸ ਜੋ ਵੀ ਟੈਲੈਂਟ, ਜੋ ਵੀ ਕਪੈਸਿਟੀਜ਼, ਜੋ ਵੀ ਐਬਿਲਿਟੀਜ਼ ਮੈਂ ਲੈ ਕੇ ਆਇਆ ਹਾਂ ਜਾਂ ਮੈਂ ਸਿੱਖੀਆਂ ਹਨ, ਉਹਨਾਂ ਨੂੰ ਮੈਂ ਪੂਰੀ ਤਰ੍ਹਾਂ ਐਕਸਪਲੋਇਟ ਕਰ ਸਕਾਂ। ਐਕਸਪਲੋਇਟ ਮੈਂ ਨੈਗੇਟਿਵ ਵਰਡ ਯੂਜ਼ ਕਰ ਰਿਹਾ ਹਾਂ, ਬਟ ਐਬਿਲਿਟੀਜ਼ ਨੂੰ ਜਿੰਨਾ ਐਕਸਪਲੋਇਟ ਕਰੂੰਗੇ ਉਨਾ ਉਹ ਬਾਹਰ ਹੋਰ ਨਿਕਲ ਕੇ ਆਉਂ, ਹੈ ਨਾ? ਫੁੱਲੀ ਫੰਕਸ਼ਨਲ ਇੰਡੀਵਿਜੁਅਲ ਦਾ ਇਹ ਮੀਨਿੰਗ ਹੈ ਨਾ। ਇਹ ਫੁੱਲੀ ਫੰਕਸ਼ਨਲ ਨੂੰ ਆਪਾਂ ਇੱਕ ਸੈਲਫ ਐਕਚੁਅਲਾਈਜ਼ਡ ਵੀ ਕਹਿ ਦਿੰਦੇ ਹਾਂ। ਮੈਸਲੋ ਦਾ ਤੁਸੀਂ ਪੜਿਆ ਹੋਏਗਾ, ਉਹਦੇ ਵਿੱਚ ਸੈਲਫ ਐਕਚੁਅਲਾਈਜ਼ਡ ਕਿ ਮੈਂ ਜੋ ਵੀ ਹਾਂ ਮੈਂ ਉਹ ਸਭ ਕੁਝ ਕਰ ਰਿਹਾ ਹਾਂ ਜਿਸ ਜੋ ਮੈਂ ਕਰ ਸਕਦਾ ਹਾਂ, ਹੈ ਨਾ? ਤੇ ਇਹ ਹੁਣ ਇਹਦਾ ਲੈਫਟ ਪਾਰਟ ਆਫ ਦਾ ਜਿਹੜਾ ਸਲਾਈਡ ਹੈ ਇਹ ਸਿਰਫ ਇਹ ਮੈਸੇਜ ਦੇ ਰਹੀ ਹੈ ਕਿ ਕਲਾਸਰੂਮ ਮੈਨੇਜਮੈਂਟ ਦਾ ਮੀਨਿੰਗ ਹੈ ਕਿ ਆਪਾਂ ਲਰਨਿੰਗ ਨੂੰ ਕਿਸ ਤਰ੍ਹਾਂ ਫੈਸਿਲਿਟੇਟ ਕਰਨਾ ਹੈ। ਰਾਈਟ ਸਾਈਡ ਤੇ ਜੋ ਅੱਜ ਦਾ ਟੌਪਿਕ ਹੈ ਉਹਦੇ ਬਾਰੇ ਗੱਲ ਹੈ ਕਿ ਲਰਨਿੰਗ ਨੂੰ ਅਸੀਂ ਹੁਣ ਇਹ ਦੇਖਿਆ ਕਿ ਲਰਨਿੰਗ ਨੂੰ ਫੈਸਿਲਿਟੇਟ ਕਰਨਾ ਹੈ। ਲਰਨਿੰਗ ਨੂੰ ਫੈਸਿਲਿਟੇਟ ਕਰਨ ਦੇ ਬਹੁਤ ਸਾਰੇ ਤਰੀਕੇ ਹਨ, ਸਾਰਿਆਂ ਨੂੰ ਡਿਸਕਸ ਨਹੀਂ ਕੀਤਾ ਜਾ ਸਕਦਾ। ਦੋ ਜਿਹੜੇ ਫੈਕਟਰ ਹੈ, ਇੰਪੋਰਟੈਂਟ ਫੈਕਟਰ ਹੈ ਜਿਹੜੇ ਲਰਨਿੰਗ ਨੂੰ ਫੈਸਿਲਿਟੇਟ ਕਰਦੇ ਹਨ, ਉਹਨਾਂ ਬਾਰੇ ਅਸੀਂ ਗੱਲ ਕਰਾਂਗੇ। ਫਸਟ ਹੈ ਮੋਟੀਵੇਸ਼ਨ, ਦੂਸਰਾ ਹੈ ਵੈਲਬੀਂਗ। ਮੈਂ ਦੋਨੋਂ ਟਰਮਸ ਨੂੰ ਚੰਗੀ ਤਰ੍ਹਾਂ ਡਿਫਾਈਨ ਕਰਾਂਗਾ, ਠੀਕ ਹੈ? ਫਿਰ ਇਹਨਾਂ ਨੂੰ ਪ੍ਰਮੋਟ ਕਰਨ ਦੇ ਲਈ ਕੀ ਕੀਤਾ ਜਾ ਸਕਦਾ ਹੈ ਉਹ ਵੀ ਇਸ ਟੌਪਿਕ ਦਾ, ਉਹ ਵੀ ਇਸ ਟੌਪਿਕ ਦਾ ਵਿਸ਼ਾ ਰਹੇਗਾ। ਫਸਟ ਹੈ ਮੋਟੀਵੇਸ਼ਨ, ਤੇ ਮੋਟੀਵੇਸ਼ਨ ਦਾ ਰੋਲ ਕੁਛ ਵੀ ਅਸੀਂ ਇਗਨੋਰ ਨਹੀਂ ਕੀਤਾ ਜਾ ਸਕਦਾ, ਹੈ ਨਾ? ਅਸੀਂ ਅਨਕੁਐਸਚਨੇਬਲ ਹੈ ਮੋਟੀਵੇਸ਼ਨ। ਜਦ ਤੱਕ ਮੋਟੀਵੇਸ਼ਨ ਨਹੀਂ ਹੈ ਕਿਸੇ ਚੀਜ਼ ਨੂੰ ਕਰਨ ਦੀ, ਤੁਸੀਂ ਜਿੰਨਾ ਮਰਜ਼ੀ ਬੈਟਰ ਟੀਚਰ, ਇੱਕ ਬੈਸਟ ਮੈਥਡ ਆਪਣਾ ਯੂਜ਼ ਕਰ ਲਏ, ਸਟੂਡੈਂਟ ਸਕੂਲ ਇੱਕ ਵਧੀਆ ਇਨਵਾਇਰਮੈਂਟ ਕ੍ਰੀਏਟ ਕਰਦੇ, ਜਦ ਤੱਕ ਬੱਚਾ ਮੋਟੀਵੇਟ ਨਹੀਂ ਹੋ ਰਿਹਾ ਹੈ ਉਦੋਂ ਤੱਕ ਲਰਨਿੰਗ ਜਿਹੜੀ ਹੈ ਉਹ ਪੋਸੀਬਲ ਹੀ ਨਹੀਂ ਹੈ। ਸੈਕਿੰਡ ਜਿਹੜੀ ਚੀਜ਼ ਹੈ ਜਿਹੜੀ ਨਹੀਂ ਹੈ ਉਹ ਹੈ ਸਾਊਂਡ ਮੈਂਟਲ ਹੈਲਥ, ਜਿਹੜਾ ਕਿ ਸ਼ਾਇਦ ਕੁਛ ਹੋ ਸਕਦਾ ਹੈ ਕਿ ਕੁਛ ਨਵਾਂ, ਇੱਕ ਨਵਾਂ ਵਿਸ਼ਾ ਹੋਏ, ਬਟ ਆਪਾਂ ਜਾਣਦੇ ਸਾਰੇ ਹਾਂ, ਡਿਸਕਸ ਕੱਟ ਕਰਦੇ ਹਾਂ, ਹੈ ਨਾ? ਸਾਊਂਡ ਮੈਂਟਲ ਹੈਲਥ ਫੈਸਿਲਿਟੇਟ ਲਰਨਿੰਗ ਅਦਰ ਥਿੰਗਸ ਬੀਇੰਗ ਇਕੁਅਲ। ਜੇ ਸਭ ਕੁਛ ਬਰਾਬਰ ਹੋਏ, ਦੋ ਬੱਚੇ ਹੈ ਜਾਂ ਘੱਟ ਇੰਟੈਲੀਜੈਂਟ ਹੈ, ਦੋਨੋਂ ਇੱਕੋ ਜਿਹੇ ਹੈ, ਇੱਕ ਦੀ ਸਾਊਂਡ ਮੈਂਟਲ ਹੈਲਥ ਜੇ ਬੈਟਰ ਹੈ ਤਾਂ ਡੈਫੀਨੇਟਲੀ ਉਹ ਪਰਫੋਰਮ ਬੈਟਰ ਕਰੂਗਾ, ਹੈ ਨਾ? ਓਬਵੀਅਸ ਜੀ ਗੱਲ ਹੈ। ਤੇ ਅਸੀਂ ਇਹ ਰਿਅਲਾਈਜ਼ ਕਰਕੇ ਚੱਲਦੇ ਹਾਂ, ਇਹ ਸਾਡਾ ਹਾਈਪੋਥੀਸਿਸ ਹੈ ਕਿ ਜੇ ਸਾਊਂਡ ਮੈਂਟਲ ਹੈਲਥ, ਜੇ ਅਸੀਂ ਮੈਂਟਲ ਹੈਲਥ ਜਿਹੜੇ ਬੱਚਿਆਂ ਦੀ ਮੈਂਟਲ ਹੈਲਥ ਹੈ ਉਹਨਾਂ ਨੂੰ ਅਸੀਂ ਫੈਸਿਲਿਟੇਟ ਕਰ ਸਕੀਏ ਥਰੂ ਕਲਾਸਰੂਮ ਟੀਚਿੰਗ, ਤੇ ਡਿਸਿਪਲਿਨ ਕਰਨ ਦੀ ਵੀ ਲੋੜ ਜਿਹੜੀ ਹੈ ਉਹ ਘੱਟ ਜਾਏਗੀ। ਜਿਹੜਾ ਟਿਪੀਕਲ ਡਿਸਿਪਲਿਨ ਵਰਡ ਆਪਾਂ ਯੂਜ਼ ਕਰਦੇ ਹਾਂ, ਹੈ ਨਾ, ਜੋ ਟ੍ਰੈਡੀਸ਼ਨਲ ਮੇਜ਼ਰ ਦੇ ਥਰੂ ਅਸੀਂ ਡਿਸਿਪਲਿਨ ਆਪਾਂ ਕਰ ਰਹੇ ਸੀਗੇ, ਉਹਦੀ ਲੋੜ ਘੱਟ ਜਾਏਗੀ ਜੇ ਬੱਚਾ ਦੀ ਮੈਂਟਲ ਹੈਲਥ ਸਾਊਂਡ ਹੈ। ਹੁਣ ਮੈਂਟਲ ਹੈਲਥ ਬਾਰੇ ਵੀ ਬਹੁਤ ਸਾਰੀਆਂ ਮਿਸਕਨਸੈਪਸ਼ਨਸ ਹੈ, ਉਹ ਆਪਾਂ ਦੇਖਾਂਗੇ ਕਿ ਮੈਂਟਲ ਹੈਲਥ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਤੁਸੀਂ ਜਿਹੜੇ ਡਿਸਆਰਡਰ ਹੈ ਉਹਨਾਂ ਦਾ। ਦੋ ਫੈਕਟਰਸ ਤੇ ਆਪਾਂ ਗੱਲ ਕਰਨੀ ਹੈ, ਤੇ ਕੁਐਸਚਨ ਜਿਹੜਾ ਸਾਈਕੋਲੋਜਿਸਟ ਜਿਹੜੇ ਅਸੀਂ ਪੁੱਛ ਰਹੇ ਹਾਂ, ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਈਕੋਲੋਜਿਸਟ ਦੀ ਅਪਰੋਚ, ਦੀ ਐਕਸੈਪਟੈਂਸ ਅੱਜ ਦੇ ਟਾਈਮ ਦੇ ਵਿੱਚ, ਤੁਸੀਂ ਤੁਹਾਨੂੰ ਪਤਾ ਹੈ ਕਿ ਸਾਈਕੋਲੋਜਿਸਟ ਨੂੰ ਦੇ ਕੋਲ ਜਾਣਾ ਨਾ, ਮੈਂਟਲ ਹੈਲਥ ਇਸ਼ੂ ਬਾਰੇ ਗੱਲ ਕਰਨੀ, ਉਹ ਹਲੇ ਵੀ ਇੰਡੀਆ ਦੇ ਵਿੱਚ ਇੱਕ ਸਟਿਗਮਾ ਮੰਨਿਆ ਜਾਂਦਾ ਹੈ। ਜੇ ਜੇ ਅਸੀਂ ਕਿਸੇ ਨੂੰ ਕਹੀਏ ਕਿ ਇਹ ਸਾਈਕੈਟ੍ਰਿਸਟ ਕੋਲ ਜਾ ਰਿਹਾ ਹੈ ਜਾਂ ਸਾਈਕੋਲੋਜਿਸਟ ਕੋਲ ਜਾ ਰਿਹਾ ਹੈ, ਤਾਂ ਉਹ ਸਮਝਦੇ ਕਿ ਇਹਨੂੰ ਕੋਈ ਕੋਈ ਦਿਮਾਗੀ ਪਰੇਸ਼ਾਨੀ ਹੈ, ਕੋਈ ਕੋਈ ਇਹ ਹੋ ਸਕਦਾ ਹੈ ਕਿ ਇਹ ਐਬਨੋਰਮਲ ਬੰਦਾ ਹੋਏ ਤਾਂ ਜਾ ਰਿਹਾ। ਇਹ ਸਟਿਗਮਾ ਦੂਰ ਕਰਨਾ ਬਣਦਾ ਆ, ਉਹ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਲੋਕਾਂ ਨੂੰ ਅਵੇਅਰ ਕੀਤਾ ਜਾਏ ਕਿ
ਜਿਵੇਂ ਤੁਹਾਡੀ ਫਿਜ਼ੀਕਲ ਹੈਲਥ ਹੈ ਉਦਾਂ ਹੀ ਮੈਂਟਲ ਹੈਲਥ ਵੀ ਜ਼ਰੂਰੀ ਹੈ। ਜਿਵੇਂ ਤੁਹਾਡਾ ਸਿਰ ਦੁੱਖ ਹੈਲਥ ਦੇ ਵਿੱਚ ਵੀ ਕੁਛ ਨਾ ਕੁਛ ਟੈਂਪਰੇਰੀ ਪ੍ਰੋਬਲਮਸ ਆ ਜਾਂਦੀਆਂ ਹਨ, ਜਿਹਦਾ ਜਿਨ੍ਹਾਂ ਦਾ ਟ੍ਰੀਟਮੈਂਟ ਸੰਭਵ ਵੀ ਹੈ ਤੇ ਅਸਾਂ ਨੂੰ ਸੀਕ ਵੀ ਕਰਨਾ ਹੈ। ਪ੍ਰੋਬਲਮ ਇੱਥੇ ਹੁੰਦੀ ਹੈ ਕਿ ਅਸੀਂ ਸਾਈਕੋਲੋਜਿਸਟ ਕੋਲ ਜਾਂ ਕੁਐਸਚਨ ਜਿਹੜਾ ਮੈਂ ਗੱਲ ਕਰ ਰਿਹਾ ਸੀਗਾ ਉਹ ਇਹ ਹੈ ਕਿ ਜਿਹੜੇ ਟੀਚਰਸ ਨੇ ਉਹ ਸਭ ਤੋਂ ਵੱਧ ਸਟੂਡੈਂਟਸ ਦੇ ਕਲੋਜ਼ ਹੁੰਦੇ ਹਨ, ਕਿ ਟੀਚਰ ਕਿਸ ਤਰ੍ਹਾਂ ਕੰਟਰੀਬਿਊਟ ਕਰ ਸਕਦੇ ਹਨ ਤਾਂ ਕਿ ਉਸ ਕਲਾਸ ਦੇ ਜਿਹੜੇ ਸਟੂਡੈਂਟ ਹੈ ਉਹਨਾਂ ਦੀ ਮੈਂਟਲ ਹੈਲਥ ਬਾਰੇ ਉਹ ਕੁਛ ਕੁਛ ਉਹ ਦੇਖ ਪਾਉਣ। ਇੱਥੇ ਮੈਂ ਇਹ ਦੱਸਦਾ ਕਿ ਜਦੋਂ ਮੈਂ ਕਹਿ ਰਿਹਾ ਕਿ ਟੀਚਰ ਸਟੂਡੈਂਟ ਦੀ ਮੈਂਟਲ ਹੈਲਥ ਬਾਰੇ ਦੇਖ ਲਏ ਤਾਂ ਉਹਨਾਂ ਦੇ ਅਸੀਂ ਮੈਂਟਲ ਡਿਸਆਰਡਰ ਬਾਰੇ ਗੱਲ ਨਹੀਂ ਕਰਨੀ, ਰਾਈਟ? ਉਹ ਮੈਂਟਲ ਡਿਸਆਰਡਰ ਜਾਂ ਬਿਹੇਵੀਅਰਲ ਡਿਸਆਰਡਰ ਬਾਰੇ ਗੱਲ ਨਹੀਂ ਕਰਨੀ, ਉਹਦੇ ਬਾਰੇ ਇੱਕ ਸਪੈਸ਼ਲਾਈਜ਼ਡ ਟ੍ਰੇਨਿੰਗ ਹੈ ਉਹਦੇ ਰਿਲੇਟਡ। ਅਸੀਂ ਗੱਲ ਕਰਨੀ ਹੈ ਪੋਜ਼ਿਟਿਵ ਸਾਈਕੋਲੋਜੀ। ਅੱਜ ਦੇ ਟਾਈਮ ਦੇ ਵਿੱਚ ਜੋ ਸਾਈਕੋਲੋਜਿਸਟ ਜੋ ਕਰਨਾ ਚਾਹ ਕੁਛ ਸਲਾਈਡਸ ਦੇ ਵਿੱਚ ਉਹ ਇਹ ਨਹੀਂ ਚਾਹੁੰਦੇ ਕਿ ਬੱਚੇ ਨੂੰ ਤੁਸੀਂ ਨੈਗੇਟਿਵ ਤੋਂ ਉਠਾ ਕੇ ਨਿਊਟਰਲ ਤੱਕ ਲੈ ਆਓ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਨਿਊਟਰਲ ਵੀ ਹੈ ਉਹਨਾਂ ਨੂੰ ਵੀ ਕਿੱਦਾਂ ਆਪਾਂ ਪੋਜ਼ਿਟਿਵ ਵੱਲ ਲੈ ਕੇ ਜਾਣਾ ਹੈ, ਡਿਵੈਲਪ ਕਰਨੀ ਹੈ ਬੱਚੇ ਦੀ, ਹੈ ਨਾ? ਨਾ ਕਿ ਉਹਨਾਂ ਨੂੰ ਉਹਨੀ ਵੀਕਨੈਸ ਨੂੰ ਰਿਮੂਵ ਕਰਨਾ ਗੋਲ ਨਹੀਂ ਹੈ। ਵੀਕਨੈਸ ਨੂੰ ਰਿਮੂਵ ਕਰਨਾ ਇਜ਼ ਨੋਟ ਦਾ ਓਨਲੀ ਗੋਲ, ਬਟ ਨੋਰਮਲ ਵੀਕਨੈਸ ਨਹੀਂ ਵੀ ਹੈ ਉਹਨਾਂ ਨੂੰ ਵੀ ਅਸੀਂ ਪ੍ਰਮੋਟ ਕਰਨਾ ਹੈ। ਇਹ ਹੈਲਥ ਦੀ ਵੀ ਇਹੀ ਡੈਫੀਨੇਸ਼ਨ ਹੈ ਜੋ WHO ਕਹਿੰਦਾ ਹੈ। ਹੁਣ ਕੁਐਸਚਨ ਇਹ ਹੈ ਕਿ ਕਿ ਕਿਆ ਟੀਚਰਸ ਕੰਟਰੀਬਿਊਟ ਹੈਲਥ ਜਿਹੜੀ ਹੈ ਉਹ ਮੇਨਟੇਨ ਰਹੇ ਜਾਂ ਆਪਾਂ ਉਹਨੂੰ ਪ੍ਰਮੋਟ ਕਰ ਸਕੀਏ, ਹੈ ਨਾ? ਤੋ ਤੇ ਜਿਹੜੀ ਇਹ ਨਵਾਂ ਟੈਸਟਿੰਗ ਚੱਲ ਰਹੀ ਹੈ ਉਹ ਇਹ ਹੈ ਕਿ ਪੋਜ਼ਿਟਿਵ ਸਾਈਕੋਲੋਜੀ ਨੂੰ ਸਕੂਲ ਦੇ ਵਿੱਚ ਕਿਵੇਂ ਇੰਪਲੀਮੈਂਟ ਕੀਤਾ ਜਾਏ, ਤੇ ਤੁਹਾਡਾ ਬਹੁਤ ਸਿਗਨੀਫੀਕੈਂਟ ਰੋਲ ਹੋ ਸਕਦਾ ਹੈ ਇਸ ਇਸ ਪਹਿਲ ਦੇ ਵਿੱਚ ਕਿ ਬੱਚਿਆਂ ਦੇ ਵਿੱਚ ਪੋਜ਼ਿਟਿਵ ਚੀਜ਼ਾਂ ਕਿਵੇਂ ਕਿਵੇਂ ਇਨਕਲਕੇਟ ਕੀਤੀਆਂ ਜਾਣ, ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਕੁਝ ਪੋਜ਼ਿਟਿਵ ਚੀਜ਼ਾਂ ਪਾਈਆਂ ਜਾਣ, ਹੈ ਨਾ? ਤੇ ਜਿਵੇਂ ਮੈਂ ਦੱਸਿਆ ਕਿ ਇਹ ਇਟ ਡਜ਼ ਨੋਟ ਇਨਕਲੂਡ ਟੇਕਿੰਗ ਕੇਅਰ ਆਫ ਮੈਂਟਲ, ਉਹ ਨਹੀਂ ਕਰਨਾ ਹੈ। ਉਹਦੇ ਲਈ ਸਪੈਸ਼ਲਾਈਜ਼ਡ ਟ੍ਰੇਨਿੰਗ ਹੈ, ਉਹ ਦੇਖਣਗੇ। ਤੁਹਾਡਾ ਕੰਮ ਇਹ ਹੋ ਸਕਦਾ ਹੈ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਕੋਈ ਬੱਚਾ ਮੈਂਟਲ ਹੈਲਥ ਬਾਰੇ ਉਹਨੂੰ ਸਕੂਲ ਕਾਉਂਸਲਰ ਕੋਲ ਜਾਂ ਅੱਗੇ ਫਰਦਰ ਕਿਸੇ ਹੋਰ ਕੋਲ ਰੈਫਰ ਕਰ ਸਕਦੇ ਹੋ, ਲੇਕਿਨ ਮੈਂ ਜੋ ਗੱਲ ਕਰ ਰਿਹਾ ਸੀ ਨੋਰਮਲ ਗੱਲ ਕਰ ਰਹੇ ਹਾਂ ਇੱਕ ਮਾਸ ਜਿਹੜੇ ਤੁਹਾਡੇ 30 ਸਟੂਡੈਂਟ ਹੈ ਤੁਹਾਡੀ ਕਲਾਸ ਵਿੱਚ, ਉਹਨਾਂ 30 ਚੋਂ 30 ਦੀ ਗੱਲ ਕਰ ਰਿਹਾ ਹਾਂ, ਰਾਈਟ? ਅੱਜ ਦੇਖਾਂਗੇ ਕਿ ਕੀ ਆਪਾਂ ਕਰ ਸਕਦੇ ਹਾਂ। ਸੋ ਨੈਕਸਟ ਸਲਾਈਡ ਇਹ ਮੈਂ ਸ਼ੋਅ ਕਰ ਰਿਹਾ, ਇਹ ਮੈਂ ਤਾਂ ਕਹਿ ਰਿਹਾ ਕਈ ਵਾਰੀ ਸਲਾਈਡ ਨੈਕਸਟ ਮੂਵ ਹੁੰਦੀ ਨਹੀਂ ਹੈ, ਤਾਂ ਆਪਾਂ ਹੁਣ ਨੈਕਸਟ ਸਲਾਈਡ ਤੇ ਆ ਗਏ ਹਾਂ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਹਿਲਾਂ ਮੈਂ ਗੱਲ ਕਰ ਰਿਹਾ ਕਿ ਇਫੈਕਟਿਵ ਲਰਨਿੰਗ ਤੇ ਪਰਫੋਰਮੈਂਸ ਜਿਹੜਾ ਕਿ ਸਾਡਾ ਗੋਲ, ਹੈ ਨਾ? ਫਿਰ ਮੈਂ ਕਿਹਾ ਫੈਸਿਲਿਟੇਟਿੰਗ ਲਰਨਿੰਗ ਉਹ ਹੈ ਕੀ ਆ ਉਹ, ਰਾਈਟ? ਤੇ ਇਹ ਜੋ ਕੁਛ ਤੁਸੀਂ ਇੱਥੇ ਇਸ ਲਾਈਫ 'ਚ ਦੇਖ ਰਹੇ ਹੋ ਇਹ ਬੇਸਿਕਲੀ ਇਹ ਕਿਸੇ ਬੱਚੇ ਦੀ ਪਰਫੋਰਮੈਂਸ ਦੇ ਡਿਟਰਮੀਨੈਂਟਸ ਹੈ, ਤੇ ਇਹ ਪਰਫੋਰਮੈਂਸ ਦੇ ਡਿਟਰਮੀਨੈਂਟਸ ਹੈ, ਇਹ ਪਰਫੋਰਮੈਂਸ ਦੇ ਡਿਟਰਮੀਨੈਂਟ ਤਾਂ ਹੀ ਕੰਮ ਕਰੂੰਗੇ ਜੇ ਪ੍ਰੋਪਰ ਲਰਨਿੰਗ ਹੋਏਗੀ। ਹੁਣ ਇਹ ਇਹ ਇੱਕ ਫਿਲੋਸਫੀ ਹੈ ਇੱਕ ਲਰਨਿੰਗ ਦੀ ਜਾਂ ਪਰਫੋਰਮੈਂਸ ਦੀ, ਤੁਸੀਂ ਕਹਿ ਸਕਦੇ ਹੋ ਕਿ ਜਦੋਂ ਵੀ ਮੈਂ ਕੁਛ ਪਰਫੋਰਮ ਕਰਨਾ ਹੈ ਮੈਨੂੰ 3 ਚੀਜ਼ਾਂ ਦੀ ਲੋੜ ਹੈ। ਫਸਟ ਹੈ ਡੈਕਲਾਰੇਟਿਵ ਨੋਲੇਜ, ਸੈਕਿੰਡ ਹੈ ਪ੍ਰੋਸੀਜਰਲ ਨੋਲੇਜ, ਥਰਡ ਹੈ ਮੋਟੀਵੇਸ਼ਨ। ਐਜੂਕੇਸ਼ਨ ਸਿਸਟਮ ਦਾ ਕੰਮ ਜੋ ਹੈ ਉਹ ਇਹ ਹੈ ਕਿ ਬੱਚੇ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਨੂੰ ਇਨਕਲਕੇਟ ਕਰਨਾ ਹੈ। ਜੇ ਮੈਂ ਇਹਨਾਂ ਤਿੰਨਾਂ ਆਸਪੈਕਟ ਦੀ ਗੱਲ ਕਰਾਂ ਤਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਵੱਧ ਐਫਰਟ ਤੇ ਟਾਈਮ ਜੋ ਹੈ ਉਹ ਡੈਕਲਾਰੇਟਿਵ ਨੋਲੇਜ ਵੱਲ ਲਗਾਇਆ ਜਾ ਰਿਹਾ ਹੈ ਨਾ? ਸਭ ਤੋਂ ਵੱਧ ਅਗਰ ਮੈਂ 100 ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਹੈ ਕਿ 60 ਜਾਂ 65% ਜੋ ਸਾਡੀ ਸਾਡੀ ਐਜੂਕੇਸ਼ਨ ਹੈ ਉਹ ਡੈਕਲਾਰੇਟਿਵ ਨੋਲੇਜ ਵੱਲ ਚੱਲ ਰਹੀ ਹੈ, ਕਿ ਜੋ ਥਿਅਰੀ ਜੋ ਉਹਨੂੰ ਆਪ ਦੱਸਦੀ ਹੈ ਕਿ ਵਟ ਇਜ਼ ਦਿਸ ਵਟ ਇਜ਼ ਦੈਟ, ਰਾਈਟ? ਡੈਕਲਾਰੇਟਿਵ ਨੋਲੇਜ ਵੱਲ ਇੱਕ ਆਸਪੈਕਟ ਹੁੰਦਾ ਹੈ ਜਿਹੜਾ ਤੁਹਾਡੀ ਪਰਫੋਰਮੈਂਸ ਨੂੰ ਡਿਟਰਮਿਨ ਕਰਦਾ ਹੈ। ਇਹ ਸਿਰਫ ਅਕੈਡਮਿਕ ਪਰਫੋਰਮੈਂਸ ਦੀ ਮੈਂ ਗੱਲ ਨਹੀਂ ਕਰ ਰਿਹਾ, ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਕੁਛ ਵੀ ਤੁਸੀਂ ਕਰਨਾ ਹੈ। ਸਪੋਜ਼ ਕਾਰ ਵੀ ਚਲਾਉਣੀ ਹੈ ਤੁਸੀਂ ਤਾਂ ਉਹਦੇ ਵਿੱਚ ਵੀ ਆਹ ਤਿੰਨੋਂ ਚੀਜ਼ਾਂ ਆ, ਤੁਸੀਂ ਕ੍ਰਿਕਟ ਖੇਡਣਾ ਆ ਉਹਦੇ ਵਿੱਚ ਵੀ ਆਹ ਤਿੰਨੋਂ ਚੀਜ਼ਾਂ ਆ, ਤੁਸੀਂ ਕੋਈ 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 ਚੀਜ਼ ਕੁਛ ਲਿਖਣਾ ਆ ਉਹਦੇ ਵਿੱਚ ਵੀ ਆਹ ਤਿੰਨੋਂ ਚੀਜ਼ਾਂ ਆ, ਕੁਛ ਕੁਛ ਤੁਸੀਂ ਕੁਇਜ਼ 'ਚ ਪਾਰਟੀਸਪੇਟ ਕਰਨਾ ਆ ਤਾਂ ਵੀ ਆਹੀ ਚੀਜ਼ਾਂ ਆ। ਮਤਲਬ ਪਰਫੋਰਮੈਂਸ ਕਿਸੇ ਵੀ ਤਰ੍ਹਾਂ ਦੀ ਆਹ ਤਿੰਨ ਚੀਜ਼ਾਂ ਬੇਸਿਕ ਹੈ।
ਹੁਣ ਤੁਸੀਂ ਦੇਖੋ ਤੁਸੀਂ ਬੱਚਿਆਂ ਨੂੰ ਕੀ ਦੱਸ ਰਹੇ ਹਾਂ ਆਪਾਂ। ਪਹਿਲੀ ਗੱਲ ਤਾਂ ਇਹ ਤਿੰਨੋਂ ਚੀਜ਼ਾਂ ਇਕੁਅਲੀ ਇੰਪੋਰਟੈਂਟ ਹੈ। ਤੁਸੀਂ ਇਹਨਾਂ ਦੇ ਵਿੱਚ ਸਾਈਨ ਵੀ ਦੇਖ ਸਕਦੇ ਹੋ ਕਿ ਮਲਟੀਪਲੀਕੇਸ਼ਨ ਦਾ ਸਾਈਨ ਹੈ ਨਾ। ਮਲਟੀਪਲੀਕੇਸ਼ਨ ਦਾ ਸਾਈਨ ਇਹ ਕਹਿ ਰਿਹਾ ਆ ਇਹ ਤਿੰਨੋਂ ਚੀਜ਼ਾਂ ਲਗਭਗ ਬਰਾਬਰ ਮਾਤਰਾ ਦੇ ਵਿੱਚ ਡਿਲੀਵਰ ਕੀਤੀਆਂ ਜਾਣੀਆਂ ਚਾਹੀਦੀਆਂ ਹੈ। ਇਹਨਾਂ ਵਿੱਚੋਂ ਕੋਈ ਇੱਕ ਵੀ ਚੀਜ਼ ਜ਼ੀਰੋ ਹੋਏਗੀ ਤਾਂ ਪਰਫਾਰਮੈਂਸ ਕੀ ਹੋਏਗੀ, ਯਾਨੀ ਕਿ ਆਈ ਮੀਨ ਜ਼ੀਰੋ ਤਾਂ ਨਹੀਂ ਹੁੰਦੀ, ਮਿਨੀਮਮ ਹੋਣੀ ਬਹੁਤ ਹੈ ਨਾ, ਕੋਈ ਵੀ ਇੱਕ ਵੀ ਘੱਟ ਗਿਆ। ਹੁਣ ਅਸੀਂ ਕਲੈਰੇਟਿਵ ਨੋਲੇਜ ਵੱਲ ਚੱਲਦੇ ਹਾਂ। ਲਗਭਗ 20 ਤੋਂ 25% ਅਸੀਂ ਪ੍ਰੋਸੀਜਰ ਨੋਲੇਜ ਦੱਸਦੇ ਹਾਂ। ਪ੍ਰੋਸੀਜਰ ਨੋਲੇਜ ਤੁਸੀਂ ਇਹ ਸਮਝ ਲਓ ਕਿ ਸਕੂਲ ਦੇ ਵਿੱਚ ਜੋ ਪ੍ਰੈਕਟੀਕਲਸ ਕਰਵਾਏ ਜਾ ਰਹੇ ਹਨ, ਪ੍ਰੈਕਟੀਕਲ ਸਿਰਫ ਉਹ ਨਹੀਂ ਹੁੰਦੇ ਕਿ ਜੋ ਲੈਬ ਦੇ ਵਿੱਚ ਕੀਤੇ ਜਾਂਦੇ ਆ, ਪ੍ਰੈਕਟੀਕਲ ਕੰਮ ਕਰਨ ਦੇ ਤਰੀਕੇ ਸਿਖਾਏ ਜਾ ਰਹੇ ਹਨ, ਥਿਅਰੀ ਨੂੰ ਅਪਲਾਈ ਕਰਨਾ ਸਿਖਾਇਆ ਜਾ ਰਿਹਾ ਹੈ ਨਾ। ਉਹ ਮੈਨੂੰ ਮੈਨੂੰ ਲੱਗਦਾ ਨਹੀਂ ਕਿ 20 ਤੋਂ 25% ਅਸੀਂ ਬਸ ਇਸ ਚੀਜ਼ ਤੇ ਫੋਕਸ ਕਰ ਰਹੇ ਹਾਂ। ਤੇ ਤੀਸਰਾ ਪਾਰਟ ਜੋ ਕਿ ਮੋਟੀਵੇਸ਼ਨ ਹੈ, ਮੈਂ ਪਹਿਲਾਂ ਕਿਹਾ ਇਕੁਅਲੀ ਇੰਪੋਰਟੈਂਟ ਹੈ। ਤੁਸੀਂ ਇਹ ਦੇਖ ਲਓ ਕਿ ਮੋਟੀਵੇਟ ਅਸੀਂ ਮੋਟੀਵੇਸ਼ਨ ਬਾਰੇ ਬੱਚਿਆਂ ਨੂੰ ਕੀ ਦੱਸ ਰਹੇ ਹਾਂ ਹੈ ਨਾ, ਜੋ ਕਿ ਪਰਫਾਰਮੈਂਸ ਦਾ ਇਕੁਅਲੀ ਇੰਪੋਰਟੈਂਟ ਕੰਪੋਨੈਂਟ ਹੈ। ਮੋਟੀਵੇਸ਼ਨ ਬਾਰੇ ਘੱਟ ਗੱਲ ਹੈ। ਮੋਟੀਵੇਸ਼ਨ ਦੀ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਅਸੀਂ ਇਹ ਸੋਚਦੇ ਹਾਂ ਕਿ ਜੇ ਮੈਂ ਕਲਾਸ ਦੇ ਵਿੱਚ ਬੱਚਿਆਂ ਨੂੰ ਮੈਂ ਇਹ ਦੱਸ ਰਿਹਾ ਹਾਂ ਕਿ ਬੱਚੋ ਪੜ੍ਹ ਲਓ, ਜੇ ਨਹੀਂ ਪੜ੍ਹੋਗੇ ਤਾਂ ਕੁਛ ਨਹੀਂ ਬਣੋਗੇ, ਇਹ ਮੋਟੀਵੇਸ਼ਨ ਹੈ, ਤਾਂ ਉਹ ਬੱਚੇ ਜਿਹੜੇ ਹੈ ਉਹ ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਦਿਮਾਗ ਦੇ ਵਿੱਚ ਐਂਟਰ ਹੀ ਨਹੀਂ ਹੋਣ ਦੇ ਰਹੇ, ਕਿਉਂਕਿ ਇਦਾਂ ਦੀਆਂ ਚੀਜ਼ਾਂ ਉਹ ਇੰਨੀਆਂ ਸੁਣਦੇ ਹੈ ਕਿ ਉਹਦੀ ਉਹ ਵੈਲਿਊ ਹੀ ਘੱਟ ਜਾਂਦੀ ਹੈ ਨਾ। ਤੇ ਮੈਂ ਆਪਣੀ ਵੀ ਇਹ ਗੱਲ ਕਰ ਰਿਹਾ, ਜਦੋਂ ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਮੋਟੀਵੇਟ ਕੀਤਾ ਤਾਂ ਅਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਸਮਝਾਇਆ ਕਿ ਬੱਚੇ ਪੜ੍ਹ ਲਓ, ਤੁਹਾਡੇ ਕੰਮ ਆਊਗਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਚੀਜ਼ਾਂ ਅੱਜ ਦੇ ਟਾਈਮ 'ਚ ਬੱਚਿਆਂ ਦੇ ਵਿੱਚ ਉਹ ਸਿੰਕਿੰਗ ਨਹੀਂ ਹੋ ਰਹੀ ਹੈ ਨਾ। ਸਾਨੂੰ ਇਹ ਗੱਲ ਸਮਝਣੀ ਪਏਗੀ। ਮੈਂ ਅੱਗੇ ਵੀ ਜ਼ਿਕਰ ਕਰਾਂਗਾ ਕਿ ਜਿਹੜਾ ਅੱਜ ਦਾ ਸਿਸਟਮ ਹੈ, ਅਸੀਂ ਬੱਚਿਆਂ ਦੀ ਮੋਟੀਵੇਸ਼ਨ ਫੋਰ ਗ੍ਰਾਂਟਿਡ ਨਹੀਂ ਲੈ ਸਕਦੇ ਹੈ ਨਾ। ਉਹ ਕੰਪਲਸਰੀ ਐਜੂਕੇਸ਼ਨ ਹੈ, ਉਹ ਸਕੂਲ ਆ ਰਹੇ ਹੈ, ਉਹਨਾਂ ਦੀ ਮੋਟੀਵੇਸ਼ਨ ਨੂੰ ਟੈਪ ਕਰਨਾ ਬਣਦਾ। ਮੈਂ ਨੈਕਸਟ ਸਲਾਈਡ ਦੇ ਵਿੱਚ ਇਹ ਗੱਲ ਕਰਾਂਗਾ। ਇੱਥੇ ਮੈਂ ਹੁਣ ਗੱਲ ਕਰਨਾ ਚਾਹ ਰਿਹਾ ਕਿ ਇਹਨਾਂ ਤਿੰਨੋਂ ਜਿਹੜੇ ਇੰਪੋਰਟੈਂਟ ਆਸਪੈਕਟ ਹੈ ਉਹਨਾਂ ਦੇ ਵਿੱਚੋਂ ਇੱਕ ਤਾਂ ਅਸੀਂ ਇਗਨੋਰ ਕਰ ਰਹੇ ਹਾਂ ਕਿ ਉਹਨਾਂ ਨੂੰ ਮੋਟੀਵੇਸ਼ਨ ਬਾਰੇ ਕੁਛ ਆਪਾਂ ਦੱਸ ਰਹੇ ਹਾਂ। ਦੂਸਰੀ ਜਿਹੜੀ ਗੱਲ ਹੈ ਪ੍ਰੋਸੀਜਰ ਨੋਲੇਜ ਬਾਰੇ ਘੱਟ ਗੱਲ ਹੈ, ਸਭ ਤੋਂ ਜ਼ਿਆਦਾ ਅਸੀਂ ਡੈਕਲਾਰੇਟਿਵ ਨੋਲੇਜ ਦਾ ਹੈ ਨਾ। ਅਸੀਂ ਹੁਣ ਕਿਸੇ ਤਰ੍ਹਾਂ ਇਹ ਕਰਨਾ ਪਏਗਾ ਸਾਨੂੰ ਕਿ ਅਸੀਂ ਮੋਟੀਵੇਸ਼ਨ ਨੂੰ ਵੀ ਉਦਾਂ ਹੀ ਲਈਏ ਜਿੱਦਾਂ ਅਸੀਂ ਕਿਸੇ ਸਬਜੈਕਟ ਨੂੰ ਅਸੀਂ ਪੜ੍ਹਾਉਂਦੇ ਹਾਂ ਹੈ ਨਾ। ਉਹ ਸਾਡੇ ਹੱਥ ਵਿੱਚ ਹੋ ਸਕਦਾ ਸ਼ਾਇਦ ਨਾ ਹੋਏ, ਬਟ ਜਦੋਂ ਵੀ ਸਾਨੂੰ ਮੌਕਾ ਮਿਲੇ ਇਹ ਚੀਜ਼ਾਂ ਨੂੰ ਅਸੀਂ ਅੱਗੇ ਪ੍ਰਮੋਟ ਕਰਨਾ ਹੈ ਨਾ। ਇੱਕ ਤਾਂ ਇਹ ਚੀਜ਼ ਹੈ ਕਿ ਮੋਟੀਵੇਸ਼ਨ ਦਾ ਹੈ। ਦੂਸਰਾ ਚੀਜ਼ ਇਹਦੇ ਵਿੱਚ ਜੋ ਦੇਖਣ ਵਾਲੀ ਹੈ ਉਹ ਇਹ ਹੈ ਕਿ ਜਦੋਂ ਅਸੀਂ ਡੈਕਲਾਰੇਟਿਵ ਨੋਲੇਜ ਦੀ ਗੱਲ ਕਰਦੇ ਹਾਂ ਤਾਂ ਕੀ ਅਸੀਂ ਬੱਚਿਆਂ ਨੂੰ ਉਹਨਾਂ ਦੀ ਸੈਲਫ ਬਾਰੇ ਕੁਛ ਦੱਸ ਰਹੇ ਹਾਂ, ਉਹਨਾਂ ਦੀ ਸੈਲਫ ਬਾਰੇ, ਉਹਨਾਂ ਦੀ ਪਰਸਨੈਲਿਟੀ ਬਾਰੇ ਕੁਛ ਦੱਸ ਰਹੇ ਹਾਂ, ਹਿਊਮਨ ਮਸ਼ੀਨ ਬਾਰੇ ਕੁਛ ਦੱਸ ਰਹੇ ਹਾਂ, ਜਿਹੜੀ ਸਾਡੀ ਮਸ਼ੀਨ ਹੈ, ਸਾਡਾ ਸਾਡੀ ਜਿਹੜੀ ਬੋਡੀ ਹੈ ਉਹਦੇ ਬਾਰੇ ਦੱਸ ਰਹੇ ਹਾਂ ਅਸੀਂ। ਅਸੀਂ ਚੀਜ਼ਾਂ ਦੇ ਮੈਨੂਅਲ ਬਾਰੇ ਦੱਸਦੇ ਹਾਂ ਕਿ ਆਹ ਮਸ਼ੀਨ ਹੈ, ਇਹਦਾ ਆਹ ਮੈਨੂਅਲ ਹੈ, ਇਹਨੂੰ ਇੱਦਾਂ ਓਪਰੇਟ ਕਰਨਾ ਹੈ। ਲੇਕਿਨ ਕਦੀ ਵੀ ਅਸੀਂ ਕਿਸੇ ਬੱਚੇ ਨੂੰ ਇਹ ਨਹੀਂ ਦੱਸਦੇ ਕਿ ਆਹ ਸਾਡੀ ਬੋਡੀ ਹੈ, ਇਹ ਸਾਡਾ ਮਾਇੰਡ ਹੈ, ਇਹ ਮਾਇੰਡ ਨੂੰ ਇਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਓਪਰੇਟ ਕੀਤਾ ਜਾ ਸਕਦਾ ਹੈ। ਸੈਲਫ ਨੋਲੇਜ ਦੀ ਜਿਹੜੀ ਜ਼ਰੂਰਤ ਹੁੰਦੀ ਹੈ ਬੱਚੇ ਨੂੰ, ਉਹ ਕਿਤੇ ਨਾ ਕਿਤੇ ਆਪਾਂ ਉਸ ਪੁਆਇੰਟ ਤੇ ਇਹ ਮਿਸ ਕਰ ਰਹੇ ਹਾਂ ਹੈ ਨਾ। ਸੈਲਫ ਨੋਲੇਜ ਉਹ ਇਹ ਇਹ ਜ਼ਰੂਰੀ ਹੈ ਆਪਣੇ ਆਪ ਬਾਰੇ ਪਤਾ ਹੋਣਾ ਹੈ ਨਾ। ਚਾਹੇ ਉਹ ਮਤਲਬ ਤੁਸੀਂ ਛੋਟੇ ਬੱਚੇ ਨੂੰ ਜੇ ਤੁਸੀਂ ਪੜ੍ਹਾ ਰਹੇ ਹੋ ਤਾਂ 10th 11th ਈਅਰ ਤੋਂ ਬਾਅਦ ਬੱਚਾ ਉਸ ਚੀਜ਼ਾਂ ਨੂੰ ਸਮਝਣ ਯੋਗ ਹੋ ਜਾਂਦਾ ਆ, ਠੀਕ ਹੈ। ਜੇ ਉਹ ਲੈਂਗੁਏਜ ਜਿਹੜੀ ਹੈ ਇੰਨਾ ਕੰਪਲੈਕਸ ਮਕੈਨਿਜ਼ਮ ਹੈ, ਉਹ 10 ਸਾਲ ਤੋਂ ਪਹਿਲਾਂ ਉਹ ਫਲੂਐਂਟ ਹੋ ਸਕਦਾ ਹੈ ਕਿਸੇ ਵੀ ਉਹਦੇ ਵਿੱਚ, ਤਾਂ ਸੈਲਫ ਨੋਲੇਜ ਬਾਰੇ ਮੈਂ ਗੱਲ ਮੈਂ ਤਾਂ ਕਰ ਰਿਹਾ ਹਾਂ ਕਿਉਂਕਿ ਕੁਛ ਆਰਗੂਮੈਂਟ ਇਹ ਦਿੱਤੇ ਜਾਂਦੇ ਹੈ ਕਿ ਬੱਚੇ ਹਾਲੇ ਬਹੁਤ ਛੋਟੇ ਹੈ, ਉਹਨਾਂ ਨੂੰ ਸੈਲਫ ਦੇ ਬਾਰੇ ਜਾਂ ਉਹਨਾਂ ਨੂੰ ਇਹੋ ਜਿਹੀਆਂ ਐਬਸਟ੍ਰੈਕਟ ਚੀਜ਼ਾਂ ਬਾਰੇ ਸ਼ਾਇਦ ਸਮਝ ਨਾ ਲੱਗੇ, ਪਰ ਉਹ 10-11 ਸਮਝ ਆਉਂਦੀਆਂ ਹੈ ਨਾ। ਉਹ ਬਾਕੀ ਵੀ ਐਬਸਟ੍ਰੈਕਟ ਚੀਜ਼ਾਂ ਸਾਰੀਆਂ ਦੇਖ ਰਹੇ ਹਾਂ, ਕੰਪਿਊਟਰ ਨੂੰ ਸਮਝ ਉਹ ਸਿਸਟਮ ਬਣਦਾ ਆ ਹੈ ਨਾ, ਗੇਮਸ ਨੂੰ ਦੇਖ ਰਹੇ ਹਾਂ। ਇਹ ਸੈਲਫ ਨੋਲੇਜ ਵੀ ਇੱਕ ਕੰਪੋਨੈਂਟ ਜਿਹੜਾ ਹੈ ਉਹ ਡੈਕਲਰੇਟਿਵ ਨੋਲੇਜ ਦਾ ਪਾਰਟ ਬਣਨਾ ਚਾਹੀਦਾ। ਆਈ ਹੋਪ ਯੂ ਆਰ ਗੈਟਿੰਗ ਵਾਟ ਆਮ ਟ੍ਰਾਇੰਗ ਟੂ ਸੇ। ਸੈਕਿੰਡ ਹੈ ਪ੍ਰੋਸੀਜਰ ਨੋਲੇਜ ਵੀ ਅਸੀਂ ਮਿਸ ਕੀ ਕਰ ਰਹੇ ਹਾਂ, ਸੈਲਫ ਮੈਨੇਜਮੈਂਟ ਸਕਿੱਲ, ਇੰਟਰਪਰਸਨਲ ਸਕਿੱਲ, ਕੀ ਅਸੀਂ ਬੱਚਿਆਂ ਨੂੰ ਇੰਟਰਪਰਸਨਲ ਸਕਿੱਲ ਜਾਂ ਸੈਲਫ ਮੈਨੇਜਮੈਂਟ ਸਕਿੱਲ ਵੀ ਨਾਲ ਸਿਖਾ ਰਹੇ ਹਾਂ ਬਾਕੀ ਸਕਿੱਲਸ ਦੇ ਨਾਲ। ਕੋਗਨੀਟਿਵ ਸਕਿੱਲ ਸਿਖਾਉਣਾ ਸਾਡਾ ਸਾਡਾ ਅਸੀਂ ਉਹਨਾਂ ਨੂੰ
एजुकेशन का एक रोल हूँ, साइको मोटर भी सब कुछ आ जाता है, राइटिंग भी साइको मोटर स्किल का पार्ट है। ये अपन उन्होंने सेल्फ मैनेजमेंट स्किल सिखाए हैं कि असि उन्होंने इंटरपर्सनल स्किल सिखा रहे हैं, है ना। ये चीज जड़ियां है वो ऐड होनी चाहिए हैं सिस्टम दे विच। यही मैसेज है कि जिहड़ा कोर्स कंटेंट है जिहड़ा असीं पढ़ा रहे हैं उन्होंने, उन्होंने दे नाल नाल आ कुछ चीजां जे ऐड हो जाण तां लर्निंग नूं फैसिलिटेट किया जा सकता है ना। तुसीं ये देखो, मैं अक्सर ये गल करता हूं ना कि कम्युनिकेशन स्किल्स दी गल हुंदी है, हर एक पेरेंट या हर एक टीचर या असी भी अपने बच्चों के नाल दसी एज नूं असी कदे भी उन्हां नूं ये नहीं दसिया कि आ चीजां इदां कम्युनिकेट करनियां हैं। कम्युनिकेशन स्किल वो बच्चा आप ही सीख जाता है, हुण उहदी वो क्रियोसिटी उहदी इंटेलिजेंस लैवल वधदा है कि कि चीजां पिक करता है कि नहीं करता। मतलब असी जिथे प्रोएक्टिव इनवॉल्वमेंट चाहिए सी उथे असी या तो जो वो बच्चा कर रहा है उन्होंने असी सिर्फ एज ए री या डिमोट कर रहे हैं, और जो कुछ ठीक करता है असं रीइनफोर्स कर देने हाँ, तो जो गलत करता है उन्होंने असं पनिशमेंट दे देने हाँ, इस तरीके नाल मैनिपुलेट करते हैं। बस बच्चे नूं लिटरली दसिया नहीं जा रहा बच्चे नूं। मैं अपने घर के एज ए पेरेंट भी गल कर रहे हैं कि कम्युनिकेशन का सही पैटर्न की है स्कूल के विच, स्पेशली पंजाब के विच कम्युनिकेशन स्किल दियां क्लासेस होंदियां हैं। तो मैनूं लगता है कि बच्चों की परसैप्शन की है कम्युनिकेशन स्किल बारे, कि कम्युनिकेशन स्किल दे विच सानूं इंग्लिश सिखाई जाऊगी, है ना। इंग्लिश कम्युनिकेशन स्किल मतलब कम्युनिकेशन इन इंग्लिश, है ना। तो कम्युनिकेशन इन इंग्लिश जेड़ा है वो कुछ होर है, वो है ना। कम्युनिकेशन मतलब चीजा इररेलीवेंट होंदियां, किवें कम्युनिकेशन रिलेशनशिप नूं इंपैक्ट करदी है, किवें कम्युनिकेशन वेले एम्पथी, किवें असी दूसरे दे परस्पेक्टिव नूं देखना हुंदा है, आ सारियां चीजां कम्युनिकेशन दा पार्ट हुंदियां। कम्युनिकेशन स्किल इन स्कूल जिहड़ा है वो हुंदा है कि इंग्लिश च किवें आपां गल्लबात करनी है ना। ते ये चीजां जिहड़ियां है ये सानूं देखण दी लोड़ है। ते इस स्टाइल तो ये मैसेज ये है कि दो मैसेज है इस स्लाइड तो, एक तां मोटिवेशन जड़ी है वो इक्वली इंपॉर्टेंट है, बट शायद उन्नी डिलीवर नहीं कर पा रहे हैं। मैं ये विच किसी नूं ब्लेम नहीं कर रहा, साडा स्ट्रक्चर ही इदां बना दिता गया है कि मोटिवेशन तां थर्ड पीते है जो कि फर्स्ट होनी चाहिए है। टाइम इन्ना लिमिटेड है, वर्कलोड इन्ना ज्यादा है, क्रॉस इन्ना कुछ कंप्लीट करना है कि वो चीजा जड़ियां हैं जड़ियां सीधियां सीधी तौर पे आउटकम दिखिया जाएंगियां जो कि डेक्लरेटिव नॉलेज है। मान लो कोई आके पूछ लेंदा कि आ चीज का मतलब की है, या वो यूज करना सीख जाता है तो असं उतों तक नहीं था, बट चीजा होर फैसिलिटेट होनगियां डेक्लरेटिव नॉलेज से प्रोसीजर नॉलेज के नाल समहाउ आप मोटिवेशन वाले फैक्टर को ध्यान में रख लीए, है ना। एक फर्स्ट मैसेज आया है। सेकंड मैसेज ये है कि रेगुलेशन स्किल ते इंटरपर्सनल स्किल इन चीजों पे करना, ये चीजा मिलके इफेक्टिव लर्निंग या परफॉर्मेंस में बढ़ाउंदियां हैं, राइट। हुण जे तुहाडी आपां पंजाबी लैंग्वेज दी गल करिए जां जिहनूं तुसीं सैकंड लैंग्वेज पढ़ा रहे हो, है ना, ते लैंग्वेज नूं सीखना सैकंड लैंग्वेज नूं सीखना इज नॉट ईजी टास्क, राइट। इट इज इनहेरेंटली हार्ड वर्क। ਨੂੰ ਇਹ ਲੱਗਦਾ ਹੈ ਕਿ ਇਹ ਇੱਕ ਬੱਚਾ ਇੰਨਾ ਵੀ ਨਹੀਂ ਕਰ ਪਾ ਰਿਹਾ, ਸੈਕਿੰਡ ਲੈਂਗੁਏਜ ਹਮੇਸ਼ਾ ਟਫ ਹੈ, ਇਹ ਇਟਸ ਪੁਸ਼ਿੰਗ ਦ ਬ੍ਰੇਨ ਟੂ ਇਟਸ ਲਿਮਿਟਸ, ਹੈ ਨਾ। ਤੇ ਇਹ ਮੋਟੀਵੇਸ਼ਨ ਜਦ ਤੱਕ ਨਹੀਂ ਹੈ, ਜਦ ਤੱਕ ਉਹਨੂੰ ਇਹ ਨਹੀਂ ਪਤਾ ਕਿ ਮੈਂ ਕਰ ਕਿਉਂ ਰਿਹਾ ਹਾਂ, ਇਹ ਮੇਰੇ ਕੰਮ ਕਿੱਥੇ ਆਉਣ ਵਾਲੀ ਹੈ, ਜਾਂ ਕੁਝ ਹੋਰ ਗੱਲਾਂ ਜੋ ਮੋਟੀਵੇਸ਼ਨ ਲਈ ਚਾਹੀਦੀਆਂ ਹੁੰਦੀਆਂ ਹਨ, ਤਾਂ ਉਸ ਤੋਂ ਬਿਨਾਂ ਇਹ ਲੈਂਗੁਏਜ ਜਿਹੜੀ ਲਰਨਿੰਗ ਹੈ ਉਹ ਮੈਨੂੰ ਲੱਗਦਾ ਹੈ, ਮੇਰੀ ਪਰਸੈਪਸ਼ਨ ਹੈ, ਹੋ ਸਕਦਾ ਮੈਂ ਗਲਤ ਕੁਝ ਕਹਿ ਰਿਹਾ ਹਾਂ, ਉਹ सेकेंड लैंग्वेज आफ्टर 10-11 साल तो बाद जो एज हो जाती है फिर उन्होंने सीखना हौली हौली मुश्किल होता जाता है, इम्पोसिबल नहीं है मुश्किल होता जाता है, राइट। नेक्स्ट आप गल कर रहे हैं कि मोटिवेशन ते वेलबिंग की गल करनी है ना। जो मैं कह रहा हाँ कि बच्चे विच मोटिवेशन इनकलकेट नहीं हो रही, तो मैं होर इन स्पेसीफाई करद ये दसना चाहना कि मोटिवेशन बाकी चीजा भी ਹੋਰ ਹੋਣਗੀਆਂ। ਉਹਦੇ ਚੋਂ ਦੋ ਚੀਜ਼ਾਂ ਜਿਹੜੀਆਂ ਹੈ ਉਹ ਜੋ ਟੀਚਰਸ ਕੰਮ ਕਰ ਸਕਦੇ ਹੈ ਇਸ ਨੂੰ ਲੈ ਕੇ, ਉਹ ਇਹ ਹੈ
स्टूडेंट है ना दो कारण करके जो मैं इतने हाईलाइट किया है इन्हें दो कारण करके भी डीमोटिवेटेड हो सकता है। फर्स्ट थिंग ये भी साइकोलॉजिकल रिलेटेड है। फर्स्ट थिंग इज रिलेटेड टू सेल्फ एफिकेसी। बेसिकली दे डोंट थिंक दे कैन लर्न। लगता है कि ये चीज जड़ी भी है, ये सिर्फ लैंग्वेज की गल नहीं करते मैं किसी भी चीज में। जो तो मैंने लगता है कि नहीं नहीं आप मेरे तो नहीं होनी है तो बहुत औखी है। जो इंप्रेशन जो सारे दिमाग के विच चीजा पा दी जाती ना कि आ चीज औखी है जिवें ये तो मैथ नू या उसमें क्या होता है कि ये तो बहुत मुश्किल टफ सब्जेक्ट है ना, मैथ तो बहुत मुश्किल होता है। वो कंसैप्ट बन गया कि मैथ जरा वो डिफिकल्ट है। हूँ जो ये कंसैप्ट बन गया कि मैथ डिफिकल्ट है ता मेरी मेरे एफर्ट्स जड़े हैं वो बाय डिफॉल्ट मेरे एफर्ट घट जाते होंगे है ना, क्योंकि औखी चीज़ नू मैं चंगी तरह ना तो मैं उन्होंने समझने लिए मैं जोर लगाना है ठीक है ना ही मैं लगता है कि मैं करांगा भी तो कुछ कुछ होने ही वाला है ना। तो फिर वो की हुंदा है जो मैं किया ही नहीं है ना, मैं एफर्ट लगाए ही नहीं तो फिर की होना सी आउटपुट भी नहीं आना सी, आउटपुट भी नहीं आया तो फिर मेरा जरा कंसैप्ट मैं बनाया हुआ सी वो फुलफिल हो गया। देखा मैं क्या सीखा ना कि मैथ औखा आ, देखो मेरे नंबर तो नहीं आए क्योंकि मैथ औखा आ, जबकि है कि सीगा उन्होंने सोचा ही नहीं कि मैं एफर्ट लगाने हैं। इस प्रिंसिपल नूं असीं कहिंदे आ सेल्फ फुलफिलिंग प्रोफेसी। जो बच्चा सोच लैंदा है कि वह नहीं कर सकता वो अपने आप वो इदां दी सरकमस्टेंस बन जाते हैं कि वह कर ही नहीं पाता राइट। सो ये चीज़ आप चेंज करनी है कि जिहड़े बच्चे सिर्फ इस काम करके नहीं कर रहे कि उन्होंने लगता है कि शायद साडे तों ना हो, उन्होंने एफर्ट जरूर करवाना है एक बार किसी तरीके मोटिवेट करके उन्होंने उन्होंने काम करवाना है। काम करने तो बावजूद जो फेलियर होंगे है तो वो कुछ और डिस्कस किया जा सकता है ना। बट फर्स्ट थिंग वो इस करके ना रुक जाए कि वो सिर्फ ये सोच रहे हों। दूसरा जो मोटिवेशन का कारण होंगे है डीमोटिवेशन का कारण होंगे है वो उन्होंने लगता है कि इस लर्निंग की दा कोई आने वाले टाइम दे विच पता नहीं मैनूं कोई फायदा होएगा कि नहीं होएगा। ये भी एक इंपोर्टेंट आस्पेक्ट है जो जिसनों असीं ध्यान विच रखना है ना। वैल्यू जिहड़ी असीं अटैच करनी है किसी लर्निंग दे नाल वो उन्हां दी मोटिवेशन नूं इंप्रूव करदी है। जे ये दो चीज़ां नहीं है आई मीन जे ये दो सैल्फ एफिकेसी घट है या फिर उन्हां दी वैल्यू नहीं दे रहे उस लर्निंग नूं तां फिर जो मर्जी जिन्ना मर्जी वधिया स्कूल बना लईए जिन्ना मर्जी वधिया टीचर होए हूँ असी इस गल समझना है कि जो मोटिवेटेड हैं लर्निंग लई ओ सम हाउ दे विल डू इट इवन इफ दे आर नॉट इंटेलिजेंट इवन इफ दे आर नॉट दैट, क्योंकि इंडिविजुअल डिफरेंसिस हैं इंटेलिजेंस के कुछ बिलो एवरेज भी हैं कुछ अबव एवरेज भी हैं। तो बिलो एवरेज वाला बच्चा भी कुछ ना कुछ कर पाएगा जे वो मोटिवेटेड है तो ठीक है, ऑटोमैटिकली वो कोग्निटिव प्रोसेसिस शुरू कर देता है ठीक। तो इतने मैं आ एक गल जी पहला भी मैं डिस्कस करने की कोशिश की कि क्योंकि साड़ी जी मॉडर्न एजुकेशन है कंपलसरी है ना, बच्चा क्लास के आ रहा है वो असी सू असी अज्यूम नहीं कर सकते कि वह पढ़ाई के लिए मोटिवेटेड है। वी कैन नॉट टेक लर्नरस मोटिवेशन फॉर ग्रांटेड राइट। वी हैव क्लास मैनेजर बनना है तो सू चीज लैनी पेगी कि बच्चा मोटिवेट नहीं है मैं ये मोटिवेट इन करना है ठीक। तुसी सारे तो सब कुछ फर्स्ट हैंड एक्सपीरियंसिस हैं इन्होंने चीज़ों के है ना। मोटिवेटेड बच्चा जो क्लास बैठा है वो 10 तरह के मोटिवेट हो सकते हैं, हो सकता है कि लर्निंग वह मोटिवेशन ही ना हो कि मैं कुछ सीखना है ना, किसी होर मोटिवेशन के नाल क्लास के बैठा है तो लर्निंग नूं मोटिवेशन करना मोटिवेट एक गोल बनाउणा वो असी फस्ट फ्यू क्लासिस दे विच जदों तुहाडी क्लास शुरू हुंदी है तो वह असी उत्थे शुरू अगर कर दिंदे हां पहलियां दो तीन चार क्लासिस दे विच तो वह आने वाले टाइम दे विच तुहानूं उन्हां दी लर्निंग दे विच तुसी सिग्निफिकेंट चेंजेस देख पाओगे। आपां मोटिवेशन की जनरल गल करिए मैं तुहानूं कहा कि बच्चा जिहड़ा है जदों आ रहा है तो मोटिवेशन उहदे विच नहीं है। मोटिवेशन नूं बहुत तरीके नाल एग्जाम्पल दे नाल तुहानूं मैं ये दस रहा कि मोटिवेशन की है। तुसीं अपने आप तो भी ये क्वेश्चन पूछ सकते हो कि वैदर मैं किसी चीज़ लई मोटिवेटेड हाँ या नहीं हाँ
ना सिंपल तीन क्वेश्चन पूछने हैं अपने आप तो, कि विद एफर्ट कैन आई परफॉर्म, सेकंड इज विद परफॉर्मेंस विल आई बी रिवॉर्डेड, एंड डू आई वैल्यू द रिवॉर्ड्स. एक थ्योरी है एक्सपेक्टेंसी थ्योरी है गिवन बाय ब्रूम, राइट. उदे विच ये तीन क्वेश्चन जेड़े हैं वो बहुत रेलिवेंट होंगे हैं. तुसी अपने आप में पूछो कि तुसी उदों ही वो काम करोगे जदों तुसी इन्हां तिना क्वेश्चन पे तुहाडा जवाब यस होएगा, राइट. विद एफर्ट कैन आई परफॉर्म, कि जे मैं कोशिश करा तो मैं कुछ परफॉर्म कर पाऊँ, शायद आउटपुट नहीं ले आ सकता. फिर तुसी कोशिश ही नहीं करोगे, है ना. नो पहला ही नो आ गया. सेकंड ते है कि जे मैं परफॉर्म कर भी लूँ तो की मैनू रिवॉर्ड मिलेगा, कि मेरी परफॉर्मेंस किसी रिवॉर्ड के नाल एसोसिएटेड है, राइट. जे इतने ना आ गया कि मैं जो मर्जी कर ला शायद मैं रिवॉर्ड मैनू नहीं मिलेगा, तो क्यों आप काम करांगे. तीसरा है डू आई वैल्यू द रिवॉर्ड्स. फॉर एग्जाम्पल कोई कुछ रिवॉर्ड आ भी गया, फॉर एग्जाम्पल बच्चा कहता है कि मैं सीख के मैं 90% मार्क्स मैं ले लें, ठीक है, कि वो 90% मार्क्स मेरे किसे काम आने वाले हैं. मैं बड़ी बड़ी हार्श रियलिटी जी है वो दसन की कोशिश कर रहे हैं, है ना. वो बच्चों नू वैल्यू नू जे असी इनकलकेट कर दईए ओनली देन उन्हां नू ए इस आंसर दा यस मिलेगा. इस नू लैके कोई प्रॉब्लम नहीं आ रही है, क्योंकि मार्क्स की जो वैल्यू है वो असी इन्नी वधा दित्ती है कि वो अपने आप च बहुत वड्डी मोटिवेशन हो गई है. बच्चे उस तो अगे नहीं सोच पा रहे. सो ए लास्ट वाला क्वेश्चन है, ए जस्टिफाइड है, उन्होंने यदा आंसर यस है. बट फर्स्ट जो टू क्वेश्चन है वो सानू उन्होंने इनकलकेट करने पैने, है ना. तो जे आप जनरल गल करिए स्टूडेंट्स ध्यान च ना रखिए, असी तुहाडी ते मैं अपनी गल कर रहे हैं, मान लो तो किसी भी काम करना, किसी भी काम करना मतलब सिंपली कोई कोई हैबिट, न्यू हैबिट तुसी बनानी है. फॉर एग्जाम्पल वॉकिंग शुरू करना है, या कुछ कुछ होर फिजिकल एक्टिविटी करनी है, या डाइट नूं लेके ध्यान देना है. आ तीनों चीजा जो नहीं होनगियां तो तुसी उस चीज़ नूं बहुत लंबा समा नहीं कर पाओगे, है ना. तो मैनू ये प्रोबेबिलिटी चाहिए है कि जे जिहड़े मेरे एफर्ट्स हैं वो परफॉर्मेंस विच कंप्लीट होणगे, है ना, कि जे मैं पढ़ांगा तो मेरे अच्छे मार्क्स आएंगे. मान लो मैं एक छोटी जी गल कर रहा है ना, जे मेरे मार्क्स आएंगे मैं रिवॉर्ड मिलेगा, तो वह रिवॉर्ड जो होगा मेरे लिए बहुत वैल्यूएबल होगा. जो बच्चा इन्ह तिना के उपर यस कहता है उदो वो मोटिवेटेड हों, राइट. हूँ इतने यस किमें कहना है ये हूँ टीचर जोड़े हैं असी कुछ कुछ इंटरवेंशन मोटिवेशनल इंटरवेंशन चाहिए आ जिदे थ्रू ये आंसर नो टू यस किया जा सकता है. इतने एक होर गल मैं दसना चाहता हाँ कि यह सारा कुछ जो आप डिस्कस कर रहे हैं ये साढ़े मैटाकोगनेटिव नॉलेज का हिस्सा बन रहा है. मैं जो भी जो कुछ बोल रहे हैं तो जो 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 सुन रहे हैं मतलब जो समझने की कोशिश कर रहे हैं वो साड़ी मैटाकोगनेटिव एबिलिटीज का हिस्सा बन रहा है. मैटाकोगनेटिव एबिलिटीज का मतलब होंगे है कि मैनू अपने माइंड की फंक्शनिंग बारे मन को पता लग रहा है कि कोई चीज़ किमें हो रही है, है ना. जो जो आप अगे करा डिस्कस ये मनिया जाता है कि सिंपल ये अगर मैं पता भी है ना कि ये माइंड मेरा इस तरह काम करता है तो तुसी बैटर मैन्यूपुलेट कर सकते हो अपने बिहेवियर, राइट. सिंपली एवं है कि जिस बंदे नू जिस परसन नू मशीन दे डिफरेंट पार्ट्स दे यूजेस बारे पता है वो मशीन नू वधिया तरीके नाल ओपरेट कर सकता है, है ना. सिंपल ये गल है, मेटाकोग्निटिव अवेयरनेस है. जे मैं पता है कि किदा किदा कि कितने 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 मोटिवेशन की कमी होंगी है, कितने कितने मैं इनू कर सकता है, वह ज़्यादा वधिया तरीके नाल उसनू अटैक कर पाएगा उस प्रॉब्लम से, है ना. आप यही समझना है कि मोटिवेशन जी है हूँ किन्ना किन्ना फैक्टर तो अफेक्ट होंगी है, ताकि जी सा मेटाकोग्निटिव अवेयरनेस है वो थोड़ी इनक्रीज हो पाए, राइट. मोटिवेशन मैं जिम्मे पहला भी क्या है कि यदा रोल जो है वह अनकुएशनेबल है. तुम जो एजुकेशनल सैकोलॉजी के अपना ये ड्यूरिंग योर टीचर टीचिंग ट्रेनिंग कोर्स जो पढ़ा है बहुत सारे फैक्टर्स पढ़े हो गए, है ना, मोटिवेशन बारे जो मैसलो की थियरी पढ़ी होगी या अलग अलग तरीके
मोटिवेशनल फैक्टर पड़े होंगे, पर लेकिन कुछ फैक्टर ऐसे हैं जिहड़े उहदे भी अंडरलाइन हैं, ठीक है। वो कुछ फैक्टर आपां इत्थे डिस्कस करांगे, 6-7 फैक्टर हैं जिहड़े मोटिवेशन नूं वधाउंदे हैं। पहला सैल्फ एफिकेसी, मैं ऑलरेडी डिस्कस कर चुके हैं। सैल्फ एफिकेसी हुंदी है कि बच्चे की परसीव्ड कॉम्पिटेंस, ठीक है, उन्हूं ये लगना चाहिए आ कि मैं ये चीज सीख सकता हाँ। जो कि दिमाग आ चीजा पै गई कि यह तो औखा हों, ये तो मेरे तो होना नहीं, ये तो बहुत मुश्किल है, आ मैं समझ नहीं आ रहा, है ना। जो कि उन्हें आ चीज दिमाग रख ली कि मेरे तो नहीं होना, वो मोटिवेशन जी है वो पहले पॉइंट तो ही डाउनवर्ड होनी शुरू हो जाती है, है ना। तुम सारे कोशिश करते हो, मैं पता है, तो असं सारे क्लास के बच्चों की सैल्फ एफिकेसी बनाने की कोशिश करते हैं। सिंपली जो अं कहने ना कि ओके बेटा यू कैन डू इट, यू कैन डू इट, आप की कहने की कोशिश कर रहे हैं उन्होंने, अं यही कहने की कोशिश कर रहे हैं बेटा कि थोड़े वो कॉम्पिटेंस है, अं कर सकते हैं, अं उन्होंने सैल्फ एफिकेसी बनाने की कोशिश कर रहे हैं, है ना। द बिलीफ दैट वी आर कैपेबल ऑफ लर्निंग, हुण सैल्फ एफिकेसी नूं वधाउण दे वी कई तरीके। मैं चाहुंदा कि तुसीं जो इस लैक्चर तो बाद सैल्फ एफिकेसी दे बारे कुछ पढ़ो, इहनूं उहदे विच तुहानूं मैं दस दिंदा कि साडे एल्बर्ट बेंड्यूरा साइकोलॉजिस्ट हैं, सैल्फ एफिकेसी नूं प्रमोट करन दे लई उह कुछ कंडीशनस दसदे हैं किदां किदां सैल्फ एफिकेसी नूं प्रमोट कीता जा सकदा है। उहदे विचों 4 कंडीशनस हैं, ठीक है, मैं नाम दस दिना हाँ, तो वह तुम सर्च करके उन्हों पढ़न की कोशिश करनी है, है ना। सैल्फ एफिकेसी के कहें कि किमें सैल्फ एफिकेसी करेगी, सब तो पहला होंगे है कि जो कोई बच्चा अचीवमेंट लेगा, कुछ छोटी जी भी अचीवमेंट, सानू पता भी है कि ईजली कर पाएगा, फिर भी वह काम छोटा जहा काम बहुत ही मिनिमम काम, बिल्कुल वो कैपेबिलिटी तो हो सकता घट भी हो, जो उन्होंने लगता है कि यार मैं कर लिया, कंप्लीट कर लिया, तो जो परसनल अकम्पलिशमेंट्स हैं वो सैल्फ एफिकेसी बढ़ा देंगे, है ना। दूसरी जी है वाइकेरियस लर्निंग होंगी है, वाइकेरियस लर्निंग होंगी है जो मैं किसी होर करता देखता हाँ काम, है ना, तो मैनू भी लगता है कि यह तो कम मैं भी कर सकता है। हूँ क्लास जो जो बच्चे कुछ बच्चे जोड़े नॉर्मली क्लास बिहेव नहीं करते, ज़्यादा अच्छा परफॉर्म नहीं करते, जो वह बच्चों आप टारगेट बना के 2-3 स्पैशल वो दिन लगा के उन्होंने कुछ वो तो कुछ परफॉर्म करा पाइए, तो उस तो नीचे वाले जो बच्चे हैं उन्होंने देख के ये फीलिंग उन्होंने भी आ सकती है कि जो बच्चा ये बच्चा कर सकता है तो मैं भी कर सकता हाँ। वाइकेरियस लर्निंग है, राइट। आई मीन आई डू नॉट स्पेंड मच टाइम ओवर हीयर। तो इस सैल्फ एफिकेसी मैं चाहता हाँ कि तुम इस एल्बर्ट बेंड्यूरा के 4-5 उन्होंने दसियां हैं कि किवें किया जा सकता है, इनू तुम अगर पढ़ो हेल्प कर सकता है। फर्स्ट फैक्टर है सैल्फ एफिकेसी का, मोटिवेशन का, जोड़ा कि सू कर जरूरत है, राइट। जस्ट मिनट, ओके, अटोनमी, एक सेकेंड, ओके, सॉरी। सैकेंड जिहड़ा फैक्टर है वो अटोनमी और कंट्रोल। देखो जो मैं लगता है कि चीज़ा मेरे हाथ च है ना, उदों चीज़ा परफॉर्म करने की मोटिवेशन बढ़ जाती है, जो मैं लगता है चीज़ा मेरे हाथ च नहीं है, ठीक है, कुछ चीज़ा ऐसा हो रही हैं जिहड़ियां बियॉन्ड माई कंट्रोल है, तो वो नहीं मैं उन्हें एफर्ट कर पाऊँगा, है ना। हूँ बच्चों के अटोनमी या कंट्रोल की फीलिंग लियाई जा सकती है ना, उन्होंने मान लो कुछ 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 इंस्ट्रक्शन है, कुछ टास्क हैं जोड़े करने वाले, अगर सिंपली आप तो फीडबैक ले लीए कि ओके कि काम जोड़ा है वो ये आप कर सकते हैं इस चीज़ को लैके, है ना, जो जो भी थोड़ा कोर्स कंटेंट है किसी भी तरीके बैटर जज हो, अगर उन्होंने लगता है कि जो मैं अपना गोल आप ही सैट कर रहा है ना, मैं आप ही अपने आप को मोनीटर करना है, मेरा मैं सारी जो प्रोसैस है वो मैं ही इनवॉल्व है, तो वह शायद बैटर चीज़ा करते हैं। अपने आप न रिलेट करके देखो गल, है ना, कोई एक्टिविटी थानू दे दी जाती है जिद हौली सौली तुम इंचार्ज हो, तो थानू पता है कि आ मैं करनी है, तो वो थोड़ी ज़्यादा मोटिवेशन होगी। जो कि लगता है कि आ चीज़ दूसरे परसन का भी कॉन्ट्रीब्यूशन है या वह बंदा कंट्रोल कर रहा है, तो कितना कित मोटिवेशन घट होंगे।
इंटरेस्ट दी वैल्यू बारे मैं ऑलरेडी डिस्कस कर चुके हैं यहाँ की, जब तक मैनू ओदी वैल्यू नहीं पता लगती तां वो। फोर्थ फैक्टर है रिलेटेडनेस। रिलेटेडनेस मीनस ਤੁਸੀਂ ਆਪ ਸਾਰੇ ਆਪਾਂ ਆਪਾਂ ਸਮਝਦੇ ਹਾਂ ਨਾ ਇਸ ਗੱਲ ਨੂੰ, ਇਹ ਅਸੀਂ ਇਗਨੋਰ ਕਰਦੇ ਹਾਂ ਕਿ ਜਿਹੜੇ ਕਲਾਸ ਦੇ ਜੋ ਇੰਟਰ ਰਿਲੇਸ਼ਨਸ਼ਿਪਸ ਹੈ, ਅਗਰ ਮੈਂ ਕਲਾਸ ਨੂੰ ਇੱਕ ਇੱਕ ਸਪੋਰਟ ਸਿਸਟਮ ਦੇ ਵਜੋਂ ਦੇਖ ਰਿਹਾ ਹਾਂ ਤਾਂ ਮੈਂ ਮੋਟੀਵੇਸ਼ਨ, ਮੇਰੀ ਪੜ੍ਹਨ ਦੀ ਮੋਟੀਵੇਸ਼ਨ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਪਰ ਇਹ ਬਹੁਤ ਆਈਡੀਅਲ ਸਿਚੁਏਸ਼ਨ ਹੈ ਨਾ, ਹਿਊਮਨ ਬੀ ਗਰੁੱਪ ਦੇ ਡਾਇਨਮਿਕਸ ਇੱਦਾਂ ਦੇ ਹੈ ਕਿ ਉਹ ਫੀਲਿੰਗ ਨਹੀਂ ਹੋਵੇ ਦੇ ਵਿੱਚ ਕਿ ਜਿਹੜੀ ਦੂਸਰੀ ਕਲਾਸ ਹੈ ਉਹ ਮੈਨੂੰ ਸਪੋਰਟ ਕਰੇਗੀ ਇਨ ਕੇਸ ਜੇ ਮੈਨੂੰ ਜ਼ਰੂਰਤ ਹੁੰਦੀ ਹੈ ਤਾਂ, ਹੈ ਨਾ। ਨੀਡ ਟੂ ਫੀਲ ਪਾਰਟ ਆਫ ਅ ਗਰੁੱਪ ਔਰ ਸੋਸ਼ਲ ਕੰਟੈਕਸਟ ਔਰ ਐਨ ਐਗਜ਼ਿਬਿਟ ਬਿਹੇਵੀਅਰ ਐਪਰੋਪ੍ਰੀਏਟ ਟੂ ਦੈਟ ਗਰੁੱਪ। ਅਗਰ ਇਹ ਚੀਜ਼ਾਂ ਮੇਰੇ 'ਚ ਆ ਜਾਂਦੀਆਂ ਆ, ਹੈ ਨਾ, ਕਿ ਮੈਂ ਮੈਨੂੰ ਫੀਲ ਹੋਏ ਕਿ ਆ ਇਸ ਗਰੁੱਪ ਦਾ ਮੈਂ ਮੈਂਬਰ ਹਾਂ, ਇਹ ਕਲਾਸ ਜਿਹੜੀ ਹੈ ਇਹ ਮੇਰੀ ਕਲਾਸ ਹੈ, ਆ ਜਿਹੜੇ ਪਾਰਟੀਸਪੈਂਟਸ ਹੈ ਇਹ ਮੇਰੀ ਲਰਨਿੰਗ ਦੇ ਲਈ ਹੈ, ਮਤਲਬ ਮੈਂ ਬਹੁਤ ਆਈਡੀਅਲ ਗੱਲ ਕਰ ਰਿਹਾ। ਹੋਣਾ ਇਹ ਚਾਹੀਦਾ ਹੈ ਵੈਸੇ ਕਿ ਜਿਹੜੇ ਦੂਸਰੇ ਪੀਅਰਸ ਹੈ, ਪੀਅਰਸ ਲਰਨਿੰਗ ਤੁਹਾਨੂੰ ਪਤਾ ਇਹ ਬਹੁਤ ਇੰਪੋਰਟੈਂਟ ਕਨਸੈਪਟ ਹੈ, ਪੀਅਰ ਫੀਡਬੈਕ ਜਿਹੜੀ ਹੈ ਨਾ, ਉਹ ਸਾਨੂੰ ਸਾਡਾ ਸਿਸਟਮ ਕੁਛ ਇੱਦਾਂ ਦਾ ਹੈ ਕਿ ਫੀਡਬੈਕ ਜਿਹੜੀ ਹੈ ਉਹ ਜ਼ਿਆਦਾਤਰ ਡਿਸਟਰਕਟਿਵ ਫੀਡਬੈਕ ਹੁੰਦੀ ਹੈ, ਜਦਕਿ ਕੰਸਟਰਕਟਿਵ ਫੀਡਬੈਕ ਨੂੰ ਈਜ਼ਲੀ ਕੀਤਾ ਜਾ ਸਕਦਾ ਹੈ, ਰਾਈਟ। ਸੋ ਮੈਂ ਥੋੜ੍ਹਾ ਜਿਹਾ ਕੁਇਕਲੀ ਮੂਵ ਕਰਾਂਗਾ ਕਿਉਂਕਿ ਮੇਨ ਜਿਹੜਾ ਆਪਣਾ ਪਰਮਾ ਮਾਡਲ ਹੈ ਉਹ ਡਿਸਕਸ ਕਰਨਾ ਹਾਲੇ ਬਾਕੀ ਹੈ। ਤਿੰਨ ਫੈਕਟਰ ਹੋ ਰਹੇ ਇੱਥੇ, ਗੋਲ ਸੈਟਿੰਗ ਮੈਂ ਜਲਦੀ ਜਲਦੀ ਮੈਂ ਡਿਸਕਸ ਕਰਾਂ ਕਿ ਅਸੀਂ ਬੱਚਿਆਂ ਨੇ ਜੋ ਲਰਨਿੰਗ ਦੇ ਗੋਲਸ ਬਣਾਏ ਹਨ ਕੀ ਅਸੀਂ ਕਿਸੇ ਤਰੀਕੇ ਉਹਨਾਂ ਨੂੰ ਟੈਪ ਕਰ ਸਕਦੇ ਹਾਂ। ਤਿੰਨ ਚਾਰ ਤਰ੍ਹਾਂ ਦੇ ਗੋਲ ਬੱਚਾ ਕਲਾਸ ਵਿੱਚ ਲੈ ਕੇ ਆਉਂਦਾ ਹੈ। ਇੱਕ ਹੁੰਦਾ ਹੈ ਕਿ ਮਾਸਟਰੀ ਗੋਲ ਕਿ ਮੈਂ ਜੋ ਵੀ ਸਬਜੈਕਟ ਜੋ ਵੀ ਟੋਪਿਕ ਪੜ੍ਹਾਇਆ ਜਾ ਰਿਹਾ ਹੈ ਉਹਨੂੰ ਸਮਝਣਾ ਹੈ, ਹੈ ਨਾ, ਮੈਂ ਉਹਦੀ ਨੌਲੇਜ ਲੈਣੀ ਹੈ। ਦੂਸਰਾ ਹੋ ਸਕਦਾ ਹੈ ਪਰਫੋਰਮੈਂਸ ਗੋਲ ਕਿ ਮੈਂ ਕਲਾਸ 'ਚ ਸਕੋਰ ਅੱਛਾ ਕਰਨਾ ਹੈ, ਬਸ ਮੈਂ ਉਨਾ ਕੀ ਪੜ੍ਹ ਰਿਹਾ ਕਿ ਮੈਂ ਸਕੋਰ ਅੱਛਾ ਕਰ ਸਕਾਂ। ਫੇਲੀਅਰ ਅਵੋਇਡੈਂਸ, ਮੈਂ ਉਨਾ ਹੀ ਪੜ੍ਹਾਂ ਕਿ ਮੈਂ ਫੇਲ ਨਾ ਹੋ ਪਾਵਾਂ, ਹੈ ਨਾ। ਜਾਂ ਸੋਸ਼ਲ ਕੰਟੈਕਟ ਹੋ ਸਕਦੇ ਹੈ ਕਿ ਕਲਾਸ ਵਿੱਚ ਆਉਣ ਦਾ ਮਕਸਦ ਜਿਹੜਾ ਹੈ ਕੁਛ ਹੋਰ ਹੋ ਸਕਦਾ ਹੈ। ਜਿਸ ਤਰੀਕੇ ਦੇ ਨਾਲ ਗੋਲ ਸੈੱਟ ਕੀਤੇ ਜਾ ਰਹੇ ਹੈ ਸਟੂਡੈਂਟਸ ਦੁਆਰਾ ਉਹ ਉਹਨਾਂ ਦੀ ਲਰਨਿੰਗ 'ਤੇ ਅਫੈਕਟ ਕਰਨਗੇ। ਮਾਸਟਰੀ ਗੋਲ ਜਿਹੜਾ ਹੈ ਅਗਰ ਉਹ ਅਸੀਂ ਸੰਭਾਵ ਅਸੀਂ ਉਹਨਾਂ ਨੂੰ ਸਿਖਾ ਦਿੰਦੇ ਹਾਂ, ਤੁਹਾਡਾ ਗੋਲ ਜਿਹੜਾ ਹੈ ਉਹ ਕੰਸੈਪਟ ਕਲੈਰਿਟੀ ਹੈ, ਤੁਹਾਡਾ ਗੋਲ ਜਿਹੜਾ ਹੈ ਲੈਂਗੁਏਜ ਲਰਨਿੰਗ ਹੈ, ਬਾਕੀ ਚੀਜ਼ਾਂ ਆਟੋਮੈਟਿਕਲੀ ਹੁੰਦੀਆਂ ਰਹਿਣਗੀਆਂ ਨਾ। ਉਹ ਚੀਜ਼ ਜੇ ਅਸੀਂ ਉਹਨੂੰ ਸਿਖਾ ਪਾਈਏ ਤਾਂ ਇਹ ਗੋਲ ਬੈਟਰ ਲੀਡ ਕਰਦਾ ਹੈ ਪਰਫੋਰਮੈਂਸ ਨੂੰ। ਐਟਰੀਬਿਊਸ਼ਨ ਵੱਲ ਅਸੀਂ ਬਿਲਕੁਲ ਵੀ, ਮੈਨੂੰ ਕਰੈਕਟ ਕਰ ਦਿਓ ਜਿੱਥੇ ਮੈਂ ਤੁਹਾਨੂੰ ਲੱਗ ਰਿਹਾ ਕਿ ਸ਼ਾਇਦ ਮੈਂ ਉਹ ਚੀਜ਼ ਫੈਕਟ ਨਹੀਂ ਦੱਸ ਰਿਹਾ। ਐਟਰੀਬਿਊਸ਼ਨ ਕੀ ਅਸੀਂ ਕਲਾਸ ਦੇ ਵਿੱਚ ਕਦੀ ਸਟੂਡੈਂਟ ਦੇ ਨਾਲ ਇਹ ਡਿਸਕਸ ਕੀਤਾ ਹੈ ਕਿ ਜੋ ਸਟੂਡੈਂਟ ਫੇਲ ਹੋ ਰਹੇ ਹੈ ਉਹ ਕਿਹਨਾਂ ਕਾਰਨਾਂ ਨੂੰ ਫੇਲੀਅਰ ਦਾ ਕਾਰਨ ਮੰਨ ਰਹੇ ਹੈ, ਕਿਹਨਾਂ ਫੈਕਟਰਸ ਨੂੰ ਫੇਲੀਅਰ ਦਾ ਕਾਰਨ ਮੰਨ ਰਹੇ ਹੈ, ਠੀਕ ਹੈ। ਸਕਸੈਸ ਹੁੰਦੀ ਹੈ, ਫੇਲੀਅਰ ਹੁੰਦੀ ਹੈ, ਉਹ ਐਟਰੀਬਿਊਟ ਕਿਹਨੂੰ ਕਰ ਰਹੇ ਹੈ, ਐਟਰੀਬਿਊਟ ਮਤਲਬ ਉਹ ਜਦੋਂ ਐਕਸਪਲੇਨ ਕਰਦੇ ਹੈ ਫੇਲੀਅਰ ਨੂੰ ਤਾਂ ਕਿਹਨੂੰ ਕਰ ਰਹੇ ਹੈ, ਹੈ ਨਾ। ਕੋਈ ਵੀ ਚਾਹੇ ਉਹ ਸਕਸੈਸ ਹੋਏ ਚਾਹੇ ਫੇਲੀਅਰ ਹੋਏ, ਅਗਰ ਬੱਚਾ ਐਫਰਟਸ ਨੂੰ ਐਟਰੀਬਿਊਟ ਕਰ ਰਿਹਾ ਹੈ ਕਿ ਮੇਰੇ 'ਚ ਮੇਰੇ ਐਫਰਟਸ ਵਿੱਚ ਕਮੀ ਸੀਗੀ, ਜਾਂ ਸਕਸੈਸ ਇਸ ਲਈ ਕਰ ਰਿਹਾ ਕਿਉਂਕਿ ਮੈਂ ਵਧੀਆ ਐਫਰਟ ਕੀਤੇ, ਤਾਂ ਉਹ ਬੱਚਾ ਬੈਟਰ ਪਰਫੋਰਮ ਕਰੇਗਾ ਰੈਦਰ ਦੈਨ ਬਾਕੀ ਸਾਰੀਆਂ ਚੀਜ਼ਾਂ ਨਾਲ, ਠੀਕ। ਜੇ ਉਹ ਸਕਸੈਸ ਨੂੰ ਇਹ ਕਹਿੰਦਾ ਆ ਕਿ ਮੈਂ ਤਾਂ ਇੰਟੈਲੀਜੈਂਟ ਹੈ ਮੈਂ ਤਾਂ ਸਕਸੈਸਫੁਲ ਹੋਇਆ, ਉਹ ਉਹਨੂੰ ਘਟਾ ਦੇਗਾ। ਉਹਨੂੰ ਹੋ ਸਕਦਾ ਕਿ ਆਉਣ ਵਾਲੇ ਟਾਈਮ 'ਚ ਉਹ ਕਹੇ ਕਿ ਮੈਂ ਤਾਂ ਮੈਨੂੰ ਤਾਂ ਲੋੜ ਹੀ ਨਹੀਂ ਐਫਰਟ ਦੀ, ਹੈ ਨਾ। ਜੇ ਫੇਲੀਅਰ ਵਾਲਾ ਕਹੇ ਕਿ ਮੈਂ ਐਬਿਲਿਟੀ ਦੇ ਕਰਕੇ ਹੋਇਆ ਕਿ ਮੈਂ ਤਾਂ ਨਲਾਇਕ ਹੈ, ਮੈਂ ਤਾਂ, ਠੀਕ ਹੈ, ਜਿਵੇਂ ਆਪਾਂ ਬੱਚੇ ਨੂੰ ਕਹਿ ਦਿੰਦੇ ਹਾਂ ਕਿ ਤੂੰ ਫੇਲ ਹੋ ਤੂੰ ਤਾਂ ਨਲਾਇਕ ਹੈ। ਜੇ ਉਹਨੇ ਉਹ ਗੱਲ ਜੇ ਉਹ ਪਰਸਨ ਦੀ ਪਰਸਨੈਲਿਟੀ ਇੱਦਾਂ ਦੀ ਹੋਈ ਕਿ ਜੇ ਉਹਨੇ ਗੱਲ ਨੂੰ ਮੰਨ ਲਿਆ ਕਿ ਮੈਂ ਨਲਾਇਕ ਹਾਂ ਮੈਂ ਨਹੀਂ ਕਰ ਸਕਦਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਕਦੇ ਐਫਰਟ ਵੀ ਨਹੀਂ ਕਰੇਗਾ, ਠੀਕ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੋ ਡਿਪਰੈਸ਼ਨ ਅੱਜ ਵੀ ਵੱਧ ਰਿਹਾ ਹੈ ਉਹ ਉਹਦਾ ਇੱਕ ਕਾਰਨ ਇਹ ਹੈ ਕਿ ਉਹ ਆਪਣੇ ਫੇਲੀਅਰਸ ਨੂੰ ਆਪਣੇ ਉਹਨਾਂ ਕਾਰਨਾਂ ਤੇ ਐਟੀਟਿਊਡ ਕਰ ਰਹੇ ਹਨ ਜਿਹਨਾਂ ਕਾਰਨਾਂ ਨੂੰ ਚੇਂਜ ਨਹੀਂ ਕਰ ਸਕਦਾ। ਜੇ ਮੈਂ ਕਹਾਂ ਕਿ ਤੂੰ ਫੇਲ ਇਸ ਕਰਕੇ ਹੋਇਆ ਹੈ ਕਿਉਂਕਿ ਤੂੰ ਐਬਿਲਿਟੀ ਨਹੀਂ ਹੈ, ਉਹ ਬੱਚਾ ਸੋਚੇਗਾ ਅੱਛਾ ਐਬਿਲਿਟੀ ਦੀ ਗੱਲ ਹੈ, ਇਹਨੂੰ ਤਾਂ ਮੈਂ ਕਦੇ ਚੇਂਜ ਨਹੀਂ ਕਰ ਪਾਊਂਗਾ। ਹੁਣ ਆਇਆ ਜਿਹੜੀਆਂ ਚੇਂਜੇਬਲ ਹੈ, ਐਫਰਟ ਜਿਹੜਾ ਹੈ ਉਹ ਬੈਸਟ ਐਗਜ਼ਾਮਪਲ ਹੈ। ਜੇ ਤੂੰ ਸਕਸੈਸਫੁਲ ਹੋਇਆ ਤਾਂ ਮਿਹਨਤ ਕੀਤੀ ਹੈ, ਜੇ ਫੇਲ ਹੋਇਆ ਤਾਂ ਮਿਹਨਤ ਨਹੀਂ ਕੀਤੀ। ਜੇ ਮਿਹਨਤ ਨਹੀਂ ਕੀਤੀ ਮਤਲਬ ਮਿਹਨਤ ਕੀਤੀ ਜਾ ਸਕਦੀ ਹੈ, ਹੈ ਨਾ। ਜੇ ਆਪਾਂ ਕਹਿ ਦਈਏ ਕਿ ਤੂੰ ਇੰਟੈਲੀਜੈਂਟ ਹੈ ਜਾਂ ਜੇ ਤੂੰ ਇੰਟੈਲੀਜੈਂਟ ਨਹੀਂ, ਤਾਂ ਉਹ ਫੈਕਟਰ ਫਿਕਸਡ ਫੈਕਟਰ ਹੈ,
ਉਹਦੇ ਵਿੱਚ ਆਪਾਂ ਬਹੁਤ ਚੀਜ਼ਾਂ ਬਹੁਤ ਕੁਝ ਨਹੀਂ ਕਰ ਸਕਦੇ ਹੈ ਨਾ। ਕੁਝ ਲੋਕ ਲੱਕ ਨੂੰ ਕਹਿੰਦੇ ਆ ਕਿ ਮੈਂ ਲੱਕੀ ਸੀਗਾ ਜੀ, ਸਾਰੀਆਂ ਚੀਜ਼ਾਂ ਡੀਮੋਟੀਵੇਟਿੰਗ ਹੈ। ਐਫਰਟ ਜਿਹੜਾ ਹੈ ਉਹਦੇ ਤੇ ਆਪਾਂ ਨੇ ਦੇਖਿਆ ਹੋਣਾ। ਲਾਸਟ ਫੈਕਟਰ ਜਿਹੜਾ ਮੈਂ ਗੱਲ ਕੀਤੀ ਕਿ ਮੋਟੀਵੇਸ਼ਨ ਤਾਂ ਹੋਏਗੀ ਕਿ ਬੱਚੇ ਦੀ ਸਾਊਂਡ ਮੈਂਟਲ ਹੈਲਥ ਹੋਏਗੀ ਹੈ ਨਾ। ਇਹ ਹੁਣ ਸਾਊਂਡ ਮੈਂਟਲ ਹੈਲਥ ਜਾਂ ਵੈਲਬੀਂਗ ਤੇ ਨੈਕਸਟ ਸਾਰਾ ਜਿਹੜਾ ਲੈਕਚਰ ਹੈ ਉਹ ਅਸੀਂ ਇਸ ਵੈਲਬੀਂਗ ਜਾਂ ਸਾਊਂਡ ਮੈਂਟਲ ਹੈਲਥ ਤੇ ਆਪਾਂ ਲਗਾਉਣਾ ਹੈ। ਠੀਕ ਹੈ, ਮੈਂ ਕੁਛ ਡਿਸਕਸ਼ਨ ਕਰਨਾ ਚਾਹੁੰਦਾ ਸੀਗਾ ਜੇ ਕੁਛ ਟਾਈਮ ਅਲਾਊ ਕਰਨ ਤਾਂ। ਇੱਕ ਇਹ ਮੈਂ ਥੋੜ੍ਹੀ ਜਿਹੀ ਐਕਟੀਵਿਟੀ ਕਰਵਾਉਣਾ ਚਾਹੁੰਦਾ ਸੀਗਾ ਆਪਾਂ ਜੇ ਆਪਾਂ ਕਰ ਪਾਈਏ ਤਾਂ, ਕਿ ਅਸੀਂ ਤੇ ਜੇ ਤੁਹਾਨੂੰ ਮੈਂ ਪੁੱਛਾਂ ਕਿ ਤੁਸੀਂ ਆਪਣੇ ਬੱਚੇ ਜਿਹੜੇ ਹੈ ਆਪਣੇ ਹੈ ਨਾ, ਉਹਨਾਂ ਨੂੰ ਉਹਨਾਂ ਦੀ ਲਾਈਫ ਦੇ ਵਿੱਚ ਕੀ ਦੇਖਣਾ ਚਾਹੁੰਦੇ ਹੋ, ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਚਾਹੁੰਦੇ ਹੋ ਹੈ ਨਾ। ਜੇ ਮੈਂ ਇਹਨੂੰ ਵਾਇੰਡ ਅਪ ਇਸ ਤਰ੍ਹਾਂ ਆਪਣੇ ਵੀ ਕਰਾਂ ਕਿ ਜ਼ਿਆਦਾਤਰ ਮੈਂ ਪੁੱਛਦਾ ਹਾਂ ਤਾਂ ਜ਼ਿਆਦਾਤਰ ਇਹ ਲੋਕ ਇਹ ਕਹਿੰਦੇ ਆ ਕਿ ਅਸੀਂ ਖੁਸ਼ ਦੇਖਣਾ ਚਾਹੁੰਦੇ ਹਾਂ, ਮਤਲਬ ਹੈ ਨਾ ਕਿ ਸਾਡੇ ਬੱਚੇ ਖੁਸ਼ ਰਹਿਣ ਹਨ, ਜਾਂ ਉਹ ਦੇਖਣਾ ਚਾਹੁੰਦੇ ਆ ਕਿ ਉਹ ਜਿਹੜੇ ਹੈ ਉਹ ਸਕਸੈਸਫੁਲ ਹੋ ਪਾਉਣ, ਵਧੀਆ ਹਿਊਮਨ ਬੀਇੰਗ ਬਣ ਪਾਉਣ ਹੈ ਨਾ। ਆਹ ਚੀਜ਼ਾਂ ਪੋਜ਼ਿਟਿਵ ਚੀਜ਼ਾਂ ਸਾਰੀਆਂ ਦਾ ਅਸੀਂ ਨਾਮ ਲੈਂਦੇ ਹਾਂ, ਲੇਕਿਨ ਜੋ ਕੁਛ ਅਸੀਂ ਉਹਨਾਂ ਨੂੰ ਇਨਫੋਰਮਲੀ ਤੇ ਫੋਰਮਲੀ ਜੋ ਉਹਨਾਂ ਨੂੰ ਅਸੀਂ ਦੇ ਰਹੇ ਹਾਂ ਕਿ ਉਹ ਉਹਦੇ ਨਾਲ ਮੈਚ ਕਰ ਰਿਹਾ ਹੈ, ਇਹ ਕੁਐਸਚਨ ਜਿਹੜਾ ਹੈ ਇਹ ਅਸੀਂ ਆਪਣੇ ਆਪ ਤੋਂ ਸਾਨੂੰ ਲਗਾਤਾਰ ਪੁੱਛਦੇ ਰਹਿਣਾ ਚਾਹੀਦਾ ਹੈ। ਚਾਹੁੰਦੇ ਹਾਂ ਅਸੀਂ ਹੈਪੀਨੈਸ, ਸਾਨੂੰ ਪਤਾ ਹੈ ਕਿ ਉਹ ਬੱਚਾ ਜਿਹੜਾ ਹੈ ਉਹ ਮਤਲਬ ਆਪਣੀ ਲਾਈਫ ਦੇ ਵਿੱਚ ਖੁਸ਼ ਰਹੇ ਹੈ ਨਾ। ਹੈਪੀਨੈਸ ਦੀ ਬਹੁਤ ਬਰੋਡ ਡੈਫੀਨੇਸ਼ਨ ਹੈ, ਸਭ ਕੁਛ ਠੀਕ ਚੱਲਦਾ ਰਹੇ, ਫਿਜ਼ੀਕਲ ਮੈਂਟਲੀ ਸਭ ਕੁਛ ਪ੍ਰੋਪਰ ਚੱਲਦਾ ਰਹੇ। ਬਟ ਜੋ ਅਸੀਂ ਉਹਨੂੰ ਇਨਫੋਰਮਲੀ ਮਤਲਬ ਜੋ ਅਸੀਂ ਘਰ ਦੇ ਵਿੱਚ ਉਹਨੂੰ ਸਿਖਾਉਂਦੇ ਹਾਂ ਜਾਂ ਉਹ ਸਕੂਲ ਤੋਂ ਸਿੱਖ ਰਿਹਾ ਹੈ, ਉਹਦੀ ਹੈਪੀਨੈਸ ਦਾ ਵਿੱਚ ਮੈਨੂੰ ਮੈਂ ਨਹੀਂ ਦੇਖ ਪਾ ਰਿਹਾ ਕਿ ਉਹ ਕਿਤੇ ਉਹ ਹੈਪੀਨੈਸ ਦੇ ਵਿੱਚ ਉਹਦਾ ਕੋਈ ਇਜਾਫਾ ਜੋ ਹੈ ਉਹ ਹੋ ਰਿਹਾ ਹੈ ਨਾ। ਇਹ ਇੱਕ ਬਹੁਤ ਕ੍ਰਿਟੀਕਲ ਕੁਐਸਚਨ ਹੈ ਸੋਚਣ ਵਾਲਾ ਕਿ ਗੋਲ ਤਾਂ ਸਾਡਾ ਹੈ ਸਾਊਂਡ ਮੈਂਟਲ ਹੈਲਥ, ਗੋਲ ਤਾਂ ਸਾਡਾ ਹੈ ਵੈਲਬੀਂਗ, ਠੀਕ ਹੈ, ਪਰ ਅਸੀਂ ਅਸੀਂ ਕੀ ਉਹਨਾਂ ਨੂੰ ਵੈਲਬੀਂਗ ਦੇ ਵੱਲ ਲੈ ਕੇ ਜਾ ਪਾ ਰਹੇ ਹਾਂ ਜਾਂ ਨਹੀਂ ਲੈ ਕੇ ਜਾ ਪਾ ਰਹੇ ਹੈ ਨਾ। ਇਹ ਕੁਐਸਚਨ ਅਸੀਂ ਪੁੱਛਣਾ, ਜੇ ਬਾਅਦ ਦੇ ਵਿੱਚ ਤੁਸੀਂ ਸੋਚ ਕੇ ਰੱਖ ਸਕਦੇ ਹੋ, ਜੇ ਬਾਅਦ 'ਚ ਸਾਨੂੰ ਕੁਛ ਟਾਈਮ ਅਲਾਊ ਕਰਨਗੇ ਤਾਂ ਅਸੀਂ ਇਹਦੇ ਬਾਰੇ ਆਪਾਂ ਡਿਸਕਸ ਕਰਾਂਗੇ, ਠੀਕ ਹੈ ਜੀ। ਹੁਣ ਮੈਂਟਲ ਹੈਲਥ ਦੀ ਮੈਂ ਗੱਲ ਕੀਤੀ, ਉਹ ਮੈਂਟਲ ਹੈਲਥ ਹੁੰਦੀ ਕੀ ਹੈ ਨਾ। ਮੈਂਟਲ ਹੈਲਥ ਨੂੰ ਮੈਂ ਕਿਹਾ ਕਿ ਮੈਂਟਲ ਹੈਲਥ ਅਸੀਂ ਅਚੀਵ ਕਰਨੀ, ਉਹਨੂੰ ਹੈ ਕੀ ਹੈ ਮੈਂਟਲ ਹੈਲਥ, ਬਹੁਤ ਸਾਰੀਆਂ ਮਿਸਕਨਸੈਪਸ਼ਨ ਹੈ, ਮੈਂ ਜਲਦੀ ਜਲਦੀ ਆਪਾਂ ਇਹਨੂੰ ਕਰ ਲਈ। ਮੈਂਟਲ ਹੈਲਥ ਸਿਰਫ ਇਹ ਨਹੀਂ ਹੈ ਕਿ ਜਿਹੜਾ ਬੰਦਾ ਜਿਹੜਾ ਪਰਸਨ ਕਿਸੇ ਮੈਂਟਲ ਹੈਲਥ ਡਿਸਆਰਡਰ ਤੋਂ ਸਫ਼ਰ ਨਹੀਂ ਕਰ ਰਿਹਾ ਉਹ ਮੈਂਟਲ ਹੈਲਦੀ ਹੈ, ਮੈਂਟਲੀ ਹੈਲਦੀ ਹੈ। ਮੈਂਟਲ ਹੈਲਥ ਮਤਲਬ ਮਾਨਸਿਕ ਸਾਡੀ ਸਾਡੀ ਸਿਹਤ ਹੈ ਜਿਹੜੀ, ਉਹ ਇਸ ਚੀਜ਼ 'ਤੇ ਡਿਪੈਂਡ ਨਹੀਂ ਕਰਦੀ ਕਿ ਤੁਸੀਂ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ। ਮੈਂਟਲ ਹੈਲਥ ਉਹ ਹੁੰਦੀ ਹੈ ਕਿ ਜਿਹਦੇ ਵਿੱਚ ਕੁਛ ਪੋਜ਼ਿਟਿਵ ਐਲੀਮੈਂਟਸ ਹੋਣ ਹੈ ਨਾ। ਤੁਸੀਂ ਆਪਣੇ ਆਪ ਨੂੰ ਪੁੱਛੋ, ਆ ਮੈਂ ਤਿੰਨ ਇਨਗਰੀਡੀਐਂਟਸ ਇੱਥੇ ਮੈਂਸ਼ਨ ਕੀਤੇ ਹੈ, ਇਹ ਤੁਸੀਂ ਆਪਣੇ ਆਪ ਤੋਂ ਕੁਐਸਚਨ ਪੁੱਛਣੇ ਆ ਕਿ ਕੀ ਤੁਹਾਡੀ ਸਬਜੈਕਟਿਵ ਵੈਲਬੀਂਗ ਜਿਹੜੀ ਹੈ ਉਹ ਪੋਜ਼ਿਟਿਵ ਹੈ ਜਾਂ ਨਹੀਂ। ਸਬਜੈਕਟਿਵ ਵੈਲਬੀਂਗ ਨੂੰ ਮੈਂ ਹੋਰ ਅਗਰ ਜੇ ਡਿਫਾਈਨ ਕਰਾਂ, ਸਬਜੈਕਟਿਵ ਵੈਲਬੀਂਗ ਮਤਲਬ ਤੁਸੀਂ ਪਿਛਲੇ 1 ਮਹੀਨੇ ਤੋਂ ਆਪਣੇ ਆਪ ਨੂੰ ਦੇਖੋ, ਕਿੰਨੀ ਦੇਰ ਤੁਸੀਂ ਕਿੰਨੀ ਵਾਰੀ ਤੁਸੀਂ ਪੋਜ਼ਿਟਿਵ ਇਮੋਸ਼ਨ ਐਕਸਪੀਰੀਅੰਸ ਕੀਤੇ, ਕਿੰਨੀ ਵਾਰ ਤੁਸੀਂ ਨੈਗੇਟਿਵ ਇਮੋਸ਼ਨ ਐਕਸਪੀਰੀਅੰਸ ਕੀਤੇ, ਬੈਲੈਂਸ ਕੀ ਸੀਗਾ। ਜੇ ਬੈਲੈਂਸ ਹੈ ਤਾਂ ਇਟ ਮੀਨਸ ਠੀਕ ਹੈ, ਕਿਉਂਕਿ ਨੈਗੇਟਿਵ ਇਮੋਸ਼ਨ ਵੀ ਲਾਈਫ ਦਾ ਪਾਰਟ ਹੈ, ਪੋਜ਼ਿਟਿਵ ਵੀ ਪਾਰਟ ਹੈ। ਜੇ ਜ਼ਿਆਦਾ ਨੈਗੇਟਿਵ ਹੈ ਨਾ, ਜੇ ਪੋਜ਼ਿਟਿਵ ਘੱਟ ਹੈ ਨੈਗੇਟਿਵ ਜ਼ਿਆਦਾ ਹੋ ਰਹੇ, ਇਟ ਮੀਨਸ ਸਬਜੈਕਟਿਵ ਵੈਲਬੀਂਗ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਫ਼ਰ ਕਰ ਰਹੀ ਹੈ, ਇਟ ਮੀਨਸ ਉਹ ਮੈਂਟਲ ਹੈਲਥ ਵੱਲ ਅਸੀਂ ਨਹੀਂ ਜਾ ਪਾ ਰਹੇ। ਦੂਸਰਾ ਹੁੰਦਾ ਹੈ ਸਾਈਕੋਲੋਜੀਕਲ ਵੈਲਬੀਂਗ, ਇਹਨਾਂ ਵੀ ਦੋਨਾਂ ਵਿੱਚ ਡਿਫਰੈਂਸ ਇਹ ਹੁੰਦੀ ਹੈ, ਜਦੋਂ ਮੈਨੂੰ ਇਹ ਲੱਗਦਾ ਆ, ਮੇਰੀ ਇਹ ਫੀਲਿੰਗ ਹੁੰਦੀ ਹੈ ਕਿ ਜੋ ਮੈਂ ਕੰਮ ਕਰ ਰਿਹਾ ਹਾਂ, ਹੁਣ ਤੁਸੀਂ ਟੀਚਿੰਗ ਕਰ ਰਹੇ ਹੋ ਜਾਂ ਕੁਛ ਹੋਰ ਕੰਮ ਕਰ ਰਹੇ ਹੋ, ਇਹ ਜੋ ਮੈਂ ਕਰ ਸਕਦਾ ਸੀ ਮੈਂ ਉਹ ਕਰ ਰਿਹਾ ਹਾਂ ਹੈ ਨਾ। ਇਹ ਮੇਰਾ ਮੈਕਸੀਮਮ ਹੈ ਜੋ ਮੈਂ ਕਰ ਸਕਦਾ ਹਾਂ ਆਪਣੀ ਕੈਪੇਬਿਲਿਟੀ ਦੇ ਹਿਸਾਬ ਨਾਲ। ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਸਾਈਕੋਲੋਜੀਕਲ ਵੈਲਬੀਂਗ 'ਤੇ ਹਾਈ ਤਾਂ ਹੀ ਹੋਵਾਂਗੇ ਜੇ ਅਸੀਂ ਦੁਨੀਆ ਦੀ ਸਭ ਤੋਂ ਬੈਸਟ ਪੋਜੀਸ਼ਨ 'ਤੇ ਬੈਠੇ ਹਾਂ। ਰਾਈਟ, ਈਵਨ ਇਫ ਆਪਾਂ ਇੱਕ ਛੋਟੇ ਜਿਹੀ ਕੋਈ ਮਾਈਨਿਊਟ ਜਿਹਾ ਕੰਮ ਵੀ ਕਰ ਰਹੇ ਹਾਂ, ਬਟ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਹਾਂ ਮੈਂ ਇੰਨਾ ਇੰਨੇ ਕੁ ਦੇ ਲਾਇਕ ਹੀ ਸੀਗਾ, ਮੈਂ ਇੰਨਾ ਕਰ ਰਿਹਾ ਹਾਂ, ਤਾਂ ਉਹ ਵੀ ਬੰਦਾ ਮੈਂਟਲੀ ਹੈਲਦੀ ਹੈ। ਰਾਈਟ, ਤਾਂ ਸਾਈਕੋਲੋਜੀਕਲ ਵੈਲਬੀਂਗ ਹੋਇਆ, ਤੁਹਾਨੂੰ ਲੱਗਦਾ ਕਿ ਤੁਸੀਂ ਹੋਰ ਐਕਸਪਲੋਰ ਕਰਦੇ ਜਾਂ ਕੁਛ ਹੁੰਦਾ ਜਾਂ ਇਹਨੂੰ ਵਧਾ ਸਕਦੇ ਸੀ, ਜੇ ਤੁਹਾਨੂੰ ਲੱਗਦਾ ਆ ਤਾਂ ਇਟ ਮੀਨਸ ਤੁਹਾਨੂੰ ਵਧਾਉਣਾ ਚਾਹੀਦਾ ਆ, ਤਾਂ ਹੀ ਤੁਹਾਡੀ ਮੈਂਟਲ ਹੈਲਥ ਜਿਹੜੀ ਹੈ ਉਹ ਪ੍ਰੋਪਰ ਹੋਈ। ਅਦਰਵਾਈਜ਼ ਆਲ ਦੇਰ ਇਜ਼ ਸਮਥਿੰਗ ਇਨ ਯੂਅਰ ਮਾਈਂਡ ਦੈਟ ਦੈਟ ਇਜ਼ ਬੋਦਰਿੰਗ ਯੂ। ਰਾਈਟ, ਸਮਟਾਈਮ ਇਟਸ ਇਟਸ ਕੌਨਸ਼ੀਅਸ, ਸਮਟਾਈਮ ਇਟ ਇਜ਼ ਅਨਕੌਨਸ਼ੀਅਸ, ਲੇਕਿਨ ਉਹ ਦਿਮਾਗ ਦੇ ਵਿੱਚ ਅਨਫਿਨਿਸ਼ਡ
ਜਿਹੜਾ ਬਿਜ਼ਨਸ ਹੈ ਨਾ ਤੁਹਾਡਾ, ਅਨਫਿਨਿਸ਼ਡ ਟਾਸਕ ਹੈ, ਉਹ ਘੁੰਮਦੇ ਰਹਿੰਦੇ ਆ, ਉਹ ਸਾਈਕੋਲੋਜੀਕਲ ਵੈਲਬੀਇੰਗ ਨੂੰ ਆਣ ਨਹੀਂ ਦਿੰਦੇ। ਸੋਸ਼ਲ ਵੈਲਬੀਇੰਗ ਥਰਡ ਐਲੀਮੈਂਟ ਹੈ, ਉਹ ਇਹ ਕਹਿੰਦਾ ਹੈ ਕਿ ਤੁਹਾਡੇ ਰਿਲੇਸ਼ਨਸ਼ਿਪ ਜਿਹੜੇ ਹੈ ਉਹ ਕਿੱਦਾਂ ਦੇ, ਕੀ ਤੁਸੀਂ ਰਿਲਾਈ ਕਰ ਸਕਦੇ ਹੋ, ਕਿ ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਈਜ਼ੀ ਦੂਸਰਿਆਂ ਦੇ ਨਾਲ ਹੈਲਦੀ ਰਿਲੇਸ਼ਨਸ਼ਿਪ ਬਣਾ ਪਾਉਂਦੇ ਹੋ ਅਤੇ ਉਹਨਾਂ ਨੂੰ ਮੇਨਟੇਨ ਕਰ ਪਾਉਂਦੇ ਹੋ, ਜੇ ਤੁਹਾਨੂੰ ਲੱਗਦਾ ਆ ਤੇ ਇਹਦਾ ਮਤਲਬ ਤੁਸੀਂ ਸੋਸ਼ਲ ਵੈਲਬੀਇੰਗ ਜਿਹੜੀ ਆ ਉਹ ਹਾਈ ਆ। ਔਰ ਇਹ ਸੋਸ਼ਲ ਵੈਲਬੀਇੰਗ, ਲੈਟ ਮੀ ਟੈਲ ਯੂ, ਅਸੀਂ ਐਵੇਂ ਨਹੀਂ ਗੱਲਾਂ ਕਰਦੇ ਕਿ ਹਿਊਮਨ ਬੀਇੰਗਸ ਆਰ ਸੋਸ਼ਲ, ਹਿਊਮਨ ਸੋਸ਼ਲ ਬੀਇੰਗ, ਬਿਨਾਂ ਕੁਛ ਵੀ ਚੀਜ਼, ਕੋਈ ਵੀ ਚੀਜ਼ ਜਿਹੜੀ ਪੋਜ਼ਿਟਿਵ ਹੈ ਉਹ ਇਕੱਲੇ ਦੇ ਵਿੱਚ ਕਦੇ ਵੀ ਪੋਜ਼ਿਟਿਵ ਨਹੀਂ ਹੋ ਸਕਦੇ। ਜਿਹੜੇ ਬੀਇੰਗਸ ਹੈ ਹੋਰ, ਆਈ ਮੀਨ ਹਿਊਮਨ ਬੀਇੰਗ ਹੋਰ ਹੈ, ਉਹਨਾਂ ਨੂੰ ਦੇ ਨਾਲ ਹੀ ਸਾਡੀ ਜਿਹੜੀ ਹੈ ਵੈਲਬੀਇੰਗ ਡਿਵੈਲਪ ਹੁੰਦੀ ਹੈ। ਉਹ ਤੁਹਾਡੇ ਫੈਮਿਲੀ ਮੈਂਬਰਸ ਵੀ ਹੋ ਸਕਦੇ ਹੈ, ਜਿੰਨਾ ਐਕਸਟੈਂਡਡ ਤੁਹਾਡਾ ਗਰੁੱਪ ਹੋਏਗਾ, ਹੈਲਦੀ ਰਿਲੇਸ਼ਨਸ਼ਿਪ ਆਈ ਐਮ ਟਾਕਿੰਗ ਅਬਾਊਟ, ਹੈਲਦੀ ਰਿਲੇਸ਼ਨਸ਼ਿਪ, ਠੀਕ ਹੈ, ਉਹਨਾਂ ਜ਼ਿਆਦਾ ਵਧੀਆ ਤੁਹਾਡੇ ਲਈ, ਤੁਹਾਡੀ ਮੈਂਟਲ ਹੈਲਥ ਨੂੰ ਪ੍ਰਮੋਟ ਕਰੇਗਾ। ਹੁਣ ਇਹ ਤਿੰਨ ਕੁਐਸਚਨ ਆਪਣੇ ਆਪ ਤੋਂ ਪੁੱਛਣੇ ਆ ਕਿ ਮੈਂ ਕੀ, ਮੈਂ ਸਬਜੈਕਟਿਵ ਵੈਲਬੀਇੰਗ ਤੇ ਕਿੱਥੇ ਹਾਂ, ਸਾਈਕੋਲੋਜੀਕਲ ਵੈਲਬੀਇੰਗ ਤੇ ਕਿੱਥੇ ਹਾਂ, ਅਤੇ ਸੋਸ਼ਲ ਵੈਲਬੀਇੰਗ ਤੇ ਕਿੱਥੇ ਹਾਂ। ਜੇ ਤੁਹਾਨੂੰ ਲੱਗਦਾ ਹੈ ਕਿ ਪੋਜ਼ਿਟਿਵ ਹੈ ਸਾਰਾ ਕੁਛ, ਵੈਰੀ ਗੁੱਡ, ਇਹੀ ਚਾਹੀਦਾ ਆ, ਇਹਨੂੰ ਅੱਗੇ ਮੇਨਟੇਨ ਕਰਕੇ ਰੱਖਣਾ ਆ, ਇਹ ਵੈਲਬੀਇੰਗ ਦੀ ਗੱਲ ਹੈ। ਵੈਲਬੀਇੰਗ ਜਿਹੜੀ ਹੈ, ਤੁਸੀਂ ਮਤਲਬ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਜਦੋਂ ਅਸੀਂ ਮੈਂਟਲੀ ਸਾਊਂਡ ਹੈ, ਤੁਹਾਡਾ ਤੁਹਾਡਾ ਅਟੈਂਸ਼ਨ ਜਿਹੜੀ ਹੈ ਬਹੁਤ ਬਰੋਡ ਹੋ ਜਾਂਦੀ ਹੈ, ਤੁਸੀਂ ਵੱਧ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਹੋ ਜਾਂਦੇ ਹੋ ਹੋਰ, ਤੁਸੀਂ ਆਪਣੇ ਪਿਛਲੇ ਟਾਈਮ ਨੂੰ ਇਮੇਜਿਨ ਕਰਕੇ ਦੇਖੋ, ਜਦੋਂ ਕੁਛ ਕ੍ਰੀਏਟਿਵ ਹੋਇਆ, ਜਦੋਂ ਤੁਸੀਂ ਵਧੀਆ ਚੀਜ਼ ਕੋਈ ਸਿੱਖੀ, ਮੋਰ ਹੋਲਿਸਟਿਕ ਅੰਡਰਸਟੈਂਡਿੰਗ ਸਿੱਖੀ, ਉਦੋਂ ਤੁਹਾਡਾ ਮੂਡ ਕਿਹੋ ਜਿਹਾ ਸੀਗਾ, ਹੈ ਨਾ, ਉਦੋਂ ਜਦੋਂ ਮੈਂਟਲ ਹੈਲਥ ਪੋਜ਼ਿਟਿਵ ਸੀਗੀ ਉਦੋਂ ਤੁਸੀਂ ਵਧੀਆ ਕਰ ਪਾਏ ਚੀਜ਼ਾਂ। ਇਹੀ ਚੀਜ਼ ਹੁਣ ਅਸੀਂ ਬੱਚਿਆਂ ਦੇ ਵਿੱਚ ਦੇਖਣੀ ਹੈ ਕਿ ਕੀ ਬੱਚਾ ਜਿਹੜਾ ਹੈ ਉਹਦੀ ਵੈਲਬੀਇੰਗ ਸਾਊਂਡ ਹੈ ਜਾਂ ਨਹੀਂ, ਅਗਰ ਨਹੀਂ ਹੈ ਤਾਂ ਉਹ ਲਰਨਿੰਗ ਜਿਹੜੀ ਹੈ ਉਹ ਫੈਸਿਲੀਟੇਟ ਨਹੀਂ ਹੋਏਗੀ। ਇਹੀ ਗੋਲ ਹੈ ਕਿ ਵੈਲਬੀਇੰਗ ਨੂੰ ਕਲਾਸ ਦੇ ਵਿੱਚ ਹੀ ਕਿਵੇਂ ਇਨਹਾਂਸ ਕਰ ਦਿੱਤਾ ਜਾਏ, ਹੈ ਨਾ, ਆਪਾਂ ਇਹ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਦਾਂ, ਕੀ ਇਹ ਫੀਜੀਬਲ ਹੈ ਵੀ ਹੈ ਜਾਂ ਨਹੀਂ ਹੈ, ਹੈ ਨਾ, ਅਗਰ ਹੈ ਤਾਂ ਇਹ ਕਿੱਦਾਂ ਕੀਤਾ ਜਾ ਸਕਦਾ ਆ, ਹੈ ਨਾ, ਕਿਵੇਂ ਇਹਨੂੰ ਇੰਪਲੀਮੈਂਟ ਕੀਤਾ ਜਾ ਸਕਦਾ ਆ। ਇਹ ਉਸ ਸਟੇਜ ਤੇ ਇਹ ਕੰਮ ਚੱਲ ਰਿਹਾ, ਕੁਛ ਕੰਮ ਆਲਰੇਡੀ ਹੋ ਚੁੱਕੇ, ਕੁਛ ਕੰਮ ਆਲਰੇਡੀ ਹੋ ਵੀ ਚੁੱਕੇ ਹੈ, ਔਰ ਟੈਸਟ ਜਿਹੜੇ ਹੈ ਉਹ ਬਹੁਤ ਪੋਜ਼ਿਟਿਵ ਹੈ, ਮਤਲਬ ਵੈਸਟਰਨ ਕੰਟਰੀ ਦੇ ਵਿੱਚ ਉਹ ਟੈਸਟ ਬਹੁਤ ਪੋਜ਼ਿਟਿਵ ਹੈ, ਠੀਕ ਹੈ। ਆ ਮੈਂ ਗੱਲ ਆਲਰੇਡੀ ਮੈਂ ਕਰ ਚੁੱਕਿਆ ਹਾਂ ਕਿ ਮੈਂਟਲ ਹੈਲਥ ਜਿਹੜੀ ਹੈ ਉਹ ਰਿਮੂਵਿੰਗ ਡਿਸੇਬਲਿੰਗ ਕੰਡੀਸ਼ਨ ਜਿਹੜੀ ਹੈ ਉਹ ਹੈਲਪ ਨਹੀਂ ਕਰਨਗੀਆਂ। ਜੇ ਆਪਾਂ ਕਹਿ ਦਈਏ ਕਿ ਸਿਰਫ ਸਿਰਫ ਆਪਾਂ ਵੀਕਨੈਸਿਸ ਹਟਾ ਦਈਏ ਤਾਂ ਉਹ ਹੈਲਪ ਨਹੀਂ ਕਰਨਗੀਆਂ, ਉਹਨਾਂ ਨੂੰ ਇਨੇਬਲਿੰਗ ਕੰਡੀਸ਼ਨ ਸਾਨੂੰ ਪ੍ਰੋਵਾਈਡ ਕਰਨੀਆਂ ਪੈਣਗੀਆਂ, ਰਾਈਟ। ਸਿੰਪਲ ਇਨ ਵਨ ਸੈਂਟੈਂਸ ਹੇਅਰ ਇਫ ਯੂ ਕੈਨ ਸੀ, ਇਹ ਬਿਲਡ ਸਟਰੈਂਥ ਇਜ਼ ਦਾ ਕੀਵਰਡ। ਤੇ ਸਾਡੀ ਕੋਸ਼ਿਸ਼ ਪਹਿਲਾਂ ਸਾਈਕੋਲੋਜੀ ਦੇ ਵਿੱਚ ਕੀ ਕਰ ਰਹੇ ਸੀਗੇ ਕਿ ਜੇ ਕੋਈ -10 ਹੈ ਤਾਂ ਉਹਨੂੰ -2 ਤੇ ਲਿਆਓ ਜਾਂ 0 ਤੇ ਲਿਆਓ, ਤਾਂ ਉਹੀ ਗੋਲ ਸੀਗਾ ਸਾਈਕੋਲੋਜੀ ਦਾ। ਬਟ ਹੁਣ ਹੈ ਕਿ ਅਗਰ ਕੋਈ ਪਲੱਸ ਤੇ ਵੀ ਹੈ ਤਾਂ ਉਹਨੂੰ ਹੋਰ ਪਲੱਸ 'ਚ ਲੈ ਕੇ ਜਾਣਾ ਹੈ, ਠੀਕ ਹੈ, +1 ਤੋਂ ਲੈ ਕੇ +7 ਤੱਕ ਲੈ ਕੇ ਜਾਣਾ ਹੈ, ਜਸਟ ਐਨ ਐਗਜ਼ਾਮਪਲ, ਰਾਈਟ। ਹੁਣ ਆਪਾਂ ਇਹ ਫਾਈਨਲ ਟੋਪਿਕ ਤੇ ਆ ਰਹੇ ਹਾਂ ਕਿ ਜਿਹੜੀ ਹੈ ਇੰਪਰੂਵ ਕਰਨ ਦੇ ਕੀ ਕੀ ਰਸਤੇ ਹੈ, ਕੀ ਕੀ ਤਰੀਕੇ ਹੈ, ਹੈ ਨਾ। ਬਹੁਤ ਸਾਰੇ ਅਲੱਗ ਅਲੱਗ ਤਰੀਕਿਆਂ ਦੇ ਨਾਲ ਵੈਲਬੀਇੰਗ ਨੂੰ ਇਨਹਾਂਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਡਿਫਰੈਂਟ ਆਈਡੀਓਲੋਜੀਜ਼ ਨੇ, ਤੁਸੀਂ ਪਹਿਲਾਂ ਵੀ ਪੜ੍ਹਿਆ ਹੋਏਗਾ, ਸੁਣਿਆ ਹੋਏਗਾ ਇਹਦੇ ਬਾਰੇ ਕਿ ਵੈਲਬੀਇੰਗ ਨੂੰ ਇਨਹਾਂਸ ਕਰਨ ਦੇ ਲਈ ਬਹੁਤ ਸਾਰੇ ਤਰੀਕੇ ਦੱਸੇ ਗਏ। ਰਿਲੀਜੀਅਸ ਪ੍ਰੈਕਟਿਸ ਜਿਹੜੀਆਂ ਹੈ ਉਹ ਸੁਜੈਸਟ ਕੀਤੀਆਂ ਗਈਆਂ ਆ, ਮੈਡੀਟੇਸ਼ਨ ਪ੍ਰੈਕਟਿਸ ਸੁਜੈਸਟ ਕੀਤੀਆਂ ਗਈਆਂ ਆ, ਹੈ ਨਾ। ਬਹੁਤ ਸਾਰੀਆਂ ਚੀਜ਼ਾਂ ਹਰੇਕ ਬੰਦੇ ਨੇ ਆਪਣੀ ਆਈਡੀਓਲੋਜੀ ਦੇ ਹਿਸਾਬ ਨਾਲ ਉਹਨਾਂ ਨੂੰ ਸਾਨੂੰ ਸਾਡੀ ਵੈਲਬੀਇੰਗ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਆ। ਬੁੱਧੀਜ਼ਮ ਨੇ ਆਪਣੇ ਚੀਜ਼ਾਂ ਨਾਲ ਦੱਸਿਆ ਜਾਂਦੀ ਹੈ ਤਾਂ ਉਦੋਂ ਵੈਲਬੀਇੰਗ ਹੈ, ਹੈ ਨਾ। ਕੁਛ ਹੋਰ ਰਿਲੀਜੀਅਸ ਪ੍ਰੈਕਟਿਸ ਨੇ ਦੱਸਿਆ ਕਿ ਜਦੋਂ ਤੁਸੀਂ ਡਿਜ਼ਾਇਰ ਨੂੰ ਛੱਡ ਦਿੰਦੇ ਹੋ ਤਾਂ ਵੈਲਬੀਇੰਗ ਹੈ। ਸਾਈਕੋਲੋਜੀ ਇਸ ਬਾਰੇ ਕੀ ਰਾਏ ਰੱਖਦੇ ਹੈ? ਸਾਈਕੋਲੋਜੀ ਦੇ ਵਿੱਚ ਇੱਕ ਬਹੁਤ ਫੇਮਸ ਨਾਮ ਹੈ ਮਾਰਟਿਨ ਸੈਲਿਗਮੈਨ, ਪੋਜ਼ਿਟਿਵ ਸਾਈਕੋਲੋਜੀ ਦਾ ਉਹ ਕਰਤਾ ਨੂੰ ਆਪਾਂ ਕਹਿ ਸਕਦੇ ਹਾਂ ਕਿ ਪੋਜ਼ਿਟਿਵ ਸਾਈਕੋਲੋਜੀ ਨੂੰ ਲੈ ਕੇ ਆਉਣ ਵਾਲਾ। ਉਸ ਤੋਂ ਪਹਿਲਾਂ ਕੀ ਸੀਗੀ? ਕਲੀਨਿਕਲ ਸਾਈਕੋਲੋਜੀ ਸੀਗੀ, ਨੈਗੇਟਿਵ ਟੂ ਨਿਊਟਰਲ। ਸੈਲਿਗਮੈਨ ਜਿਹੜਾ ਸੀ ਉਹ ਉਹਨੇ ਕੁਛ ਇਹੋ ਜਿਹੇ ਕੰਮ ਹੈ ਉਹਨਾਂ ਦੇ ਕਿ ਪੋਜ਼ਿਟਿਵ ਸਾਈਕੋਲੋਜੀ ਨੂੰ ਲੈ ਕੇ ਆਏ, ਹੈ ਨਾ। ਪੋਜ਼ਿਟਿਵ ਸਾਈਕੋਲੋਜੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਟਰੈਂਥ ਨੂੰ ਡਿਵੈਲਪ ਕਰਨਾ ਹੈ ਜਿਹੜੀਆਂ ਅਸੀਂ ਨਹੀਂ ਕਰ ਰਹੇ। ਅਸੀਂ ਅਜ਼ੂਮ ਕਰ ਰਹੇ ਹਾਂ ਕਿ ਬੱਚਾ ਸ਼ਾਇਦ ਇਹ ਚੀਜ਼ਾਂ ਆਪ ਹੀ ਸਿੱਖ ਲਏਗਾ, ਲੇਕਿਨ ਉਹ ਸਾਨੂੰ ਸਿਖਾਉਣੀਆਂ ਪੈਣਗੀਆਂ ਉਹਨਾਂ ਨੂੰ।
है ना, उस साडे करिकुलम दा पार्ट सानू बनाना पएगा उस चीज नू। ਤਾਂ ਬਹੁਤ ਸਾਰੀਆਂ ਚੀਜ਼ਾਂ ਇਹਦੀਆਂ ਬੁੱਕਸ ਸੈਲਿਗਮੈਨ ਜਿਹੜੀਆਂ ਬੁੱਕਸ ਹੈ ਕਾਫੀ ਜਿਹੜੀਆਂ ਅੱਛੀਆਂ ਜਿਨ੍ਹਾਂ ਨੇ ਪੋਜ਼ਿਟਿਵ ਸਾਈਕੋਲੋਜੀ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ। ਜਿਸ ਚੋਂ ਇੱਕ ਔਥੈਂਟਿਕ ਹੈਪੀਨੈਸ ਸੀਗੀ ਉਹ 2000 ਦੇ ਆਸ ਪਾਸ ਉਹਨਾਂ ਨੇ ਇੱਕ ਬੁੱਕ ਰਿਲੀਜ਼ ਕੀਤੀ, ਉਹਦੇ ਵਿੱਚ ਕਾਫੀ ਕੁਛ ਦੱਸਿਆ। ਫਿਰ ਉਹਨਾਂ ਨੇ 2012 ਦੇ ਵਿੱਚ ਇੱਕ ਬੁੱਕ ਲੈ ਕੇ ਆਏ, ਫਲਰਿਸ਼ ਬੁੱਕ ਦਾ ਨਾਮ ਸੀਗਾ ਫਲਰਿਸ਼। ਉਹਦੇ ਵਿੱਚ ਇੱਕ ਇਹ ਮਾਡਲ ਸੁਜੈਸਟ ਕੀਤਾ ਉਹਨਾਂ ਨੇ, ਪਰਮਾ ਮਾਡਲ। ਪਰਮਾ ਜਿਹੜਾ ਹੈ ਉਹ ਐਕਰੋਨਿਮ ਹੈ ਫਾਈਵ ਵਰਡਸ ਤੋਂ, ਕਿ ਪੀ ਤੋਂ ਹੈ ਪੋਜ਼ਿਟਿਵ ਇਮੋਸ਼ਨਸ, ਈ ਤੋਂ ਹੈ ਇੰਗੇਜਮੈਂਟ, ਆਰ ਹੈ ਰਿਲੇਸ਼ਨਸ਼ਿਪਸ, ਐਮ ਹੈ ਮੀਨਿੰਗ ਤੇ ਏ ਹੈ ਅਚੀਵਮੈਂਟਸ। ਅਕੋਰਡਿੰਗ ਟੂ ਸੈਲਿਗਮੈਨ, ਇਹ ਮੈਂ ਨਹੀਂ ਕਹਿ ਰਿਹਾ, ਅਕੋਰਡਿੰਗ ਟੂ ਸੈਲਿਗਮੈਨ ਇਹ ਪੰਜ ਚੀਜ਼ਾਂ ਜਦੋਂ ਤੁਹਾਡੇ ਵਿੱਚ ਆ ਜਾਂਦੀਆਂ ਆ ਹੈ ਨਾ, ਉਦੋਂ ਤੁਹਾਡੀ ਵੈਲਬੀਂਗ ਹੈ ਉਹ ਆਟੋਮੈਟਿਕਲੀ ਇੰਪਰੂਵ ਹੋ ਜਾਂਦੀ ਹੈ। ਇਸ ਪਰਮਾ ਮਾਡਲ ਨੂੰ ਕਾਫੀ ਹੱਦ ਤੱਕ ਟੈਸਟ ਕੀਤਾ ਜਾ ਚੁੱਕਾ ਹੈ, ਪੋਜ਼ਿਟਿਵ ਆਸਪੈਕਟਸ ਹੈ। ਬਾਕੀ ਨੋਰਮਲ ਲਾਈਫ ਦੇ ਵਿੱਚ ਤਾਂ ਪਹਿਲਾਂ ਵੀ ਕੀਤਾ ਜਾ ਚੁੱਕਾ ਸੀਗਾ, ਲੇਕਿਨ ਸਕੂਲ ਸੈਟਿੰਗ ਦੇ ਵਿੱਚ ਪੋਜ਼ਿਟਿਵ ਐਜੂਕੇਸ਼ਨ ਨੂੰ ਲੈ ਕੇ ਆਉਣ ਦੇ ਵਿੱਚ ਹੋਂਗਕੋਂਗ ਵਰਗੀ ਸਿਟੀਜ਼ ਦੇ ਵਿੱਚ, ਮਤਲਬ ਜਿੱਥੇ ਪੂਰੇ ਹੋਂਗਕੋਂਗ ਪੂਰੇ ਸਕੂਲ ਦੇ ਵਿੱਚ ਪੋਜ਼ਿਟਿਵ ਐਜੂਕੇਸ਼ਨ ਦਾ ਕਰੀਕੁਲਮ ਜਾ ਚੁੱਕਾ ਹੈ ਇੰਪਲਾਈ ਹੈ ਨਾ, ਕਿ ਬੱਚੇ ਨੂੰ ਸਬਜੈਕਟ ਪੜ੍ਹਾਉਣ ਤੋਂ ਇਲਾਵਾ ਪਰਮਾ ਵੀ ਪੜ੍ਹਾਓ ਨਾ। ਉਹ ਪਰਮਾ ਜਿਹੜਾ ਹੈ ਉਹ ਸਕਸੈਸਫੁਲ ਪ੍ਰੂਵ ਹੋਇਆ ਹੈ, ਹੋਰ ਰਿਸਰਚਿਸ ਚਾਹੀਦੀਆਂ ਆ ਹੈ ਨਾ। ਇੰਡੀਆ ਦੇ ਵਿੱਚ ਵੀ ਇੱਦਾਂ ਦੀਆਂ ਰਿਸਰਚਿਸ ਚਾਹੀਦੀਆਂ ਹੈ ਜੋ ਇਹ ਇਸ ਨੂੰ ਟੈਸਟ ਕਰ ਸਕਣ ਕਿ ਇਹ ਪਰਮਾ ਐਕਚੁਅਲੀ ਇਫੈਕਟਿਵ ਹੈ ਜਾਂ ਨਹੀਂ। ਹੁਣ ਆਪਾਂ ਗੱਲ ਕਰਾਂਗੇ ਹਰੇਕ ਆਸਪੈਕਟ ਦੀ, ਪੋਜ਼ਿਟਿਵ ਇਮੋਸ਼ਨ ਬਾਰੇ, ਇੰਗੇਜਮੈਂਟ ਬਾਰੇ, ਰਿਲੇਸ਼ਨਸ਼ਿਪ ਬਾਰੇ, ਮੀਨਿੰਗ ਬਾਰੇ ਤੇ ਅਚੀਵਮੈਂਟ ਬਾਰੇ। ਰਾਈਟ, ਫਸਟ ਹੈ ਪੋਜ਼ਿਟਿਵ ਇਮੋਸ਼ਨ। ਪੋਜ਼ਿਟਿਵ ਇਮੋਸ਼ਨ ਕਈ ਵਾਰੀ ਸਾਨੂੰ ਇਹ ਲੱਗਦਾ ਹੈ ਕਿ ਪੋਜ਼ਿਟਿਵ ਇਮੋਸ਼ਨ ਮਤਲਬ ਸਮਾਈਲਿੰਗ ਹੈ ਨਾ, ਕਿ ਅਸੀਂ ਹਰ ਟਾਈਮ ਬੱਚਾ ਖੁਸ਼ ਰਹੇ ਹੈ ਨਾ, ਫੇਸ ਉਹਦਾ ਜਿਹੜਾ ਹੈ ਹੈਪੀ ਰਹੇ, ਜੋਲੀ ਟਾਈਪ ਰਹੇ, ਖੇਲਦਾ ਖੁੱਲਦਾ ਰਹੇ, ਤਾਂ ਉਹ ਪੋਜ਼ਿਟਿਵ ਇਮੋਸ਼ਨ ਹੈ। ਪੋਜ਼ਿਟਿਵ ਇਮੋਸ਼ਨ, ਯੈਸ, ਸਮਾਈਲਿੰਗ ਇੱਕ ਬਹੁਤ ਬਹੁਤ ਸਭ ਤੋਂ ਘੱਟ ਇੰਟੈਂਸ ਇਮੋਸ਼ਨ ਹੋ ਸਕਦਾ ਹੈ ਪੋਜ਼ਿਟਿਵ। ਔਰ ਸਮਾਈਲਿੰਗ ਜ਼ਰੂਰੀ ਨਹੀਂ ਹੈ ਕਿ ਉਹ ਪੋਜ਼ਿਟਿਵ ਇਮੋਸ਼ਨ ਨੂੰ ਡਿਪਿਕਟ ਕਰ ਰਿਹਾ ਹੋਵੇ, ਕਈ ਵਾਰੀ ਸਮਾਈਲਿੰਗ ਜਿਹੜੀ ਹੈ ਉਹ ਇੱਕ ਫੇਕ ਸਮਾਈਲ ਵੀ ਹੋ ਸਕਦੀ ਹੈ। ਠੀਕ ਹੈ, ਉਹ ਫੇਕ ਸਮਾਈਲ ਨੂੰ ਵੀ ਆਈਡੈਂਟੀਫਾਈ ਕੀਤਾ ਜਾ ਸਕਦਾ ਆ। ਕੁਛ ਕੁਛ ਫੇਸ਼ੀਅਲ ਜੈਸਚਰਸ ਹੁੰਦੇ ਆ ਜਿਹੜੇ ਤੁਹਾਨੂੰ ਦੱਸ ਦਿੰਦੇ ਆ ਕਿ ਆਹ ਸਮਾਈਲ ਫੇਕ ਹੈ ਜਾਂ ਸਮਾਈਲ ਜਿਹੜੀ ਹੈ ਓਰਿਜਿਨਲ ਸਮਾਈਲ ਹੈ। ਉਹ ਇਹ ਜਨਰਲ ਮੈਂ ਗੱਲ ਕਰ ਰਹੀ ਹਾਂ। ਹੁਣ ਪੋਜ਼ਿਟਿਵ ਇਮੋਸ਼ਨ ਦਾ ਇੱਕ ਪਾਸੇ ਸਾਰੀਆਂ ਚੀਜ਼ਾਂ ਬਾਰੇ ਮੈਂ ਮੀਨਿੰਗ ਐਂਡ ਇੰਪੋਰਟੈਂਸ ਦੀ ਗੱਲ ਕੀਤੀ ਹੈ, ਦੂਸਰੇ ਪਾਸੇ ਕੁਛ ਪੋਟੈਂਸ਼ੀਅਲ ਵੇਜ਼ ਹੈ ਜਿਹਦੇ ਨਾਲ ਪੋਜ਼ਿਟਿਵ ਇਮੋਸ਼ਨ ਵਧਾਏ ਜਾ ਸਕਦੇ ਹੈ। ਇਨ ਮੀਨਿੰਗ ਐਂਡ ਇੰਪੋਰਟੈਂਸ ਦੇ ਵਿੱਚ, ਕਿ ਪੋਜ਼ਿਟਿਵ ਜਿਹੜੇ ਇਮੋਸ਼ਨ ਹੈ ਇਟਸ ਮੋਰ ਦੈਨ ਸਮਾਈਲਿੰਗ, ਰੇਂਜ ਫਰੋਮ ਸੈਂਸਰੀ ਪਲੇਜ਼ਰਸ ਟੂ ਐਕਸਾਈਟਮੈਂਟ। ਹੁਣ ਪੋਜ਼ਿਟਿਵ ਇਮੋਸ਼ਨ ਜਿਹੜਾ ਬੱਚਿਆਂ ਦੇ ਵੀ ਸਭ ਤੋਂ ਵੱਧ ਚੀਜ਼ਾਂ ਨੂੰ ਲੈ ਕੇ ਆਊਗਾ, ਪੋਜ਼ਿਟਿਵ ਇਮੋਸ਼ਨ ਨੂੰ ਲੈ ਕੇ ਆਊਗਾ, ਉਹ ਹੈ ਐਕਸਾਈਟਮੈਂਟ। ਜੇ ਬੱਚੇ ਐਕਸਾਈਟਡ ਨਹੀਂ ਹੈ ਕਿਸੇ ਕਲਾਸ ਦੇ ਵਿੱਚ, ਉਹ ਪੋਜ਼ਿਟਿਵ ਇਮੋਸ਼ਨ ਜਿਹੜੇ ਹੈ ਉਹ ਐਕਸਪੀਰੀਅੰਸ ਨਹੀਂ ਕਰੂੰਗੇ ਹੈ ਨਾ। ਔਰ ਕਦੋਂ ਆਉਂਦੀ ਹੈ ਐਕਸਾਈਟਮੈਂਟ, ਅਤੇ ਉਦੋਂ ਆਊਗੀ ਜਦੋਂ ਬੱਚੇ ਨੂੰ ਇੰਟਲੈਕਚੁਅਲ ਸਟਿਮੂਲੇਸ਼ਨ ਮਿਲੂਗੀ ਅਤੇ ਕੁਛ ਨਾ ਕੁਛ ਕਿਤੇ ਨਾ ਕਿਤੇ ਕ੍ਰੀਏਟਿਵ ਕਰਨ ਦਾ ਮੌਕਾ ਮਿਲੇਗਾ। ਜੇ ਆਪਾਂ ਜਨਰਲ ਗੱਲ ਕਰੀਏ ਪੋਜ਼ਿਟਿਵ ਇਮੋਸ਼ਨ, ਸਾਡੇ ਕੋਲ ਬਹੁਤ ਸਾਰੇ ਸੋਰਸ ਹੈ। ਪੋਜ਼ਿਟਿਵ ਇਮੋਸ਼ਨ ਨੂੰ ਜਨਰੇਟ ਕਰਨਾ ਔਖੀ ਗੱਲ ਨਹੀਂ ਹੈ ਨਾ। ਮਤਲਬ ਤੁਹਾਡਾ ਮੂਡ ਅਪਸੈਟ ਹੈ ਤਾਂ ਤੁਸੀਂ ਸੌਂਗ ਸੁਣ ਕੇ ਆਪਣੇ ਆਪ ਨੂੰ ਤੁਸੀਂ ਪੋਜ਼ਿਟਿਵ ਇਮੋਸ਼ਨ ਕਰ ਲੈਂਦੇ ਹੋ ਨਾ, ਮੂਵੀ ਦੇਖ ਲੈਂਦੇ ਹੋ ਜਾਂ ਬਾਹਰ ਆਊਟ ਲੈਂਦੇ ਹੋ, ਤਾਂ ਕਿਤੇ ਨਾ ਕਿਤੇ ਉਹ ਟੈਂਪਰੇਰੀ ਜਿਹੜੀ ਪੋਜ਼ਿਟਿਵ ਇਮੋਸ਼ਨ ਹੈ ਉਹ ਆ ਜਾਂਦੇ ਹੈ। ਬਟ ਇੱਥੇ ਆਪਾਂ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਪੋਜ਼ਿਟਿਵ ਇਮੋਸ਼ਨ ਉਦੋਂ ਆਏਗਾ ਉਸ ਬੱਚੇ ਦੀ, ਆਪਾਂ ਜੇ ਸਾਈਕੋਲੋਜੀ ਦੀ ਗੱਲ ਕਰੀਏ, ਜਦੋਂ ਉਹ ਇੰਟਲੈਕਚੁਅਲੀ ਸਟਿਮੂਲੇਟ ਹੋਏਗਾ। ਇਹ ਕੰਡੀਸ਼ਨ ਉਦੋਂ ਹੋਣਗੀਆਂ ਜਦੋਂ ਸਾਰੀਆਂ ਚੀਜ਼ਾਂ ਜਿਹੜੇ ਪੰਜੋ ਆਸਪੈਕਟਸ ਹੈ ਇਕੁਅਲੀ ਕੰਮ ਕਰ ਰਹੇ ਹੈ। ਜੇ ਬੱਚਾ ਘਰ ਤੋਂ ਹੀ ਕੁਛ ਨੈਗੇਟਿਵਿਟੀ ਲੈ ਕੇ ਆ ਰਿਹਾ ਆ, ਤਾਂ ਹੁਣ ਉਹ ਕਲਾਸ ਦੇ ਵਿੱਚ ਉਹ ਕਿਵੇਂ ਜਿਹੜਾ ਹੈ ਉਹ ਲਰਨਿੰਗ ਵੱਲ ਧਿਆਨ ਦੇਗਾ, ਜੇ ਉਹਦਾ ਧਿਆਨ ਹੀ ਘਰ ਵਾਲੇ ਪਾਸੇ। ਉਹ ਚੀਜ਼ਾਂ ਆਈ ਐਕਸੈਪਟ ਦੈਟ ਇਹ ਚੀਜ਼ਾਂ ਜਿਹੜੀਆਂ ਹੈ ਉਹਦੇ ਵਿੱਚ ਆ ਰਹੀਆਂ ਆ, ਬਟ ਜਦੋਂ ਵੀ ਅਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨੈਗੇਟਿਵ ਰੀਜ਼ਨ ਵੀ ਹੁੰਦੇ ਆ, ਪੋਜ਼ਿਟਿਵ ਰੀਜ਼ਨ ਵੀ ਹੁੰਦੇ ਆ ਹੈ ਨਾ। ਆਪਾਂ ਪੋਜ਼ਿਟਿਵ ਵੱਲ ਫੋਕਸ ਕਰੀਏ। ਬਹੁਤ ਸਾਰੇ ਕੰਮਾਂ ਦੇ ਵਿੱਚ ਅਸੀਂ ਨੈਗੇਟਿਵ ਨੂੰ ਇਗਨੋਰ ਵੀ ਕਰ ਦਿੰਦੇ ਹਾਂ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਨਾ ਅਸੀਂ ਇਸ ਕੰਮ ਨੂੰ ਦੇਖਾਂਗੇ। ਕਿਸੇ ਤਰੀਕੇ ਜਿਹੜੀ ਐਕਸਾਈਟਮੈਂਟ, ਐਕਚੁਅਲ ਸਟਿਮੂਲੇਸ਼ਨ ਐਂਡ ਕ੍ਰੀਏਟਿਵਿਟੀ ਹੈ ਉਹ ਆਪਾਂ ਜੇ ਕਰ ਦਈਏ ਉਹਨੂੰ, ਤਾਂ ਉਹ ਪੋਜ਼ਿਟਿਵ ਇਮੋਸ਼ਨ ਜਿਹੜਾ ਹੈ ਉਸ ਟਾਈਮ ਉਹਦੇ ਉਹ ਐਕਸਪੀਰੀਅੰਸ ਕਰ ਸਕਦਾ ਹੈ। ਅਤੇ ਜੇ ਪੋਜ਼ਿਟਿਵ ਇਮੋਸ਼ਨ ਕਰ ਰਿਹਾ ਆ ਤਾਂ ਉਹਦੀ ਵੈਲਬੀਂਗ ਜਿਹੜੀ ਹੈ ਉਸ ਟਾਈਮ ਫੋਰ ਦੈਟ ਟਾਈਮ ਬੀਂਗ ਉਹਦਾ ਮੂਡ ਲਰਨਿੰਗ ਨੂੰ ਰਿਸੀਵ ਕਰਨ ਦੇ ਲਈ ਹੋਰ ਕੰਪੈਟੀਬਲ ਬਣ ਜਾਂਦਾ ਹੈ ਨਾ। ਅਤੇ ਜਦੋਂ ਪੋਜ਼ਿਟਿਵ ਇਮੋਸ਼ਨ ਹੈ ਉਹ ਹੋਰ ਸੀਕ ਕਰਦੇ ਹਾਂ
ਨਾ ਕੁਛ ਚੀਜ਼ਾਂ ਨਵੀਆਂ ਸੀਖ ਕਰਦੇ ਹਾਂ ਕਿਉਂਕਿ ਅਟੈਂਸ਼ਨ ਬਰੋਡ ਹੋ ਜਾਂਦੀ ਹੈ, ਇੰਡਲਜ ਮੋਰ ਹੁੰਦੇ ਹਾਂ ਨਾ, ਤੇ ਦੂਸਰੇ ਨਾਲ ਕਨੈਕਟ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਰੀਆਂ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਪੋਜ਼ਿਟਿਵ ਇਮੋਸ਼ਨ ਹੋਣ, ਆਪਣੇ ਆਪ ਨੂੰ ਅਸੀਂ ਪੁੱਛ ਕੇ ਦੇਖ ਸਕਦੇ ਹਾਂ ਹੈ ਨਾ, ਨੈਗੇਟਿਵ ਹੈ ਕਿ ਪੋਜ਼ਿਟਿਵ ਹੈ, ਕਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਜ਼ਿਆਦਾ ਇੰਡਲਜ ਕਰਦੇ ਹੋ। ਹੁਣ ਇੱਕ ਇੱਕ ਲਾਸਟ ਲਾਈਨ ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਜੇ ਨੂੰ ਆਪਾਂ ਪੋਜ਼ਿਟਿਵ ਇਮੋਸ਼ਨ ਨੂੰ ਹੋਰ ਧਿਆਨ ਨਾਲ ਦੇਖੀਏ ਨਾ, ਪੋਜ਼ਿਟਿਵ ਇਮੋਸ਼ਨ ਉਸ ਪਰਸਨ ਦੇ ਵਿੱਚ ਜ਼ਿਆਦਾ ਹੁੰਦਾ ਆ ਜਿਹੜਾ ਆਪਣੇ ਫਿਊਚਰ ਨੂੰ ਲੈ ਕੇ ਆਪਟੀਮਿਸਟਿਕ ਹੈ। ਸੁਣਿਆ ਹੈਗਾ ਵੀ ਆਪਟੀਮਿਸਟਿਕ ਵੀ ਆਪਟੀਮਿਸਟਿਕ, ਬਟ ਉਹ ਕਿਉਂ ਆਪਟੀਮਿਸਟਿਕ ਹੈ ਨਾ, ਕਿਉਂਕਿ ਜਦੋਂ ਆਪਟੀਮਿਸਟਿਕ ਹੋ ਤਾਂ ਤੁਸੀਂ ਪੋਜ਼ਿਟਿਵ ਇਮੋਸ਼ਨ ਐਕਸਪੀਰੀਅੰਸ ਕਰਦੇ ਹੋ। ਬਹੁਤ ਸਾਰੀਆਂ ਗੱਲਾਂ ਆ ਕਰਨ ਵਾਲੀਆਂ, ਫੋਰ ਐਗਜ਼ਾਮਪਲ ਇੱਕ ਗੱਲ ਕਰ ਲੈਂਦੇ ਹਾਂ ਇਸ ਪੋਜ਼ਿਟਿਵ ਇਮੋਸ਼ਨ ਦੀ ਗੱਲ ਬਾਰੇ। ਜਦੋਂ ਅਸੀਂ ਕਿਸੇ ਰਿਲੀਜੀਅਸ ਪਲੇਸ ਤੇ ਜਾਂਦੇ ਹਾਂ ਹੈ ਨਾ, ਸਾਨੂੰ ਸਾਡੇ ਕਲਚਰ ਦੇ ਵਿੱਚ ਇਹ ਹੈ ਕਿ ਜਦੋਂ ਤੁਸੀਂ ਸੈਡ ਫੀਲ ਕਰ ਰਹੇ ਹੋ ਜਾਂ ਕੁਛ ਕਰ ਰਹੇ ਹੋ ਤਾਂ ਕਿਸੇ ਵੀ ਕੋਈ ਰਿਲੀਜੀਅਸ ਪਲੇਸ ਦੇ ਵਿੱਚ ਜਾਂ ਜੋ ਵੀ ਕਿਸੇ ਦੀ ਵੀ ਆਪਣਾ ਤਰੀਕਾ ਹੈ ਕੰਮ ਕਰਨ ਦਾ, ਉਹ ਜਾਓ। ਮੈਂ ਗੱਲ ਕਰਨ ਲੱਗਿਆ ਸਿਰਫ ਕਿ ਉਸ ਤੋਂ ਬਾਅਦ ਜਦੋਂ ਅਸੀਂ ਪੋਜ਼ਿਟਿਵ ਇਮੋਸ਼ਨ ਐਕਸਪੀਰੀਅੰਸ ਕਰਦੇ ਹਾਂ ਤਾਂ ਉਹਦਾ ਰੀਜ਼ਨ ਇਹ ਹੁੰਦਾ ਹੈ ਕਿ ਕਿਤੇ ਨਾ ਕਿਤੇ ਅਸੀਂ ਉਸ ਜਗ੍ਹਾ ਤੋਂ ਆਪਟੀਮਿਸਟਿਕ ਅਪਰੋਚ ਲੈ ਕੇ ਆਉਂਦੇ ਹਾਂ। ਸਾਨੂੰ ਇਹ ਲੱਗਦਾ ਹੈ ਕਿ ਮੈਂ ਆਪਣੀ ਪ੍ਰੋਬਲਮ ਕਿਸ ਨਾਲ ਡਿਸਕਸ ਕਰ ਦਿੱਤੀ ਹੈ ਨਾ, ਉਹਨੇ ਉਹ ਤੁਹਾਨੂੰ ਹੌਸਲਾ ਵੀ ਮਿਲ ਜਾਂਦਾ ਕਿ ਤੁਸੀਂ ਕੋਈ ਨਾ ਕੋਈ ਦੇਖ ਲਾਂਗੇ, ਹੋ ਜਾਊਗਾ, ਤੁਸੀਂ ਟੈਨਸ਼ਨ ਨਾ ਲਓ, ਚਿੰਤਾ ਨਾ ਕਰੋ, ਇਹ ਨੋਰਮਲ ਗੱਲ ਸਿਖਾਇਆ ਗਿਆ ਹੈ ਕਿ ਉੱਥੇ ਤੁਸੀਂ ਕੋਈ ਗੱਲ ਕਰੋਗੇ ਤਾਂ ਤੁਹਾਨੂੰ ਉੱਥੇ ਕੜਾ ਕੰਮ ਹੋਏਗਾ, ਤਾਂ ਕਿਤੇ ਨਾ ਕਿਤੇ ਅਨਕੋਨਸ਼ੀਅਸਲੀ ਸਾਨੂੰ ਇਹ ਲੱਗਦਾ ਹੈ ਕਿ ਹੁਣ ਮੇਰਾ ਕੰਮ ਬਣ ਜਾਏਗਾ, ਯਾਨੀ ਕਿ ਕੀ ਹੋਇਆ, ਆਪਟੀਮਿਸਟਿਕ ਹੋ ਗਏ। ਹੁਣ ਆਪਟੀਮਿਸਟਿਕ ਹੋ ਗਏ ਤਾਂ ਪੋਜ਼ਿਟਿਵ ਇਮੋਸ਼ਨ ਜਿਹੜੇ ਹੈ ਉਸ ਤੋਂ ਬਾਅਦ ਆਉਣੇ ਸ਼ੁਰੂ ਹੋ ਜਾਂਦੇ। ਬੱਚਿਆਂ ਦੇ ਵਿੱਚ ਵੀ ਹੁਣ ਤੁਸੀਂ ਇਦਾਂ ਦਾ ਕੁਛ ਇਹ ਬਣਾਉਣਾ ਆ ਕਿ ਉਹ ਤੁਹਾਡੀਆਂ ਗੱਲਾਂ ਸੁਣ ਕੇ, ਉਹ ਤੁਹਾਡੇ ਤੁਹਾਡੇ ਬਿਹੇਵੀਅਰ ਨੂੰ ਦੇਖ ਕੇ ਉਹ ਖੁਦ ਆਪਟੀਮਿਸਟਿਕ ਹੋ ਕਿ ਮੈਂ ਇਹ ਕਰ ਸਕਦਾ ਹਾਂ, ਮੈਂ ਇਹ ਇਟਸ ਵੈਰੀ ਮੱਚ ਫਿਜ਼ੀਬਲ। ਫਿਰ ਪੋਜ਼ਿਟਿਵ ਇਮੋਸ਼ਨ ਦੀ ਜਿਹੜੀ ਹੈ ਉਹ ਸ਼ੁਰੂ ਹੋਏਗਾ ਆਉਣਾ, ਹੈ ਨਾ। ਤਾਂ ਇਹ ਹੁਣ ਰਾਈਟ ਸਾਈਡ 'ਤੇ ਮੈਂ ਕੁਛ ਸੁਜੈਸ਼ਨ ਹੈ, ਇਹ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀਆਂ ਚੀਜ਼ਾਂ ਹੀ ਇਫੈਕਟਿਵ ਹੋਣਗੀਆਂ, ਕਿਸੇ ਕਲਾਸ ਦੇ ਵਿੱਚ ਕਿਸੇ ਸਟੂਡੈਂਟ ਦੇ ਨਾਲ ਕੋਈ ਚੀਜ਼ ਜਿਹੜੀ ਹੈ ਉਹ ਕੰਮ ਕਰ ਸਕਦੀ ਹੈ। ਅਲਟੀਮੇਟ ਗੋਲ ਕੀ ਹੈ ਕਿ ਕਲਾਸ ਵਿੱਚ ਜਦੋਂ ਬੱਚਾ ਬੈਠਾ ਹੈ ਤਾਂ ਉਹ ਪੋਜ਼ਿਟਿਵ ਇਮੋਸ਼ਨਸ ਦੇ ਨਾਲ ਬੈਠਾ ਹੋਣਾ ਚਾਹੀਦਾ ਹੈ। ਉਹ ਪੋਜ਼ਿਟਿਵ ਇਮੋਸ਼ਨ ਕਦੋਂ ਕਦੋਂ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਕਲਾਸ ਦੇ ਵਿੱਚ ਅਸੀਂ ਅਪਲਾਈ ਕਰ ਸਕਦੇ ਹਾਂ ਉਹ ਕਰਨ ਦੀ ਕੋਸ਼ਿਸ਼ ਕਰਨੀ ਹੈ। ਮੈਂ ਕਲਾਸ ਦੇ ਵਿੱਚ ਉਦੋਂ ਮੈਂ ਖੁਸ਼ ਹੁੰਦਾ ਸੀਗਾ ਕਿ ਜਦੋਂ ਮੈਂ ਕੋਈ ਕੰਮ ਕਰ ਰਿਹਾ ਤੇ ਉਹਨੂੰ ਸਾਰੇ ਲੋਕ ਉਹਨੂੰ ਰਿਕਗਨਾਈਜ਼ ਕਰ ਰਹੇ ਹਾਂ ਕਿ ਆਹ ਕੰਮ ਕੀਤਾ ਆ, ਦੇਖੋ ਕਿੰਨਾ ਅੱਛਾ ਕੰਮ ਕੀਤਾ। ਤੁਸੀਂ ਵੀ ਇਹ ਕਰਦੇ ਹੋ ਹੈ ਨਾ, ਕਿਸੇ ਨੇ ਬੱਚੇ ਨੇ ਬਹੁਤ ਵਧੀਆ ਕੰਮ ਕੀਤਾ ਹੈ, ਆਪਾਂ ਸਾਰਿਆਂ ਨੂੰ ਦਿਖਾਉਂਦੇ ਹਾਂ ਕਿ ਦੇਖੋ ਆਹ ਕੰਮ ਇਸ ਬੱਚੇ ਨੇ ਕੀਤਾ ਹੈ, ਔਰ ਉਸ ਬੱਚੇ ਦੇ ਫੇਸ 'ਤੇ ਦੇਖਿਆ ਹੋਵੇ ਕਿੰਨੀ ਸਮਾਈਲ ਹੁੰਦੀ ਹੈ ਨਾ। ਕੀ ਆਪਾਂ ਬਾਕੀ ਚੀਜ਼ਾਂ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਹੋਏਗਾ ਉਹਨਾਂ ਦਾ ਜਿਹੜਾ ਕੁਛ ਕਰ ਰਹੇ ਹੋਣਗੇ, ਉਹਨਾਂ ਨੂੰ ਵੀ ਅਸੀਂ ਰਿਕੋਗਨਾਈਜ਼ ਕਰਵਾਈਏ ਤਾਂ ਉਹ ਇਮੋਸ਼ਨ ਜਿਹੜੇ ਆ ਉਹ ਪੋਜ਼ਿਟਿਵ ਹੋਣਗੇ। ਜਦੋਂ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਤਾਂ ਵੀ ਪੋਜ਼ਿਟਿਵ ਇਮੋਸ਼ਨ ਆਉਂਦੇ ਆ। ਛੋਟੇ ਬੱਚੇ ਜਿਹੜੇ ਹੈ ਉਹ ਇਸ ਕੰਮ ਨੂੰ ਕੰਮ ਦੇ ਵਿੱਚ ਅੱਛੇ ਕਰ ਸਕਦੇ ਆ, ਜਿਹੜੇ ਜ਼ਿਆਦਾ ਛੋਟੇ ਬੱਚੇ ਆ ਕਿ ਉਹ ਕਿਸੇ ਦੀ ਹੈਲਪ ਕਰਦੇ ਆ, ਹੈਲਪ ਮਿਲਦੀ ਆ ਉਹਨਾਂ ਨੂੰ ਤਾਂ ਉਹ ਪੋਜ਼ਿਟਿਵ ਹੁੰਦੇ ਆ ਹਨਾ। ਅਰਾਊਜ਼ਿੰਗ ਐਂਡ ਦੈਨ ਸੈਟੀਸਫਾਈਂਗ ਇਟ, ਆ ਜਿਹੜੀ ਉੱਪਰ ਲੈ ਕੇ ਜਾਣਾ ਪਹਿਲਾਂ ਕਰਿਓਸਿਟੀ ਨੂੰ, ਫਿਰ ਉਹਨੂੰ ਸੈਟਿਸਫਾਈ ਕਰਨਾ, ਇਹ ਜਿਹੜਾ ਐਕਸਪੀਰੀਅੰਸ ਹੈ ਨਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਪੋਜ਼ਿਟਿਵ ਇਮੋਸ਼ਨ ਜਨਰੇਟ ਕਰਦਾ ਆ। ਪਹਿਲਾਂ ਕਰਿਓਸਿਟੀ, ਪਹਿਲਾਂ ਅਸੀਂ ਸੈਂਸੇਸ਼ਨ ਵਧਾਉਂਦੇ ਹਾਂ, ਫਿਰ ਉਹਨੂੰ ਰਿਲੀਜ਼ ਕਰਦੇ ਹਾਂ ਹੈ ਨਾ। ਕੁਛ ਵੀ ਕਰਿਓਸਿਟੀ ਕੋਈ ਵੀ, ਕਿ ਨੈਕਸਟ ਕਲਾਸ ਵਿੱਚ ਤੁਹਾਨੂੰ ਮੈਂ ਆ ਇਸ ਚੀਜ਼ ਬਾਰੇ ਦੱਸਾਂਗੀ, ਉਹ ਇਹਦੇ ਨਾਲ ਹੋਏਗਾ, ਕਰਿਓਸਿਟੀ ਬਣਦੀ ਹੈ। ਨੈਕਸਟ ਟਾਈਮ ਜਦੋਂ ਉਹਨੂੰ ਸੈਟਿਸਫਾਈ ਹੁੰਦਾ ਆ ਤਾਂ ਉਹਨੂੰ ਜਦੋਂ ਆਂਸਰ ਮਿਲਦਾ ਆ ਉਸ ਚੀਜ਼ ਦਾ ਤਾਂ ਉਹ ਪੋਜ਼ਿਟਿਵ ਇਮੋਸ਼ਨ ਜਿਹੜੇ ਹੈ ਉਹ ਜਨਰੇਟ ਹੁੰਦੇ ਹੈ। ਠੀਕ ਹੈ, ਹਿਊਮਰ ਜਿਹੜਾ ਹੈ ਉਹ ਯੂਜ਼ ਕੀਤਾ ਜਾ ਸਕਦਾ ਹੈ, ਬਟ ਥੋਟਫੁਲੀ, ਕਿਉਂਕਿ ਕੁਛ ਬੱਚੇ ਸੈਂਸਿਟਿਵ ਹੋ ਸਕਦੇ ਹੈ। ਤੇ ਆਹ ਚੀਜ਼ਾਂ ਕੁਛ ਚੀਜ਼ਾਂ ਆ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਪੀਪੀਟੀ ਵੀ ਸ਼ੇਅਰ ਕਰ ਦੂੰਗਾ ਤੁਹਾਡੇ ਨਾਲ, ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਬਾਅਦ ਦੇ ਵਿੱਚ ਪੜ੍ਹ ਵੀ ਸਕਦੇ ਹੋ ਹੈ ਨਾ। ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਆਹੀ ਸਾਰਾ ਕੁਛ ਹੈ, ਬਹੁਤ ਕੁਛ ਹੈ ਕਰਨ ਨੂੰ, ਬਸ ਗੋਲ ਸਾਡਾ ਜ਼ਿਆਦਾਤਰ ਪੋਜ਼ਿਟਿਵ ਇਮੋਸ਼ਨ ਐਕਸਪੀਰੀਅੰਸ ਕਰ ਰਿਹਾ ਹੋਵੇ। ਸੈਕਿੰਡ ਫੈਕਟਰ ਹੈ ਇੰਗੇਜਮੈਂਟ। ਇੰਗੇਜਮੈਂਟ ਮੀਨਸ ਜੇ ਮੈਨੂੰ ਤੁਸੀਂ ਪੁੱਛੋ, ਇਸ ਟਰਮ ਦੇ ਮੈਨੂੰ ਪੁੱਛੋ ਕਿ ਇੰਗੇਜਮੈਂਟ ਦਾ ਮਤਲਬ ਮੈਂ ਹੈਪੀਨੈਸ ਕਦੋਂ ਹੁੰਦੀ ਹੈ ਨਾ, ਸਾਨੂੰ ਅਸੀਂ ਖੁਸ਼ ਕਦੋਂ ਹੁੰਦੇ ਹਾਂ, ਅਸੀਂ ਖੁਸ਼ ਉਦੋਂ ਹੁੰਦੇ ਹਾਂ ਜਦੋਂ ਅਸੀਂ ਕਿਸੇ ਪੋਜ਼ਿਟਿਵ ਕੰਮ ਦੇ ਵਿੱਚ ਪੂਰੀ ਤਰ੍ਹਾਂ ਆਪਾਂ ਬਿਜ਼ੀ ਹੁੰਦੇ ਹਾਂ ਹੈ ਨਾ। ਮਤਲਬ ਕੋਈ ਵੀ ਧਿਆਨ ਨਹੀਂ ਰਹਿੰਦਾ ਕਿ ਬਾਹਰ ਕੀ ਹੋ ਰਿਹਾ, ਨਾ ਟਾਈਮ ਦਾ ਪਤਾ ਲੱਗਦਾ ਹੈ, ਨਾ ਸਪੇਸ ਦਾ ਪਤਾ ਲੱਗਦਾ ਕਿੱਥੇ ਬੈਠੇ ਹਾਂ। ਉਹ ਜਿਹੜਾ ਮੂਵਮੈਂਟ ਹੁੰਦੀ ਹੈ ਉਹ ਇੰਗੇਜਮੈਂਟ ਵਾਲੀ ਮੂਵਮੈਂਟ ਹੁੰਦੀ ਹੈ, ਇਹਨੂੰ ਅਸੀਂ ਸਾਈਕੋਲੋਜੀ ਦੇ ਵਿੱਚ ਫਲੋ ਸਟੇਟ ਵੀ ਕਹਿੰਦੇ ਹਾਂ। ਫਲੋ ਕਿ ਵੈਨ ਵੀ ਆਰ ਇਨ ਦਾ ਫਲੋ ਨਾ, ਫਲੋ ਉਦੋਂ ਇੱਕ ਸੈਕਿੰਡ ਆਸਪੈਕਟ ਹੈ, ਜਿੰਨਾ ਜ਼ਿਆਦਾ ਟਾਈਮ ਤੁਸੀਂ ਇਸ ਸਟੇਜ 'ਚ ਰਹੋਗੇ ਕਿ ਜਦੋਂ
ਤੁਸੀਂ ਕੋਈ ਕੰਮ ਸ਼ੁਰੂ ਕੀਤਾ ਤੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਕਿੰਨਾ ਟਾਈਮ ਇੰਨਾ ਟਾਈਮ ਲੰਘ ਵੀ ਗਿਆ ਹੈ ਨਾ, ਔਰ ਤੁਸੀਂ ਉਸ ਟਾਈਮ ਤੇ ਤੁਸੀਂ ਕੁਝ ਹੋਰ ਨਹੀਂ ਸੋਚਿਆ, ਜਿੰਨੀ ਦੇਰ ਮਾਈਂਡ ਰਿਲੈਕਸ ਰਿਹਾ ਓਨੀ ਟਾਈਮ ਉਹ ਤੁਹਾਡੀ ਮੈਂਟਲ ਹੈਲਥ ਨੂੰ ਵਧਾਉਂਦਾ ਰਿਹਾ ਹੈ ਨਾ। ਇਹ ਉਦੋਂ ਹੁੰਦਾ ਹੈ ਕਿ ਵੈਨ ਐਨ ਐਕਟੀਵਿਟੀ ਇਟਸ ਇਜ਼ ਇਟਸ ਓਨ ਰਿਵਾਰਡ ਹੈ ਨਾ, ਜਦੋਂ ਐਕਟੀਵਿਟੀ ਹੀ ਰਿਵਾਰਡ ਬਣ ਜਾਏ ਕਿ ਮੈਂ ਆਹ ਕਰਨਾ ਆ ਤੇ ਇਹ ਉਦੋਂ ਤੁਹਾਡੀ ਇੰਗੇਜਮੈਂਟ ਹੈ ਉਹ ਜਿਹੜੀ ਉਹ ਅੱਗੇ ਵੱਧਦੀ ਹੈ ਨਾ। ਇਹ ਫਲੋ ਹੈ। ਮੈਂ ਸਿੰਪਲ ਇੱਕ ਗੱਲ ਤੁਹਾਨੂੰ ਮੈਂ ਇੱਥੇ ਦੱਸ ਦਿੰਦਾ ਕਿ ਦੱਸ ਕੇ ਜਦੋਂ ਇੰਗੇਜ ਹੋ ਜਾਂਦੇ ਹਾਂ ਅਸੀਂ ਪੂਰੀ ਤਰ੍ਹਾਂ ਉਸ ਐਕਟੀਵਿਟੀ ਦੇ ਵਿੱਚ, ਬਾਕੀ ਸਭ ਕੁਝ ਸਾਨੂੰ ਅਸੀਂ ਆਸ ਪਾਸ ਚੀਜ਼ਾਂ ਨੂੰ ਨਹੀਂ ਧਿਆਨ 'ਚ ਰੱਖ ਪਾਉਂਦੇ, ਫੁੱਲ ਇਨਵੋਲਵਮੈਂਟ ਹੈ ਤੇ ਆਪਾਂ ਸਿਰਫ ਉਸ ਐਕਟੀਵਿਟੀ ਨੂੰ ਇੰਜੋਏ ਕਰ ਰਹੇ ਹਾਂ, ਉਹ ਇੰਗੇਜਮੈਂਟ ਹੈ ਨਾ। ਉਹ ਬੱਚਾ ਕਦੋਂ ਇੰਗੇਜਮੈਂਟ ਫੀਲ ਕਰੇਗਾ? ਜਦੋਂ ਉਹ ਉਹ ਕੰਮ ਕਰ ਰਿਹਾ ਆ ਜਿਹੜਾ ਉਹਦੀ ਉਹਦੇ ਚੈਲੰਜਸ ਐਬਿਲਿਟੀਜ਼ ਦੇ ਹਿਸਾਬ ਨਾਲ ਹੈ, ਚੈਲੰਜਿੰਗ ਬਟ ਅਚੀਵੇਬਲ ਐਕਟੀਵਿਟੀ ਜਦੋਂ ਕਰ ਰਿਹਾ ਆ। ਆ ਨੀਚੇ ਤੁਸੀਂ ਇੱਕ ਫਿਗਰ ਇੱਕ ਗ੍ਰਾਫ ਦੇਖ ਰਹੇ ਹੋ, ਆ ਚਾਰ ਤਰ੍ਹਾਂ ਦੇ ਬੱਚੇ ਜਿਹੜੇ ਹੈ, ਮੈਂਟਲ ਕੰਡੀਸ਼ਨ ਜਿਹੜੀਆਂ ਹੈ ਬੱਚਿਆਂ ਦੀਆਂ ਦੇਖੀਆਂ ਜਾਂਦੀਆਂ ਹੈ ਨਾ। ਇੱਕ ਹੈ ਕਿ ਬੱਚੇ ਲੋ ਸਕਿੱਲ ਤੇ ਹੈ, ਹਾਈ ਸਕਿੱਲ ਤੇ ਹੈ। ਦੂਸਰੀ ਤਰਫ ਹੈ ਉਹਨਾਂ ਨੂੰ ਲੋ ਚੈਲੰਜ ਦਿੱਤਾ ਜਾਂ ਹਾਈ ਚੈਲੰਜ ਦਿੱਤਾ। ਲੋ ਸਕਿੱਲ ਵਾਲੇ ਬੱਚੇ ਨੂੰ ਜੇ ਤੁਸੀਂ ਹਾਈ ਚੈਲੰਜ ਦੇ ਦੋਗੇ ਤਾਂ ਐਂਗਜ਼ਾਇਟੀ ਹੁੰਦੀ ਹੈ ਉਹਨਾਂ ਨੂੰ, ਲੋ ਸਕਿੱਲ ਵਾਲੇ ਬੱਚੇ ਹਾਈ ਐਂਗਜ਼ਾਇਟੀ, ਤੇ ਹਾਈ ਸਕਿੱਲ ਵਾਲਿਆਂ ਨੂੰ ਜੇ ਲੋ ਚੈਲੰਜ ਦੇ ਦੋ ਤਾਂ ਬੋਰਡਮ ਹੁੰਦੀ ਹੈ ਉਹਨਾਂ ਨੂੰ ਹੈ ਨਾ। ਆਹ ਹੈ ਫਲੋ, ਜਿੱਥੇ ਹਾਈ ਸਕਿੱਲਡ ਬੱਚੇ ਜਿਹੜੇ ਹੈ ਉਹ ਹਾਈ ਚੈਲੰਜ ਟਾਸਕ ਕਰ ਰਹੇ ਹੈ, ਉਦੋਂ ਇੰਗੇਜਮੈਂਟ ਜਿਹੜੀ ਹੈ ਉਹ ਆਉਂਦੀ ਹੈ। ਆਈ ਹੋਪ ਯੂ ਤੁਸੀਂ ਉਹ ਆਈਡੀਆ ਲੈ ਲਿਆ ਕਿ ਮੈਂ ਉਦੋਂ ਹੀ ਖੁਸ਼ ਹੋਊਂਗਾ, ਵੈਲਬੀਂਗ ਉਦੋਂ ਹੀ ਪੋਜ਼ਿਟਿਵ ਹੋਏਗੀ ਜਦੋਂ ਇੰਗੇਜਮੈਂਟ ਜਿਹੜੀ ਹੈ ਉਹ ਪ੍ਰੋਪਰ ਹੋਏਗੀ। ਮੈਂ 5 ਮਿੰਟਸ ਹੋਰ ਲਊਂਗਾ ਸੋ ਵਾਇੰਡ ਅਪ ਕਰਨ ਦੇ ਲਈ। ਰਿਲੇਸ਼ਨਸ਼ਿਪਸ ਥਰਡ ਹੈ ਕਿ ਸਾਨੂੰ ਇਹ ਸਿੱਖਣਾ ਪਏਗਾ ਕਿ ਸੋਸ਼ਲ ਰਿਲੇਸ਼ਨਸ਼ਿਪ ਜਿਹੜੇ ਹੈ ਉਹਨਾਂ ਨੂੰ ਕਿੱਦਾਂ ਮੇਨਟੇਨ ਕਰਨਾ ਆ। ਇਹ ਇਹ ਲਰਨਿੰਗ ਫੋਰਮਲ ਲਰਨਿੰਗ ਹੋਣੀ ਚਾਹੀਦੀ ਹੈ ਇਹ, ਠੀਕ ਹੈ। ਅਸੀਂ ਇਨਫੋਰਮਲੀ ਅਜ਼ੂਮ ਕਰ ਲੈਂਦੇ ਹਾਂ ਕਿ ਬੱਚੇ ਨੂੰ ਪਤਾ ਹੀ ਉਹ ਲੱਗ ਜਾਏਗਾ, ਸਿੱਖ ਜਾਏਗਾ ਆਪੇ ਹੀ ਇੱਕ ਦੂਜੇ ਨੂੰ ਦੇਖ ਦੇਖ ਕੇ, ਫਿਰ ਉਹ ਸਿੱਖੇਗਾ ਉਹ ਜੋ ਦੇਖੇਗਾ ਹੈ ਨਾ। ਜੇ ਉਹਨੂੰ ਸਹੀ ਚੀਜ਼ਾਂ ਦੱਸਣੀਆਂ ਆ ਤਾਂ ਉਹਨਾਂ ਨੂੰ ਸਿਖਾਉਣੀਆਂ ਪੈਣਗੀਆਂ। ਉਹਨਾਂ ਲੋਨਲੀਨੈਸ ਜਿਹੜੀ ਹੈ ਨਾ ਉਹ ਸਾਈਕੋਲੋਜੀ ਦੇ ਵਿੱਚ ਵਨ ਆਫ ਦਾ ਸਿਗਨੀਫਿਕੈਂਟ ਡਿਸੇਬਲਿੰਗ ਕੰਡੀਸ਼ਨ ਮੰਨੀ ਗਈ ਹੈ ਨਾ, ਤੇ ਡਿਸੇਬਲ ਕਰ ਦਿੰਦੀ ਹੈ ਜਦੋਂ ਬੰਦਾ ਲੋਨਲੀ ਫੀਲ ਕਰਦਾ। ਹੁਣ ਜਿਹੜਾ ਬੱਚਾ ਕਲਾਸ ਦੇ ਵਿੱਚ ਨੈਗਲੈਕਟਿਵ ਫੀਲ ਕਰਦਾ ਆ ਉਹ ਲਰਨਿੰਗ ਬਾਰੇ ਸੋਚ ਵੀ ਨਹੀਂ ਪਾਏਗਾ, ਠੀਕ ਹੈ। ਕੁਛ ਚੀਜ਼ਾਂ ਆ ਜਿਹੜੀਆਂ ਅਸੀਂ ਧਿਆਨ ਚ ਰੱਖਣੀ ਆ, ਰਿਲੇਸ਼ਨਸ਼ਿਪ ਬੈਟਰ ਰਿਲੇਸ਼ਨਸ਼ਿਪ ਗੋਲ ਹੈ ਤੇ ਕੀ ਕੀਤਾ ਜਾ ਸਕਦਾ ਆ। ਹੁਣ ਤੁਸੀਂ ਹੋ ਸਕਦੀਆਂ ਆ, ਮੈਨੂੰ ਇਹ ਲੱਗਦਾ ਆ ਕਿ ਜਦੋਂ ਕਲਾਸ ਵਿੱਚ ਕੁਛ ਇੱਦਾਂ ਦਾ ਇਨਵਾਇਰਮੈਂਟ ਬਣਾ ਦਿੱਤਾ ਜਾਏ ਕਿ ਇੱਕ ਦੂਸਰੇ ਦੇ ਬਾਰੇ ਦੂਜੇ ਨੂੰ ਪਤਾ ਹੋਵੇ ਹੈ ਨਾ, ਪੋਜ਼ਿਟਿਵ ਕੁਆਲਿਟੀਜ਼ ਕੀ ਹੈ ਦੂਸਰੇ ਸਟੂਡੈਂਟਸ ਦੀਆਂ, ਜਾਂ ਆਪਾਂ ਉਹਨਾਂ ਨੂੰ ਮੌਕਾ ਦਈਏ ਕਿ ਕੋਈ ਐਸੀ ਐਕਟੀਵਿਟੀ ਕਰਾਈਏ ਕਿ ਇੱਕ ਦੂਜੇ ਦੀ ਹੈਲਪ ਕਰਨ, ਉਹਨਾਂ ਨੂੰ ਇੰਪੋਰਟੈਂਸ ਪਤਾ ਲੱਗੇ ਕਿ ਦੂਸਰਾ ਬੱਚਾ ਜਿਹੜਾ ਹੈ ਉਹ ਮੇਰੀ ਲਾਈਫ ਦੇ ਵਿੱਚ ਇੰਪਰੂਵ ਕਰਨ ਦੇ ਵਿੱਚ ਕੀ ਕੰਮ ਕਰ ਸਕਦਾ ਹੈ। ਹੋਰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜਦੋਂ ਪ੍ਰੋ ਸੋਸ਼ਲ ਬਿਹੇਵੀਅਰ ਕਲਾਸ ਵਿੱਚ ਆਪਾਂ ਕਰਵਾਉਂਦੇ ਹਾਂ ਤਾਂ ਉਹਨੂੰ ਅਸੀਂ ਵੀ ਇਨਫੋਰਸ ਕਰੀਏ ਹੈ ਨਾ, ਰੈਦਰ ਦੈਨ ਉਹਨਾਂ ਦੇ ਵਿੱਚ ਕੰਪਟੀਸ਼ਨ ਲਿਆਉਣ ਦੇ ਨਾਲ ਉਹਨਾਂ ਨੂੰ ਅਜੇ ਪੋਜ਼ਿਟਿਵ ਰਿਲੇਸ਼ਨਸ਼ਿਪ 'ਚ ਆਪਾਂ ਬਣਾ ਸਕਦੇ ਹਾਂ ਤਾਂ ਉਹ ਹੈਲਪ ਕਰੇਗਾ ਸਾਡੀ ਡਿਵੈਲਪਿੰਗ ਦੇ ਵਿੱਚ ਹੈ ਨਾ। ਇਹ ਸਟੱਡੀਜ਼ ਜੋ ਹੈ ਉਹ ਇਹ ਕਹਿ ਰਹੀਆਂ ਹੈ, ਮੇਕ ਕਲਾਸਰੂਮਸ ਐਜ ਕਮਿਊਨਿਟੀਜ਼ ਆਫ ਸਪੋਰਟ। ਜਦੋਂ ਬੱਚਾ ਇਹ ਸੋਚਣ ਲੱਗ ਜਾਏਗਾ ਕਿ ਇਹ ਸਪੋਰਟ ਵਾਸਤੇ ਹੈ ਮੇਰੀ ਕਲਾਸ ਤਾਂ ਮੈਂ ਬੈਟਰ ਪਰਫੋਰਮ ਕਰੂੰਗਾ ਹੈ ਨਾ। ਮੀਨਿੰਗ ਜਿਹੜਾ ਮੈਂ ਫੋਰਥ ਐਲੀਮੈਂਟ ਜਿਹੜਾ ਤੁਹਾਨੂੰ ਦੱਸਿਆ ਕਿ ਮੀਨਿੰਗ ਦੇ ਕਈ ਮੀਨਿੰਗ ਹੈ, ਮੀਨਿੰਗ ਕੁਛ ਲੋਕ ਸਾਡੀ ਪੂਰੀ ਲਾਈਫ ਦਾ ਕੀ ਮੀਨਿੰਗ ਹੈ ਉਹ ਵੀ ਲੈਂਦੇ ਹਾਂ। ਇੱਥੇ ਮੀਨਿੰਗ ਦੀ ਗੱਲ ਹੈ ਕਿ ਮੇਰਾ ਪਰਪਸ ਕੀ ਹੈ। ਜਦੋਂ ਤੁਹਾਨੂੰ ਆਪਣੇ ਦਿਨ ਦਾ ਪਰਪਸ ਪਤਾ ਹੋਵੇ ਨਾ ਕਿ ਅੱਜ ਮੇਰੇ ਆਹ ਕੰਮ ਸਵੇਰੇ ਉੱਠ ਕੇ ਆਹ ਕਰਨਾ ਹੈ, ਫਿਰ ਦੁਪਹਿਰ ਨੂੰ ਆਹ ਕਰਨਾ ਹੈ, ਸ਼ਾਮ ਨੂੰ ਆਹ ਕਰਨਾ ਹੈ, ਤੁਸੀਂ ਉਸ ਦਿਨ ਪੂਰਾ ਦਿਨ ਜੋ ਤੁਹਾਡਾ ਮੂਡ ਰਹਿੰਦਾ ਆ ਉਹਨੂੰ ਕੰਪੇਅਰ ਕਰੋ ਉਸ ਦਿਨ ਦੇ ਨਾਲ ਜਦੋਂ ਤੁਹਾਡਾ ਕੋਈ ਪਰਪਸ ਨਹੀਂ ਸੀਗਾ। ਤੁਸੀਂ ਸਕੂਲ ਗਏ, ਇੱਧਰ ਉੱਧਰ ਘੁੰਮ ਰਹੇ ਹਾਂ ਅਸੀਂ, ਉਦੋਂ ਮੂਡ ਸਟੇਟ ਦੇਖੋ ਆਪਣਾ ਕਿੱਦਾਂ ਦਾ ਆ ਹੈ ਨਾ। ਜੇ ਲਾਈਫ ਦੇ ਵਿੱਚ ਕੁਝ ਪਰਪਸ ਹੈ, ਮੀਨਿੰਗ ਹੈ, ਤਾਂ ਮੈਂ ਮੇਰੀ ਵੈਲਬੀਂਗ ਵਧੀਆ ਆ, ਨਹੀਂ ਤਾਂ ਪ੍ਰੋਬਲਮੈਟਿਕ ਕੇਸ ਹੈ। ਹੁਣ ਬੱਚਿਆਂ ਦੇ ਵਿੱਚ ਕੀ ਕਿਹੜਾ ਮੀਨਿੰਗ ਇਨਕਲਕੇਟ ਕੀਤਾ ਜਾ ਸਕਦਾ ਆ ਬੱਚਿਆਂ ਦੇ ਵਿੱਚ? ਸਿੰਪਲੀ ਮੈਂ ਜੋ ਟਰਾਈ ਕਰਦਾ ਆ, ਮੈਂ ਉਹਨਾਂ ਨੂੰ ਇਹੋ ਜਿਹਾ ਕੁਛ ਗੋਲ ਦੇ ਦਿੱਤਾ ਕਿ ਉਹ ਪੂਰੀ ਲਾਈਫ ਵੀ ਲੱਗੇ ਰਹਿਣਗੇ ਤਾਂ ਵੀ ਉਹ ਕੰਪਲੀਟ ਨਹੀਂ ਹੋਏਗਾ ਹੈ ਨਾ, ਕਿ ਜਿਹੜੀਆਂ ਚੀਜ਼ਾਂ ਆਸ ਪਾਸ ਅਸੀਂ ਦੇਖ ਰਹੇ ਹਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਨਾ। ਜੇ ਉਹਨਾਂ ਨੂੰ ਲੱਗ ਗਿਆ ਕਿ ਮੇਰੇ ਅੰਡਰਸਟੈਂਡਿੰਗ ਆਫ ਦਾ ਵਰਲਡ ਮੇਰਾ ਇੱਕ ਮੀਨਿੰਗ ਹੈ, ਤਾਂ ਉਹ
वो जरा भी काम करेगा, चाहे वो क्लास लगा रहा है, चाहे वो कुछ भी कर रहा है, कितना नहीं कर रहा है, उन्होंने पता है कि कितने ना कितने मेरे दिमाग दे विच ये चीज है, मेरे गोल नू फैसिलिटेट करेगी, है ना। बहुत सारी गल्ला होर भी हैं डिस्कस करन नू। गोल सेटिंग ट्रेनिंग है, जिवें असि गोल बनाउने आ, ठीक है, गोल किन्ना दे बनाउने, मान लो अज मैं उठ रहे हैं, मान लो सपोज 10 बजे उठ रहे हैं, तो मैं किसी ने मोटिवेट करता, लेक्चर सुन लिया किसी साइकोलॉजिस्ट का, है ना, मोटिवेट करता कि नहीं पढ़ना है हूँ, तो कल तो मैं 4 बजे उठूंगा, है ना। 10 बजे जो मैं मेरी रूटीन है 10 बजे उठने की, तो कल सवेरे मैं 4 बजे नहीं उठ पाऊंगा, वो गोल रियलिस्टिक ही नहीं है। गोल वो होएगा कि चलो आज 10 बजे मैं उठ रहा, इतने दिनों तो कल मैं 9:30 दे, एक हफ्ता 9:30 दे, फिर 9 o'clock, फिर मतलब थोड़े थोड़ा करके इम्प्रूव करना। सिंपल एग्जाम्पल है रियलिस्टिक गोल सेटिंग। बच्चे के गोल इदा के ना हो जड़े वो कदम अचीव भी ना कर पाए, जो अचीव नहीं कर पाएगा तो होर प्रॉब्लम होएगी, है ना। ये मीनिंग जोड़े हैं असं उन्होंने इनकलकेट करने हैं। जे कोई बच्चा न्यू हॉबी सीख लेंदा है ना, छोटे बच्चे जोड़े हैं हूँ घर घर फ्री सी सारे बच्चे, जो उन्होंने कुछ और हॉबी उन्होंने तुम दिती है उन्होंने करने कुछ भी, है ना, वो उन्होंने लाइफ का मीनिंग बन सकता है। तो एक कुछ गल्ला हैं जो डिस्कस करनी है। अकम्पलिशमेंट की मैं गल ऑलरेडी मैं कर चुका हूँ कि जो सेंस ऑफ अचीवमेंट आएगी सानू, सानू रोज कुछ ना कुछ शाम तक लगेगा कि मैं कुछ अचीव किया है, उदों तक तो वेलबींग जी हो जाएगी। मैं इतने हूँ लास्ट में ये दसते हैं कि अकम्पलिशमेंट का मतलब कोई नोबल प्राइज विनिंग नहीं होंगे, है ना। अकम्पलिशमेंट जो भी तुसीं गोल किया वो तुसीं बनाया कि आज शाम तक मेरा काम करना है, उस शाम तो गोल अति वधिया तरीके ने रियलिस्टिकली बने होंगे, शाम तक बच्चे नूं अपनी परफॉर्मेंस दिख जाएगी कि आ मैं अज काम कर लिया कंप्लीट है, वो सेंस ऑफ अकम्पलिशमेंट जिहड़ी आनी शुरू हो जाएगी, ठीक। ते स्टूडेंट्स दे लई ये हुंदा है कि जे लर्निंग ही सीखना ही अचीवमेंट है ना, मेरा सीखना ही अचीवमेंट, ये उदों होएगा कि जदों असीं शुरू तो पहले दिन तो असीं बच्चों नूं ये चीज़ां उन्होंने सिखाने हैं, है ना। जो साडे कोल कोई बच्चे आने हैं असीं बहुत सारी चीज़ें करके इस करके हट जाते हैं कि ये तो प्राइमरी उन्हों का काम सीगा, बच्चों ने पेरेंट्स ने सिखाना है ये करना है, बट जदों जिथे भी मौका मिलता है ना उत्थे शुरू कर लो। जे मैं कुछ सीखा है तो मेरी आज के दिन की कामयाबी है, जे मैं नहीं सीखा तो प्रॉब्लम है। ये मैं सारी स्लाइड्स मैं सब ना शेयर कर सकता हूँ, जे जे किसी को कुछ अच्छी लग रही हो तो बाद के हेल्प ले सकता है, ठीक है। ये मेरी लेक्चर मेरा ऑलमोस्ट ओवर है। आ कुछ प्रोग्राम है जिन्होंने जो भी हूँ तक गल की है उन्होंने अप्लाई किया गया है। पेन रेजिलियंसी प्रोग्राम है, स्टार्ट हैवन पॉजिटिव साइकोलॉजी करिकुलम है, सेलिगमैन ने भी किया है ना, और बहुत सारी चीज़ों के पॉजिटिव एजुकेशन प्रोग्राम बाय होंगकोंग गवर्नमेंट है, तुम इन्होंने साइट पर जाके देख सकते हो। ये सारी चीज़ों के नाल वेलबींग वधी है, सारी चीज़ों के नाल अकेडमिक परफॉर्मेंस वधी है, ठीक है। एक तरह के साढ़े को एविडेंसिज हैं जो दसते हैं कि जो आ चीज़ा अप्लाई होंगे हैं तो उनका फायदा होंगे है। कुछ रिलेटेड टेक्स्ट हैं जो आप पढ़ सकते हैं, जे जो कोई चाहे तो मैनू जो जो अवेलेबल है वो मैं सेंड कर सकता हूँ। एक लास्ट स्लाइड ये है कि समरी है कि जी वेलबींग है ना, जो वेलबींग बच्चे की होएगी उन्होंने पंजा चीज़ा करके परमा दे करके, तो डेफिनेटली अटेंशन जी है वो ग्रोड होंगी है, क्रिएटिव थिंकिंग आती है, तो होलिस्टिक थिंकिंग जी है वो डिटरमिन कर दी हैं, जिड़ियाँ तो यूनिक बनाई हैं। क्लासरूम शुड बी परसीव एज कम्युनिटीज ऑफ सपोर्ट, ए एक मैसेज है कि जो बच्चा क्लास एंटर करे उन्होंने लगे कि मेरा सपोर्ट सिस्टम है, वो फिर मतलब वो क्लास आने की मोटिवेशन होर बढ़ जाएगी, है ना। ये सारे स्किल जिन्हें मैं डिस्कस किए हैं ये सारे के सारे मैलिएबल हैं, ये सारे सारे सीखे जा सकते हैं, ऐसी कोई चीज़ नहीं है जी सीखी नहीं जा सकती। मैं पर्सनैलिटी की गल नहीं की है, बहुत औखिया चीज़ों की गल नहीं की है कि जिड़िया असी जो चेंज करनिया मुश्किल होंगे, ये सारी चीज़ा अवेलेबल हैं, है ना। हूँ एक होर स्टेटमेंट है जी, जिन्नी भी इफेक्टिव टीचिंग है वो मैनू ये लगता है कि आप जिन्ना मर्जी कुछ सीख लीए जिन्ना मर्जी मर्ज कर लीए, वो जो एक्टिव मूवमेंट बाय मूवमेंट प्रोसैसिंग है ना करंट सिचुएशन की, वो तुम ही कर सकते हो,
ना बट ये तो माइंड बैक ऑफ द माइंड ਦੇ ਵਿੱਚ ਚੀਜ਼ਾਂ ਹੈਗੀਆਂ ਸਾਰੀਆਂ ਕਿ ਆ ਓਨ ਦ ਮੂਮੈਂਟ ਐਟ ਦ ਮੂਮੈਂਟ ਜਿਹੜਾ ਹੈ ਉਹ ਡਿਸੀਜਨ ਜਿਹੜਾ ਉਹ ਲੈਣਾ ਹੁੰਦਾ ਹੈ ਨਾ ਤੇ ਮੈਂ ਹਮੇਸ਼ਾ ਆਪਣੇ ਬਾਰੇ ਵੀ ਤੇ ਬਾਕੀਆਂ ਨੂੰ ਵੀ ਇਹ ਕਹਿੰਦਾ ਹੁੰਦਾ ਹੈ ਕਿ ਜਦੋਂ ਵੀ ਕੁਝ ਨਵਾਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਵੀ ਕੋਈ ਨਵਾਂ ਡਿਸੀਜਨ ਲਵਾਂਗੇ ਹੈ ਨਾ ਉਹ ਹੋ ਸਕਦਾ ਹੈ ਕੁਝ ਡਿਸੀਜਨ ਸਾਡੇ ਸਹੀ ਹੋਣ ਕੁਝ ਗਲਤ ਹੋਣ ਹਮੇਸ਼ਾ ਇਦਾਂ ਹੀ ਹੁੰਦਾ ਹੈ ਨਾ ਤੇ ਇਹਨੂੰ ਕੁਝ ਗਲਤ ਵੀ ਹੋ ਜਾਣਗੇ ਤਾਂ ਘਬਰਾਉਣਾ ਨਹੀਂ ਹੈ ਬਹੁਤ ਜ਼ਿਆਦਾ ਹੈ ਨਾ ਡੋਂਟ ਵਰੀ ਦੈਟਸ ਹਾਊ ਵੀ ਲਰਨ ਹੈ ਨਾ ਲਰਨਿੰਗ ਇਦਾਂ ਹੀ ਹੁੰਦੀ ਹੈ ਨਾ ਗਲਤੀਆਂ ਕਰ ਕਰਕੇ ਤਾਂ ਕੁਝ ਡਿਸੀਜਨ ਸਹੀ ਹੋਣਗੇ ਕੁਝ ਐਫਰਟ ਸਹੀ ਹੋਣਗੇ ਕੁਝ ਨਹੀਂ ਹੋਣਗੇ ਸਹੀ ਦੈਟਸ ਹਾਊ ਵੀ ਲਰਨ ਹੈ ਨਾ ਕੁਝ ਲੈਕਚਰ ਸੁਣੋ ਕੁਝ ਅੱਛੇ ਹੋਣਗੇ ਕੁਝ ਨਹੀਂ ਅੱਛੇ ਹੋਣਗੇ ਜਿਹੜੇ ਨਹੀਂ ਵੀ ਅੱਛੇ ਹੋਣਗੇ ਉਹ ਵੀ ਕੁਝ ਨਾ ਕੁਝ ਦੱਸ ਕੇ ਜਾਣਗੇ ਕਿ ਇਦਾਂ ਨਹੀਂ ਪੜ੍ਹਾਉਣਾ ਜਿਵੇਂ ਪਰਮਿੰਦਰ ਸਰ ਨੇ ਪੜ੍ਹਾਇਆ ਹੈ ਨਾ ਇਦਾਂ ਨਹੀਂ ਕਰਨਾ ਇਹ ਵੀ ਲਰਨਿੰਗ ਫਰੋਮ ਮਾਈ ਸਾਈਡ ਐਂਡ ਥੈਂਕਸ ਲੋਟ ਫੋਰ ਯੋਰ ਪੇਸ਼ੈਂਸ ਮੈਂ ਥੋੜ੍ਹੇ 10 ਮਿੰਟ ਤੁਹਾਡੇ ਹੋਰ ਜ਼ਿਆਦਾ ਲੈ ਲਏ ਤੇ ਆਈ ਅਪੋਲੋਜਾਈਜ਼ ਫੋਰ ਦੈਟ ਇਫ ਵੀ ਹੈਵ ਐਨੀ ਕੋਈ ਵੀ ਕੁਐਸਚਨ ਹੈ ਕਿ ਤੁਹਾਨੂੰ ਵੀ ਉਹ ਆਪਾਂ ਡਿਸਕਸ ਕਰ ਸਕਦੇ ਹਾਂ ਥੈਂਕ ਯੂ ਸੋ ਮਚ